वैसे तो पिंड का पता गीरिया तो चलता है, पर इस पिंड का पता मड़िया तो। इस पिंड की एक गल मशहूर है कि रात को मड़िया च दीवे उड्डे फिरते, कोई डरता इधर नहीं आता, लोग सोचते हैं भूत है। बात कोई नहीं, पिंड दे कुछ मस्टंडे रात नू कालियां लोईयां लैके हत्थां च मोमबत्तियां दीवे फड़ के बड़ वडेरियां ते चढ़ाई खीर कड़ा खाण आउंदे ने, ते टेके हुए पैसे चुकन भी। ओए आ बाबे बिशने दियां पूड़ियां बहुत स्वाद है ओए। भाई थोड़ियां जे रख ली यार। ओए बिल्लिया परे गब्बर के भी वेख, ओदे दादे लई भी कुछ रखिया होना। भाई 5 रुपए मिले आ। भाई एक गल तां है, गब्बर के कंजूस बहुत है। दुनिया चाहे चंद ते पहुंच गई, पर इस पिंड दे लोकां नू कोई बोझ नहीं, क्योंकि पिंड च चंद हैगा ते ए चंद रोज कोई ना कोई नवा चंद चढ़ाई रखता है। ओए चंद, हां आ मुच्छा कहियां जां बनातियां यार। कहे जिया बनाया जह जी है ओह जी बनाई और मैं तेरे पित्तल दिया लादा मरी जाता जगड़े। ओ पप्पू। हाँ जी भाई जी। आपे जी एक बटा दो। ठीक है भाई जी। ओ चंद ए भतीज का ख्याल रखी। ठीक है मैं साइकिल पेंचर लवा ला। ले इत्थे बह पुत। ओ यार टीटी आ पेंचर ला दी यार। अगला के पिछला। ओ अगला यार। ओ चाह बनाई यार। लो जी हुणे लो। आ ले फिर हुण रेट 20 रुपये हो गया। ओए मैं तां 10 ही दूं। मैं तैनूं दसां। अच्छा अच्छा कल नूं दे के जाएगा। कोई नहीं तेरी मर्जी है कल नूं दे जी। ओ मशीन मशून ला ला कन्न च बोलिया। ओ क्रीम तां मैं सवेरे ही लाया सी। आ जा विशेरा। आ जा कटोड़े। मैं तां फौजी सच्चे नाल आया। अच्छा फौजी कट। लै फौजी कट कर दंगे पुत। एडी केड़ी गल। नहीं नहीं ए नहीं। चाची नूं कित्थे कट्टणे आउंदे आ शेरा। बन गया कमांडो। ल चढ़ गया चंद। इहदे विच चंद दा कोई कसूर नहीं, एक तो छड़ा ते उत्तों बोला। हुण इहदी सुनन वाली मशीन लत्थी हुई सी। इह है टेशन। हैरान ना होवो, वैसे इसका नाम हैप्पी है। इह पिंड दी वरायटी है ते एक पिंड दी होर वरायटी है। अज किथे बच के जाएगा भैन दिया वीरा। कुकू किल जिहदे च कुकू गिल दी कसर आउंदी है, लोकां च मरियां दी आउंदी है ते इहदे च जिउंदे दी। ते इस कसर नूं कढ़न लई इक्को ही बाबा जी आउंदे आ। हैं मेरे तां भैन ही है नहीं कोई, इहदी तो खेड़ा छडाउण लई बाबा जी नूं सद्दणा पैणा। हे टेशन बाबा जी आओ। दसो चुंबक बच्चा। बाबा जी आप वरायटी तो खड़ा छड़ाओ। जट ते जमीन दी सीढ़ी लिया के दूंगा, जा पानी का नक्का मोड़ के चल। जाए टेंशन ना मेरी। ए है टेंशन, वैसे इसका ना हैप्पी है, जो हमेशा टोर कट के रखता। आज टेंशन दा मूड सैड है, क्योंकि कल नू नाल दे पिंड च बिल्लो दा व्याह है, ते हुण कल ही इस नूं पता लग्या कि ये तां बिल्लो नू प्यार करदा। जिहड़े दिन इह जम्मिया सी उसे दिन पिंड दे नेड़े स्टेशन दा मूर्त होया सी, ते चौकीदार ने बही च इहदा नां टेशन रखता। ते इसे करके थोड़े लोग स्टेशन नूं टेशन करके जाणदे ने, ते बहुते टेशन नूं स्टेशन करके। निशान ची साहब ओ देखी कि आपदे बुढ़े की अक्ल चढ़ दी, ला के निशाना कि उन्होंने भी आपदे वर्गा कर लेगा। वेख्या निशाना होया वह रिठे दिया भावनावां दा कतल ही है। जे किते दे बुढ़े ने भेड़ा बकरियां तो पासे होके किते इहदे ते ध्यान दिता हुंदा तां जिवें घुंगरू बकरियां दे गलां च पाए होए आ, उवें इहदे गले च तगमे होया करने। ओ किवें भाई? निशाना लाउण लई इक अख बंद करनी पैंदी है। हां इहदी पहला ही बंद।
ਇਹਦਾ ਨਿਸ਼ਾਨੇ ਤੀਰ ਨਿਸ਼ਾਨਾ ਵੱਜਿਆ ਕਰਨਾ ਸੀ। ਉਹ ਤੁਸੀਂ ਆਪਦੀ ਮਾਰੀ ਜਾਂਦੇ ਹੋ, ਫੇਰ ਨਾ ਕਿਉਂ ਮੈਂ ਪੈਂਡਲ ਸਟੇਸ਼ਨ ਦੀਆਂ ਲੀਆਂ ਤੇ ਜਾ ਕੇ ਪੈ ਗਿਆ। ਨਾ ਤੈਨੂੰ ਕੀ ਹੋ ਗਿਆ ਬਾਈ? ਕੱਲ ਨੂੰ ਬਿੱਲੋ ਦਾ ਵਿਆਹ ਹੈ। ਵਿਆਹ ਬਿੱਲੋ ਦਾ? ਤੈਨੂੰ ਕੀ ਸਮੱਸਿਆ ਯਾਰ? ਮੈਂ ਬਿੱਲੋ ਨੂੰ ਪਿਆਰ ਕਰਦਾ। ਕਦੋਂ ਤੋਂ? ਕੱਲ ਤੋਂ। ਹੁਣ ਤੂੰ ਦੱਸ ਸਾੜੀ ਚਾਹਣਾ ਕੀ ਹੈ? ਉਹ ਯਾਰ ਮੈਂ ਚਾਹੁੰਦਾ ਬਿੱਲੋ ਦੇ ਵਿਆਹ ਤੋਂ ਪਹਿਲਾਂ ਮੈਂ ਉਹਨੂੰ ਆਪਦੇ ਪਿਆਰ ਬਾਰੇ ਜਾ ਕੇ ਦੱਸਾਂ। ਗੱਲ ਸੁਣੋ ਲਿਬਲੋ ਜੋ, ਬਾਅਦ 'ਚ ਤੁਹਾਨੂੰ ਇਹਨੇ ਫੋਟੋ 'ਤੇ ਰਗੜ ਕੇ ਲਾਉਣਾ। ਕਰਾ ਦਿਓ ਮੁਲਾਕਾਤ। ਲੈ ਵਾਹ ਤੇਰੇ, ਕਰਾ ਦਿਓ ਮੁਲਾਕਾਤ। ਕਾਲੇ ਕੱਛਿਆਂ ਵਾਲੇ ਆਉਂਦੇ, ਠੀਕਰੀ ਪਹਿਰਾ ਲੱਗਦਾ ਪਿੰਡ 'ਚ, ਯਾਰ ਤੇਰੇ ਗੰਡਾਸੇ ਰੱਖੀ ਬੈਠੇ ਹੁੰਦੇ ਆ। ਯਾਰ ਤੁਸੀਂ ਮੇਰੀ ਗੱਲ ਸਮਝਦੇ ਕਿਉਂ ਨਹੀਂ ਭਾਈ? ਮੇਰਾ ਚਿੱਤ ਘਾਉ ਮਾਉ ਕਰੀ ਜਾਂਦਾ। ਨਾਲੇ ਜੇ ਤੁਸੀਂ ਮੈਨੂੰ ਜਿਉਂਦਾ ਦੇਖਣਾ ਚਾਹੁੰਦੇ ਹੋ ਨਾ, ਮੈਨੂੰ ਇੱਕ ਵਾਰੀ ਲਿਜਾ ਕੇ ਬਿੱਲੋ ਦੇ ਸਾਹਮਣੇ ਖੜਾ ਕਰ ਦਿਓ। ਫੇਰ ਅੱਗੇ ਕੰਮ ਮੇਰਾ। ਤੁਹਾਡੇ ਬੈਟਰੀ ਹੈਗੀ? ਯਾਰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਬਿੱਲੋ ਦਾ ਬੈਟਰੀ ਨਾਲ ਕੀ ਕਨੈਕਸ਼ਨ? ਕਨੈਕਸ਼ਨ ਕਿਉਂ ਨਹੀਂ, ਬੱਬੇ ਦੇ ਬੈਟਰੀ, ਬੱਬੇ ਦੇ ਬਿੱਲੋ। ਉਹ ਪਿੰਪੜੋ ਜੋ ਦੱਸਤਾ ਦਿਓ ਕਿੱਧਰ ਲਈ ਜਾਂਦੇ ਹੋ? ਲੈ ਮੈਂ ਵੀ ਤੇਰਾ ਹੀ ਜ਼ਿਆਦਾ ਕਰਨ ਚਾਹੀਦਾ। ਗੱਲ ਸੁਣੋ, ਗੱਲ ਸੁਣੋ, ਗੱਲ ਸੁਣਨ ਵਾਲੀ ਹੈ। ਮੇਰੇ ਸੋਹਰੀ ਨਾ ਕਾਲੇ ਕੱਛਿਆਂ ਵਾਲੇ ਇੱਕ ਬੰਦੇ ਦਾ ਸਿਰ ਵੱਢ ਕੇ ਫ੍ਰਿਜ ਚ ਲਾ ਗਏ। ਅੱਛਾ, ਸਹੀ ਗੱਲ ਹੈ। ਉਹ ਕੱਲ ਮਾਨਸੇ ਬੰਦਾ ਫੜਿਆ, ਉਹ ਬਾਈ ਉਹਦੇ ਜੰਪਾਂ ਵਾਲੇ ਬੂਟ ਪਾਏ ਹੋਏ ਸੀ। ਤੇ ਹੋਰ ਮਾਰਿਆ ਕਰੇ ਜੰਪ ਚੱਲ ਕੋਠੇ ਤੇ, ਮਾਰਿਆ ਕਰੇ ਜੰਪ ਚੱਲ ਦੂਜੇ ਕੋਠੇ ਤੇ। ਅੱਛਾ, ਤੇਰੇ ਯਾਰ ਦੇ ਕਾਲਾ ਤੇਲ ਮਲਿਆ ਸੀ, ਜਿਹੜਾ ਫੜਿਆ ਕਰੇ ਤਿਲਕ ਜਾ ਕਰੇ। ਓਏ ਆਪਣੇ ਪਿੰਡ ਆ ਕੇ ਕਿਸੇ ਨੇ ਮਰਨਾ ਹੈ? ਉਹ ਆਪਾਂ ਤਾਂ ਚਿੜੀ ਨੀ ਫੜਕਣ ਦੇ ਦੀ। ਕੋਈ ਆਇਆ ਕਰੋ, ਦੋ ਜਾਣੇ ਦੂਜੀ ਪੱਤੀ ਚ ਵੀ ਗੇੜਾ ਮਾਰਿਆ। ਤੇ ਨਾਲੇ ਤੂੰ ਜਾਣੇ ਮਾੜ ਵਾਂਗੂ ਮੂੰਹ ਬੰਨੇ ਕੰਮ ਇਹਦਾ
ਅਸੀਂ ਵੀ ਉਹ ਛਿੱਤਰ ਖਾਈਏ। ਓਏ ਕੀ ਮਤਲਬ? ਕੱਲ ਨੂੰ ਤੇਰਾ ਵਿਆਹ ਨਾ, ਹਾਂ ਤੇ ਕੱਲ ਹੀ ਇਹਨੂੰ ਪਤਾ ਲੱਗਿਆ ਵੀ ਇਹ ਤੈਨੂੰ ਪਿਆਰ ਕਰਦਾ। ਹਾਂ ਅੱਛਾ ਜੀ। ਹਾਂਜੀ ਉਹ ਕਹਿ ਦੇ ਹੁਣ ਆਈ ਲਵ ਯੂ ਜੀ। ਅੱਛਾ ਜੀ ਇੱਧਰ ਆ, ਤੈਨੂੰ ਪਤਾ ਕੱਲ ਮੇਰਾ ਵਿਆਹ ਹੈ ਤੇ ਤੂੰ ਅੱਜ ਮੈਨੂੰ ਕਹਿ ਰਿਹਾ ਕਿ ਤੂੰ ਮੈਨੂੰ ਪਿਆਰ ਕਰਦਾ। ਤੈਨੂੰ ਪਤਾ ਕਮਲਿਆ ਮੈਂ ਕਦੋਂ ਦੀ ਤੇਰੇ ਵੱਲ ਵੇਖਦੀ ਸੀ ਤੇ ਆਹੀ ਪਿਆਰ ਜੋ ਤੂੰ ਆਪਣੀ ਅੱਖਾਂ 'ਚ ਅੱਜ ਦਿਖਾ ਰਿਹਾ ਜੇ ਤੂੰ ਮੈਨੂੰ ਉਦੋਂ ਦਿਖਾਇਆ ਹੁੰਦਾ ਤੇ ਆਹੀ ਗੱਲ ਜੇ ਤੂੰ ਮੈਨੂੰ ਪਹਿਲਾਂ ਕਹੀ ਹੁੰਦੀ। ਇਸ ਗੱਲ ਦਾ ਹੁਣ ਕੋਈ ਫਾਇਦਾ ਨਹੀਂ, ਹੁਣ ਤੂੰ ਲੇਟ ਹੋ ਗਿਆ। ਉਹ ਆਏ ਕਿਵੇਂ ਲੇਟ ਹੋ ਗਿਆ? ਮਿਰਜ਼ੇ ਦੇ ਵਾਂਗੂ ਕੱਢ ਕੇ ਲੈ ਜੂ ਜੱਟ। ਹਾਂ ਮਿਰਜ਼ੇ ਨੂੰ ਤਾਂ ਸਾਹਿਬਾ ਦੇ 5 ਭਰਾਵਾਂ ਨੇ ਵੱਢਿਆ ਸੀ, ਇੱਥੇ ਨਾ ਸਾਡਾ ਸਾਰਾ ਪਿੰਡ ਗੰਡਾਸੇ ਚੱਕੀ ਫਿਰਦਾ। ਜੇ ਭਲੀ ਚਾਹੁੰਦੇ ਹੋ ਨਾ ਤਾਂ ਬਹਿ ਬਹਿ ਕੇ ਨਿਕਲ ਜਾਓ। ਜੋ ਛਿੱਤੀ ਜਾਓ ਕੋਈ ਆ ਜੂਗਾ। ਉਸਤਾਦ ਆ ਚਲੀਏ, ਤੇਰੇ ਬੰਡੇ ਦਾ ਲੱਡੂ ਚੱਕ ਲਿਆ ਮੈਂ। ਘੇਰਾ ਪਾਲੋ, ਘੇਰਾ ਪਾਲੋ, ਘੇਰਾ ਪਾਲੋ। ਬੱਕਰੀ ਆ, ਕਿਸੇ ਨੇ ਮੂਰਖ ਬਣਾ ਦਾ ਮੈਨੂੰ, ਮੈਨੂੰ ਤਾਂ ਪਹਿਲਾਂ ਹੀ ਪਤਾ। ਅੱਜ ਕੱਲ ਕਰਦਿਆਂ ਡੋਲੀ ਆਓ ਤੁਰ ਗਈ ਮੁਟਿਆਰ ਦੀ। ਇੱਧਰ ਕੀ ਚੱਕੀ ਜਾਂਦਾ ਯਾਰ, ਤੂੰ ਕਾਹਨੂੰ ਖੱਜਲ ਕਰਦਾ? ਡੋਲੀ ਨੂੰ ਧੱਕਾ ਲਾਉਣ ਨਹੀਂ ਜਾਣਾ। ਮੈਂ ਤਾਂ ਨਹੀਂ ਜਾਣਾ, ਤੂੰ ਜਾ, ਨਾਲੇ ਬਿੱਲੋ ਤਾਂ ਸਾਰਾ ਪੈਸੇ ਸਿੱਟੀ ਜਾਂਦਾ ਹੁਣ। ਉਹ ਜਾਵੜੀ ਜਾਵੜੀ, ਪਰ ਧਿਆਨ ਰੱਖੀ ਢਾਲਾ ਤੇਰੇ ਗੱਲੇ ਚ ਨਾ ਪੈ ਜਾ। ਉਹ ਯਾਰ ਇਹਦੇ ਟੁੱਟੇ ਦਿਲ ਦਾ ਕੁਛ ਕਰੋ, ਇਹਨੂੰ ਪਤੰਦਰ ਨੂੰ ਕਿਸੇ ਦੌਰਾ ਹੀ ਨਾ ਪੈ ਜੇ। ਉਹ ਫਿਰ ਇਹਦੇ ਟੁੱਟੇ ਦਿਲ ਦਾ ਇਲਾਜ ਤਾਂ ਬਈ ਚੰਡੀਗੜ੍ਹੋਂ ਹੀ ਹੋਊਗਾ। ਓਏ ਆਉਂ ਨਹੀਂ ਦੂਜੂ। ਅੱਛਾ ਫਿਰ ਤੇਰੇ ਨਾਲ ਗੱਲ ਕਰਕੇ। ਹਾਂ ਇਹ ਗੱਲ ਸਹੀ ਹੈ, ਆਓ ਉਸਤਾਦ ਜੀ। ਆ ਗਏ ਅਸੀਂ ਫਿਰ। ਬਾਈ ਨੰਬਰ ਅੱਜ ਵੀ ਤੂੰ ਗਲਤੀ ਲੈ। ਉਹ ਕਿੱਧਰ ਹਨੇਰੀ ਬਣਿਆ ਜਾਣਾ, ਦੇਖੀ ਕੁੱਤਾ ਨਾ ਖੁੱਲਾ ਹੋਵੇ। ਗੱਲ ਸਹੀ ਆ ਯਾਰ, ਪਹਿਲਾਂ ਚੈਨ ਚੱਡੀ ਆ ਗਈ, ਫਿਰ ਪਤਾ ਲੱਗੇ ਅੱਡੀ ਹੁਣੇ ਪਾੜਤੀ। ਉਹ ਤਾਂ ਸਾਲਾ ਖੜ ਖੜ ਚਲਾਉਂਦਾ ਸੀ, ਹੁਣ ਓਏ ਆਜੋ ਆਜੋ ਲੰਘ ਗਿਆ। ਉਹ ਕੁੱਤਾ ਬੰਨਿਆ ਹੀ ਆ ਪਰ ਕੁੱਕੂ ਗੱਲ ਖੁੱਲਾ ਫਿਰਦਾ। ਮਾਰ ਕੇ ਗੰਡਾ ਸਾ, ਲੱਤ ਦੂਜੀ ਵੀ ਉਹੋ ਜੀ ਕਰ ਦੂੰ। ਸਿੱਧਾ ਹੋ ਕੇ ਫੋਨ ਲਾ। ਬਾਈ ਮੇਰੇ ਫੋਨ ਲਾ ਰਿਹਾ ਕੀ ਕਰਾਂ, ਕਿ ਕੰਪਿਊਟਰ ਬੋਲੀ ਜਾਂਦਾ। ਅੱਛਾ ਕਾਪੜੀ ਪਰਚੀ ਲੱਭਣਾ ਹੋਰਾ, ਸਵੇਰੇ ਆਉਂ ਫਿਰ। ਉਹ ਕਿੱਦਾਂ ਕੁੱਕੂ ਕੈਲ ਸਾਹਿਬ, ਇਹ ਕਿਵੇਂ ਪਥਾੜ ਫਲਾਈ ਫਿਰਦਾ ਤੇਰੀ ਅੱਡੀ ਵਾਂਗੂ? ਝਾਕਦਾ ਕੀ ਆ, ਕੱਦ ਤੋਂ ਵੱਡਾ ਤਾਂ ਗੰਡਾਸਾ ਲਈ ਫਿਰਦਾ ਸੀ ਉਹ ਕਿਹਦਾ ਨੰਬਰ ਲਵਾਈ ਜਾਂਦੇ ਸੀ ਕੈਲ ਸਾਹਿਬ? ਬਾਈ ਜੀ ਕੀ ਦੱਸਾਂ, ਰੋਜ਼ ਇੱਕ ਪਰਚੀ ਚੱਕ ਕੇ ਆ ਜਾਂਦਾ, ਨੰਬਰ ਬਦਲਿਆ ਆ ਤੇ ਨਾਂ ਉੱਤੇ ਉਹੀ ਗੁੱਗੂ ਗਿੱਲ ਸਾਹਿਬ ਦਾ। ਚੱਲ ਛੱਡ, ਨੰਬਰ ਲਾ ਫਿਰ ਤੇਰਾ। ਲਓ ਜੀ ਮਿਠਣ ਉਹਨਾਂ ਤੋਂ ਬਾਹਰ ਨਿਕਲਿਆ, ਅੱਗੇ ਬਹੁਤ ਕੁਹਾ ਗਿਆ। ਛੋਟੀ ਹੁੰਦੀ ਕੋਟੀ ਦੀਆਂ ਕਫਾਂ ਨਾਲ ਤਾਂ ਨਲੀ ਪੂੰਝਦੀ ਹੁੰਦੀ ਸੀ, ਜਦੋਂ ਧੁੱਪੇ ਜਾਂਦੀ ਸੀ ਕਫਾਂ ਦੀ ਨਲੀ ਚਮਕਾਰੇ ਮਾਰਦੀ ਹੁੰਦੀ ਸੀ। ਉਹਦੇ ਤਾਂ ਭਰਾਵਾ ਜੂਆ ਮਣ ਮਣ ਹੁੰਦੀਆਂ ਸੀ। ਸਹੀ ਗੱਲ ਹੈ ਯਾਰ, ਸਾਲਾ ਸਾਰਾ ਟੱਬਰ ਹੀ ਲਾਈਨ ਬਣਾ ਕੇ ਬੈਠਾ ਹੁੰਦਾ ਸੀ, ਇੱਕ ਦੂਜੇ ਦੀਆਂ ਜੂਆਂ ਕੱਢੀ ਜਾਂਦੇ ਹੁੰਦੇ ਸੀ। ਪਰ ਜੋ ਮਰਜ਼ੀ ਹੈ ਯਾਰ, ਪਿਆਰ ਤਾਂ ਮੈਨੂੰ ਕਰਦੀ ਸੀ ਯਾਰ, ਮੈਂ ਹੀ ਨਹੀਂ ਸਮਝ ਸਕਿਆ ਤੇ ਜਦੋਂ ਸਮਝ ਆਈ ਉਦੋਂ ਟਾਈਮ ਲੰਘ ਗਿਆ। ਕੀ ਬਾਤ ਹੈ,
शायर बनता जांदा ला टप्पा लिखिया सुना फिर हां होर किते ओ तुर गई है ए दुनिया कहंदी है पर सा लैण तो पहला अज भी ना मेरे ही लैंदी है जो बूटा लाया प्यारा दा ओ वड के नहीं गई ओ मेरे दिल दे महल विच रहंदी है मैनू छड के नहीं गई टोंग कौन तुम तो संधु नहीं सी गे ओ यार मित्र अपना मेरे वाली गड्डी मंग के ले गया ते आपकी अखटारा ही मेनू बना गया ओ भरावा ओए उधर देख पिछदा की जनवर चक्की फिरदा आ जाओ भी अब बिरतिया इन मुन्ने कि फट के लिया है ओए अपने पिंडो दोस्त आ सॉरी ब्रो सॉरी आ देख जीना वालियां चुंबका ओए ये नजारे ऐ लगे रहने आ पाले ना खिंडियो तुसी छत्तर ना खाली दूर ही आ जांदी है ए लगदा साले जिवें जादू दे भरा हुण जादू कड़ा कोई मिल गया ला ओ जा हेलो फ्रेंड्स व्हाई यू लाफिंग गाइस की होया ओ यार इना दोना ते हसी जंदे आ फिर ते कौन आए दोनों तो इंट्रो तक करा इना नाल ए पिंडो मेरा दोस्त आ हैप्पी हेलो सस्सी गल जी क्या बात सच्ची काल ते ए आ चुंबक सच्ची काल हेलो हेलो वैसे मेरा नाम श्रीश है अच्छा इदा ना पक्का ते 11 दा ना कच्चा हां भाई यार तो बड़ी धक्केशाह ही है आप जी भी आप दा कच्चा ना दसो मेरा पिंड दा नाम टेशन आ जी टेशन टेशन ਦੱਸ ਇਹਦੇ ਹੱਸਣ ਦੀ ਕੀ ਗੱਲ ਹੈ ਤੁਹਾਡਾ ਨਾਮ ਕੀ ਹੈ 43 44 ਤੇ 45 46 47 ਤੇ 48 ਬਾਈ ਦ ਵੇ ਵਾਈ ਇਜ਼ ਹੀ ਸੋ ਸੈਡ ਯਾਰ ਇਹਦਾ ਤਾਜ਼ਾ ਤਾਜ਼ਾ ਦਿਲ ਟੁੱਟਿਆ ਵਾਓ ਇਸੇ ਕਰਕੇ ਉਦਾਸ ਹੈ ਇਹ ਪਿੰਡ ਵਾਲਿਆਂ ਦੀ ਪ੍ਰੋਬਲਮ ਹੈ ਇੱਕ ਤਰਫਾ ਪਿਆਰ ਕਰਦੇ ਇਹ ਨਮੂਨਾ ਵੀ ਹੋਣਾ ਚੋ ਇੱਕ ਹੈ ਤਾਂ ਇਹ ਛੱਡ ਗਈ ਹੋਣੀ ਹੈ ਹੋਰ ਕਿਤੇ ਉਹ ਤੁਰ ਗਈ ਹੈ ਇਹ ਦੁਨੀਆ ਕਹਿੰਦੀ ਹੈ ਪਰ ਸਾਹ ਲੈਣ ਤੋਂ ਪਹਿਲਾਂ ਨਾ ਉਹ ਮੇਰਾ ਹੀ ਲੈਂਦੀ ਹੈ ਜੋ ਬੂਟਾ ਲਾਇਆ ਪਿਆਰਾਂ ਦਾ ਜੋ ਬੂਟਾ ਲਾਇਆ ਪਿਆਰਾਂ ਦਾ ਵੱਢ ਕੇ ਨਹੀਂ ਗਈ मेरे दिल दे महल विच रहंदी है मैनू छड के नहीं गई ओ मेरे दिल दे महल विच रहंदी है मैनू छड के नहीं गई ਵਿੱਚ ਰਹਿੰਦੀ ਐ ਮੈਨੂੰ ਛੱਡ ਕੇ ਨਹੀਂ ਗਈ ਉਹ ਮੇਰੇ ਦਿਲ ਦੇ ਮਹਿਲ ਵਿੱਚ ਰਹਿੰਦੀ ਐ ਮੈਨੂੰ ਛੱਡ ਕੇ ਨਹੀਂ ਗਈ
ਦੀ ਹੁੰਦੀ ਡਾਰਾਂ ਤੋਂ ਪਰ ਮੈਂ ਹੀ ਸ਼ਾਇਦ ਬੇਸਮਝਾ ਸੀ ਪਿਆਰਾਂ ਤੋਂ ਉਹ ਤਾਂ ਮੇਰੇ ਗਮ ਦਾ ਪੱਲਾ ਅੱਡ ਕੇ ਨਹੀਂ ਗਈ ਉਹ ਮੇਰੇ ਦਿਲ ਦੇ ਮਹਿਲ ਵਿੱਚ ਰਹਿੰਦੀ ਹੈ ਮੈਨੂੰ ਛੱਡ ਕੇ ਨਹੀਂ ਗਈ ਵਿੱਚ ਰਹਿੰਦੀ ਹੈ ਮੈਨੂੰ ਛੱਡ ਕੇ ਨਹੀਂ ਗਈ ਨੀ ਤੂੰ ਪੱਟੀ ਗਈ ਨਣਾਨੇ ਮੈਂ ਜਿਹੋ ਜਿਹਾ ਲੱਭਦੀ ਸੀ ਮੈਨੂੰ ਮਿਲ ਗਿਆ ਆਰ ਯੂ ਮੈਡ ਉਹ ਜਮਾ ਦੇਸੀ ਹੈ ਤੂੰ ਹੈਲੋ ਕਰਦੀ ਹੈ ਉਹ ਸਤਿ ਸ਼੍ਰੀ ਅਕਾਲ ਬੁਲਾਈ ਜਾਂਦਾ ਹੈ ਨੋ ਆਈ ਐਮ ਨਾਟ ਮੈਡ ਯੂ ਆਰ ਮੈਡ ਯਾਰ ਕਿੰਨਾ ਚਿਰ ਹੋ ਗਿਆ ਆਪਣੀ ਦੋਸਤੀ ਨੂੰ ਤੇ ਤੂੰ ਮੈਨੂੰ ਸਮਝ ਨਹੀਂ ਸਕੀ ਮੈਨੂੰ ਦੇਸੀ ਪਸੰਦ ਹੈ ਕਿੰਨਾ ਸੋਹਣਾ ਨਾਂ ਆ ਉਹਦਾ ਹੈਪੀ ਹੈਪੀ ਨਹੀਂ ਸਟੇਸ਼ਨ ਓਫੋ ਸਟੇਸ਼ਨ ਨਹੀਂ ਟੇਸ਼ਨ ਮੇਰਾ ਟੇਸ਼ਨ ਦੇਖ ਕਿੱਡੀ ਸੋਹਣੀ ਕੁੜੀ ਆਓ ਦੇਖ ਕਿੱਡੀ ਸੋਹਣੀ ਕੁੜੀ ਐਵੇਂ ਬਿੱਲੋ ਬਿੱਲੋ ਲਾਈ ਹੈ ਸਿਧਰੀ ਸੀ ਉਹ ਤਾਂ ਕਬੜਾ ਜਾ ਨਾ ਝਾਕ ਸੱਚ ਬੋਲਦਾ ਸਾਲ ਵੱਡੀ ਤੇਰੇ ਨਾਲ ਸਾਲਾ ਮਸਾਂ ਮਸਾਂ ਮੈਂ ਭੁੱਲਿਆ ਤੂੰ ਫੇਰ ਯਾਦ ਕਰਾਈ ਨਾ ਤੇਰੇ ਮੈਂ ਅੱਟ ਮਾਰਨੀ ਯਾਦ ਕਰਾਉਣ ਨੂੰ ਉਹ ਸ਼੍ਰੀ ਦੇਵੀ ਹੈ ਖੜ ਜਾ ਤੇਰੀ ਬਿੰਬੜਾ ਤੇ ਤੈਨੂੰ ਮੈਂ ਦੱਸਦਾ ਖੜ ਜਾ ਹੈਲੋ ਸਟੇਸ਼ਨ ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਪਰ ਮੇਰਾ ਯਕੀਨ ਕਰੀ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਆਈ ਲਵ ਯੂ ਜੇ ਤਾਂ ਮੇਰੇ ਵੀ ਪੈਣ ਲੱਗ ਗਏ ਖੜ ਜਾ ਕਰਾਂ ਹੁਣ ਦੱਸਦਾ ਤੈਨੂੰ ਪਤਾ ਮੈਂ ਉਹ ਤੂੰ ਕਿਧਰੋਂ ਆਇਆ ਤੇਰਾ ਕੋਈ ਪ੍ਰੋਫੈਸਰ ਪ੍ਰੋਫੂਸਰ ਤਾਂ ਹੈ ਨਹੀਂ ਉਹ ਪ੍ਰੋਫੈਸਰ ਪ੍ਰੋਫੂਸਰ ਹੋਸਟਲਾਂ ਦਾ ਨਹੀਂ ਹੁੰਦੇ ਮੈਂ ਜਗਾੜ ਕਰਨ ਗਿਆ ਸੀ ਉਹ ਦੇਸੀ ਕਿਉਂ ਚੱਕ ਲਿਆ ਮੈਂ ਪੀਊਂਗਾ ਦੇਸੀ ਟੇਸ਼ਨ ਪੀਊਗਾ ਅੰਗਰੇਜ਼ੀ ਮੈਂ ਫਿਰ ਗਮ ਚ ਪੀਣੀ ਨਾ ਕਿੱਧਰ ਗਿਆ ਟੇਸ਼ਨ ਨਹੀਂ ਆਂਦਾ ਉਹ ਆ ਗਿਆ ਯਾਰ ਵੈਸੇ ਇੱਕ ਗੱਲ ਤਾਂ ਮੰਨਣੀ ਪਊ ਸਾਰਾ ਕਾਲਜ ਉਹਦੇ ਤੇ ਮਰਦਾ ਉਹ ਆ ਦੇਸੀ ਤੇ ਮਰ ਗਈ ਦੇਸੀ ਯਾਰ ਸੋਹਣੀ ਤਾਂ ਬਿੱਲੋ ਵੀ ਸੀ ਪਰ ਜਿੰਨੀ ਵਾਲੀ ਸੋਹਣੀ ਹੈ ਜਿੰਨੀ ਕਿੱਥੇ ਸੋਹਣੀ ਬਿੱਲੋ ਵਾਲੀ ਸੋਹਣੀ ਹੈ ਅੱਟ ਮਾਰਨੀ ਤੇਰੇ ਮੈਂ ਉਹ ਇੱਟ ਤੇ ਇੱਥੇ ਲੱਭਣੀ ਦੀਆਂ ਡਾਂਗ ਪਈ ਆ ਮਾਰ ਦੇ ਉਹ ਇੱਕ ਮਿੰਟ ਇੱਕ ਤੇ ਦੀ ਉਮਰ ਬੜੀ ਲੰਬੀ ਹੈ ਫੋਨ ਆਇਆ ਜਿੰਨੀ ਦਾ ਚੁੱਪ ਹੈਲੋ ਹੈਲੋ ਪੀਰ ਤੇ ਹਾਂ ਜਿੰਨੀ ਬੋਲ ਸਟੇਸ਼ਨ ਨੂੰ ਭੇਜ ਖਾਂ ਮੈਂ ਉਹਨੂੰ ਸ਼ਹਿਰ ਕਮਾਵਾਂ ਚੱਲ ਭੇਜਦਾ ਉਹ ਜਾ ਬਈ ਲਾਇਆ ਗੇੜਾ ਜਿੰਨੀ ਦਾ ਫੋਨ ਆਇਆ ਥੱਲੇ ਵੇਟ ਕਰਦੀ ਆ ਉਹ ਤੂੰ ਨਹੀਂ ਇਹ ਅੱਡ ਫੀਲਿੰਗ ਲੈਂਦਾ ਰਹਿੰਦਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਕੀ ਹੋਇਆ ਐ ਕੀ ਦੇਖ ਰਹੇ ਨਹੀਂ ਬਸ ਐਵੇਂ ਹਾਂਜੀ ਜਨਾਬ ਵੈਸੇ ਮੈਂ ਕੁਝ ਅਰਜ਼ ਕੀਤਾ ਸੀ ਤੇ ਤੁਸੀਂ ਹਜੇ ਤੱਕ ਕੋਈ ਜਵਾਬ ਨਹੀਂ ਦਿੱਤਾ ਮੈਂ ਕੀ ਜਵਾਬ ਦਵਾਂ ਤੂੰ ਚੰਡੀਗੜ੍ਹ ਦੀ ਮਾਡਰਨ ਕੁੜੀ ਤੇ ਮੈਂ ਪਿੰਡ ਦਾ ਦੇਸੀ ਜੱਟ ਤੇ ਮੈਨੂੰ ਵੀ ਦੇਸੀ ਪਸੰਦ ਹੈ ਤੇ ਫਿਰ ਦੇਸੀ ਨੂੰ ਵੀ ਦੇਸੀ ਪਸੰਦ ਆ ਚਲ ਆ ਜਾ ਤੈਨੂੰ ਘੁਮਾਵਾਂ ਸ਼ਹਿਰ ਦਿਖਾਵਾਂ ਆ ਜਾ ਬਹਿ ਜਾ ਸੋਚਦਾ ਕੀ ਹੈ ਆ ਜਾ
चल सोना ने आखदी मैं सच वे साडी कुल्ली च खंडा गया तू कच वे चल सोना ने आखदी मैं सच वे साडी कुल्ली च खंडा गया तू कच वे वे हुण दिल मेरा बाकी होया फिरदा चलदा ना गल परिवार दी अखी अख ना मिला के पट पर जानदा है रब दिलों कोरिया भावें रंग दे पक्के नहीं हो गोरिया पर जानदा है रब दिलों कोरिया हाए तेरे नाल ते महफिलां च पटदा दिल पट होना बोतलां दे डड्डी एवे चतना डला जी किते अलड़े नी रखू साहां च परो के तेनू जट नी चतना डला जी किते अलड़े नी रखू साहां च परो के तेनू जट नी अज कल रहिंदा ए चोबरां दी टाणी तक पासे वट लैंदा ए हां मुंडा वी रंगीनी अज कल रहिंदा ए चोबरां दी टाणी तक पासे वट लैंदा ए गाने सुनदा ए हुण पूरे चक में कहिंदा खून नाल लिखणे मैं खतनी एवें चतना डला जी किते अलड़े नी रखू साहां च परो के तेनू जट नी एवें चतना डला जी किते अलड़े नी रखू साहां च परो के तेनू जट नी अजे तक मेरा देसी नहीं आया देसी तानी विदेशी देसी बन के आ गया ओ देख देसी तू तो शायद नोटिस नहीं किया पर मैं कई बारी वेख्या है तेरे प्यार दा लोह चुंबक नु तेरी तरफ खिंच रहा है हाय नहीं सच्ची देखी अज चिड़ी कि मैं पिंजरे च फस गई साडा नाम ही फिर चुंबक नहीं चल आ जा फिर आज इस चुंबक दा गुरुत्व बल खत्म करियो आ जा हाय इधर नु ही तुरियां आउंदियां इनू कहंदे चुंबक दा देसी गुरुत्व बल हाय हाय नहीं नहीं सत श्री अकाल सत श्री अकाल देखो मैं देसी बन गया ਉਹ ਤਾਂ ਦੇਖ ਹੀ ਰਿਹਾ ਨਾਲੇ ਤੇਰੇ ਵਾਸਤੇ ਇੱਕ ਸਰਪ੍ਰਾਈਜ਼ ਹੈ ਅੱਛਾ ਜੀ ਹਾਂ ਪਰ ਨਹੀਂ ਮਮੀ ਤਾਂ ਕਿਵੇਂ ਆ ਗਿਫਟ ਤੇਰੇ ਲਈ ਹੈ ਨਾਲੇ ਇਹਦੇ ਬਾਰੇ ਹੈਪੀ ਨੂੰ ਨਾ ਦੱਸੀ ਖੋਲਣਾ ਵੀ ਇਹਨੂੰ ਪਿੰਡ ਜਾ ਕੇ ਓਕੇ ਬਾਏ ਜਾਦੂ ਵੀ ਜਾਣਦੀ ਆ ਮੈਨੂੰ ਤਾਂ ਪਹਿਲਾਂ ਹੀ ਪਤਾ ਕਿ ਟੇਸ਼ਨ ਨੂੰ ਪਿਆਰ ਪੂਰ ਨਹੀਂ ਕਰਦੀ ਮਰਦੀ ਤਾਂ ਆਪਣੇ ਤੇ ਆ ਵਾਰ ਪਾ ਪੂਰਾ ਸਨੱਖਾ ਆਪਣ ਪਿੰਡ ਚ ਕਿਸੇ ਨੂੰ ਹੋਰ ਵੀ ਦੇ ਦੇਣਾ ਸੀ ਸਾਰਾ ਹੀ ਆਪਣੇ ਮੰਨੀ ਸਿੜਤਾ ਖੈਰ ਕੋਈ ਨਹੀਂ ਕਿਸਮਤ ਆਪਦੀ ਆਪਦੀ ਵੇ ਮੇਰੇ ਟੇਸ਼ਨਾ Oh,
किद्दां लग रही है जट्टी? हुण लगदी है देसी जट दी देसी। आई लव यू। मैनूं वी अजीब पता लग्गिया कि प्यार हुंदा की है। चल छड्ड हुण, यार गड्डी दा टाइम हो गया, नाले सारा कॉलेज देखी जांदा। सारे वेखते ने तां वेख ही जांदे, एक दिन होर रुक जाना। बापू दा गेड़ा ला के आउण दा टाइम हो गया, जे अज टाइम ते ना पहुंचे तां छित्तर बहुत पैणगे। फिर वापस कदों आएगा? जदों बापू गेड़ा लाउण जाऊगा उदों। आई लव यू। मैं भी तैनूं बहुत प्यार करदा। बापू गेड़ा ला के आ गया। आ बैग मैनूं फड़ा दे ते आपदे कपड़े फड़ के ले। ओ नहीं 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 नहीं, बैग मेरे कोल ही रहण दे, मैं आपे कपड़े तैनूं सारे फड़ा दूंगा। चल ठीक है, फिर मैं निकलदा। ओके ओके, इहदा वी सिरा ही पिया। अच्छा, आए किवें दे दिया बापू? ओ बापू आ गया गेड़ा ला के। ओ बल्ले बल्ले मेरे हैप्पी पुत्रा, की हाल है तेरा? अच्छा रे, अब की बड़े ने लाते बापू? अब तू मेरे दिनों में छड़, तू दस किथे गया सी? मेरा बापू इथे जीजा नहीं लगदा सी, मैं चुंबक ना चंडीगढ़ जावड़े सी। अच्छा जी, हां जी, हुण फिर जी लाउण वाली भी ले आवा। अच्छा गल सुन। हां जी, मैं दिल्लियों तेरे वास्ते कपड़े लेके आया है, चार तेनू बापू बनावा, अगली बारी दिल लाने वाली भी ले आऊंगा। ठीक है बापू। पेंट शर्ट ला दिता, जे कुर्ते पजामे ला दिता हुंदा तां फिर उहदे नाल होणी सी। इह तां अपने बन्नी है। असली प्यार तां फुल्लां वाले लैटर ते उकरिया वा होऊगा। वार बा इन्ना सुपना आप जी नूं ही देना सी। पिंड च किसी माड़ा मोटा होर भी दे दिता है, किस्मत आपो अपनी। हेलो मेरी जान। मेरी जान, मेरी जज्जा, जज्जे नू करना मन्ना जान। आई लव यू। इधरों ही आई लव यू। मैं तेरे बिना नहीं रह सकती। मैं कड़ा तेरे बिना रह सकता? करदे आं आपां टेंशन ना सलाह, लैने आं चंडीगढ़ कमरा किराए ते। एक गिफ्ट नहीं, मेरे प्यार दा तोहफा है। तोहफा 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 लाया लाया लाया। एक गिफ्ट मैं तेनू जानबूझ के नहीं फड़ाया, चुंबक वीर जी नू फड़ाया। वीर जी लगदा गलत फहमी होगी, कोई ना अगे पढ़ते हैं, की पता नहीं क्या हो। अगली बार तू कल्ला ही आई, चुंबक वीर जी नू नाल ना ले आई। मैं नहीं चाहती वो तेरे नाल चुंबक वांगू चिंबड़िया फिरे। जे वो ना मने तो मेरे वालों चुंबक ब्रदर नू रिक्वेस्ट कर दियो, फिर भी ना मने तो उन्हें कह दियो कि रखड़ी ते मैं उदा इंतजार करूंगी। आखिर मेरे वालों तेनू ते मैगनेट वीर जी नू सत श्री अकाल। बापू जद मैं तेनू चुल्हे मूहरे बैठा देखदा ना, मैनू बेबे याद आउंदी आ, तेनू नहीं आउंदी? याद ही रह गई है पल्ले है प्यार।
ਕਮਲੀ ਜਦ ਕੋਲ ਹੁੰਦੀ ਸੀ ਸਾਰੀ ਜ਼ਿੰਦਗੀ ਟਰੱਕਾਂ ਚ ਕੱਢਦੀ। ਉਦੋਂ ਦੀ ਕਦਰ ਨਾ ਕਰ ਸਕਿਆ ਪਰ ਉਸ ਰੱਬ ਦੀ ਬੰਦੀ ਨੇ ਕਦੇ ਕੋਈ ਸ਼ਿਕਾਇਤ ਨਹੀਂ ਕੀਤੀ, ਕੋਈ ਗਿਲਾ ਨਹੀਂ ਕੀਤਾ, ਕੋਈ ਸ਼ਿਕਵਾ ਨਹੀਂ ਕੀਤਾ ਪੁੱਤਰਾ ਨਹੀਂ ਕੀਤਾ। ਪਿਆ ਹਾਂ ਬਾਪੂ ਓਏ ਟਰੱਕਾਂ ਨੂੰ ਲਾ ਲਾ ਕੇ ਜੈਕ ਜਿਹੜੇ ਹੱਥ ਪੱਕੇ ਹੋਏ ਨੇ ਨਾ ਚੁੱਲ੍ਹੇ ਮੂਹਰੇ ਆ ਕੇ ਨਰਮ ਹੋ ਜਾਂਦੇ ਨਰਮ ਹੋ ਜਾਂਦੇ। ਮੈਨੂੰ ਪਤਾ ਜਿਹੜੀਆਂ ਹੋਟਲਾਂ ਤੇ ਤੂੰ ਤੜਕੇ ਛੜਕੇ ਲਵਾ ਕੇ ਖਾਂਦਾ ਰਿਹਾ ਨਾ ਤੈਨੂੰ ਸਾਡੀ ਬੁੜੀ ਦੇ ਹੱਥਾਂ ਦੀ ਰੋਟੀ ਕਿੱਥੇ ਸਵਾਦ ਲੱਗਦੀ ਹੋਣੀ ਆ। ਆ ਪਿਆ ਉਹਦੀ ਦਾਲ ਸਬਜ਼ੀ ਵੀ ਉਹਦੇ ਸੁਭਾਅ ਵਰਗੀ ਸੀ। ਓਏ ਆਪਾਂ ਤਾਂ ਕਦੇ ਲੂਣ ਪਾਉਣਾ ਭੁੱਲ ਜਾਂਦੇ ਹਾਂ ਤੇ ਕਦੇ ਮਿਰਚ। ਹੈ ਤੇਰੇ ਬੇਬੇ ਦੇ ਜਾਣ ਤੋਂ ਬਾਅਦ ਆਪਾਂ ਤਾਂ ਕੱਚੀ ਪੱਕੀ ਖਾਈ ਜਾਂਦੇ ਹਾਂ। ਕਾਹਦੀ ਰੋਟੀ ਹੈ ਪੁੱਤਰਾ? ਬਾਪੂ ਮੈਨੂੰ ਆਪ ਜੀ ਦੇ ਹਾਲਾਤ ਦੇਖ ਕੇ ਨਾ ਐਂ ਲੱਗਦਾ ਮੈਨੂੰ ਹੁਣ ਕੌੜਾ ਘੁੱਟ ਭਰਨਾ ਹੀ ਪੈਣਾ। ਨਹੀਂ ਪੁੱਤਰ, ਜਿਹੜੀ ਔਰਤ ਆਪਣਾ ਸਭ ਕੁਛ ਛੱਡ ਛਡਾ ਕੇ ਬੰਦੇ ਦੇ ਲੜਨ ਲੱਗਦੀ ਹੈ ਉਹਦਾ ਜੀਵਨ ਸਾਥੀ ਬਣਦਾ, ਉਹ ਕੌੜਾ ਘੁੱਟ ਨਹੀਂ ਹੁੰਦਾ ਪੁੱਤਰਾ, ਸਮਝ ਗਿਆ? ਕੋਈ ਨਹੀਂ, ਮੈਂ ਤੇਰੇ ਮਾਮੇ ਨੂੰ ਕਹਿ ਕੇ ਤੇਰੇ ਰਿਸ਼ਤਾ ਲਵਾਉਣਾ। ਬਾਪੂ ਅੱਜ ਰੋਟੀ ਵੀ ਖਵਾਏਗਾ ਕਿ ਬੈਂਡ ਬਾਜੇ ਵਜਾ ਕੇ ਪੈਣਾ? ਰੋਟੀ ਮੈਂ ਲਾਉਣਾ, ਦੋ ਮਿੰਟ ਜਾ ਤੂੰ ਭਾਂਡੇ ਲਾ। ਠੀਕ ਹੈ। ਨਾਲੇ ਗਾਣੇ ਸੁਣੋ। ਹਾਂ, ਆਪਣਾ ਕੰਡਕਟਰ ਆ ਨਾ। ਹਾਂ, ਉਹ ਗਿਆ ਦੋ ਦਿਨ ਦੀ ਛੁੱਟੀ। ਅੱਛਾ, ਤੇ ਤੂੰ ਰੋਟੀ ਖਾ ਕੇ ਟਰੱਕ ਤੇ ਪੈ ਜਾਈਂ। ਚੰਗਾ, ਚੱਲ ਠੀਕ ਆ, ਮੈਂ ਲਿਆਉਣਾ ਭਾਂਡੇ ਤੇ ਤੂੰ ਛੇਤੀ ਕਰ ਦੇ ਰੋਟੀ ਤਿਆਰ। ਮੈਂ ਵੀ ਤੈਨੂੰ ਬਹੁਤ ਪਿਆਰ ਕਰਦਾ ਚੰਨੀ। ਖੜਾ ਓਏ, ਗੋਡੇ ਗੋਡੇ ਦਿਨ ਚੜੇ ਪਿਆ ਤੂੰ ਲੱਤੋਂ ਪਸਾਰੀ ਪਿਆ। ਇੱਥੇ ਗੋਡੇ ਗੋਡੇ ਚਾ ਚੜੇ ਪਿਆ ਤੂੰ ਆ ਕੇ ਬੈਠਾ ਤਾ ਕਿਉਂ? ਜਿੰਨੀ ਦਾ ਸੁਪਨਾ ਆਈ ਜਾਂਦਾ ਸੀ, ਜਿੰਨੀ ਦਾ ਨਾਂ ਨਾ ਲਿਆ ਮੇਰੇ ਕੋਲੇ ਕਿਉਂ? ਰਾਤ ਦੀ ਜਿੰਨ ਬਣ ਕੇ ਮੈਨੂੰ ਡਰਾਈ ਜਾਂਦੀ, ਨਾਲੇ ਆ ਫੜ ਆਪਦਾ ਗਿਫਟ ਜਾ, ਸਾਲਾ ਕਦੇ ਰੱਖੜੀ ਬਣ ਜਾਂਦਾ ਕਦੇ ਬਰਫੀ। ਆ ਕਿਹੜੇ ਵੇਲੇ ਫੜਾਤਾ ਉਹਨੇ? ਵੇਲਾ ਨਾ ਪੁੱਛ, ਪਤਾ ਨਹੀਂ ਚੰਗਾ ਸੀ ਕਿ ਮਾੜਾ। ਅੱਛਾ, ਫਿਰ ਤਾਂ ਭਾਬੀ ਮੋਰਨੀ ਵਾਲੇ 2:30 ਵਜੇ ਹੋਣੇ ਆ। ਲੈ ਗੋਡੇ ਘੜੀਸ ਘੜੀਸ ਮਰੂ, ਉਹ ਆਉਂਦੀ ਆ ਤੁਰੀ ਪਹਿਲਾਂ ਪਾਉਂਦੀ। ਭਾਬੀ ਮੋਰਨੀ ਏ, ਟਾਈਮ ਕਿੰਨਾ ਹੋਇਆ? 2:30 ਵਜੇ। ਤੈਨੂੰ ਬੜਾ ਪਤਾ। ਨੀ ਉਹ ਆਉਂਦੀ ਮਾਂ ਦੀ ਧੀ ਤੁਰੀ ਪਹਿਲਾਂ ਪਾਉਂਦੀ, ਸਵੇਰੇ ਹੀ ਭੰਤੇ ਵਾਲੀ ਘੜੀ ਬੰਨ ਲੈਂਦੀ ਜਿਵੇਂ ਡਿਊਟੀ ਤੋਂ ਲੇਟ ਹੁੰਦੀ ਹੋਵੇ। ਚੰਗੀ ਗੱਲ ਆ, ਪਿੰਡ ਦੇ ਵਿੱਚ ਬਾਹਰੋਂ ਕੋਈ ਆਵੇ ਪਤਾ ਤਾਂ ਲੱਗੇ ਨਾ ਵੀ ਇੱਥੋਂ ਦੀਆਂ ਜਨਾਨੀਆਂ ਵੀ ਪੂਰਾ ਟੌਰ ਤੇ ਪੱਕੇ ਵਾਲੀਆਂ ਆ। ਨੀ ਵਾਹਿਗੁਰੂ ਚੋੜੀ ਆਈ ਸਲਾਮਤ ਰੱਖੇ। ਕੁੜੇ ਮੈਨੂੰ ਦੋ ਚਿੰਦੋ, ਕੀ ਗੱਲ ਹੋ ਗਈ? ਅੱਜ ਸਵੇਰੇ ਹੀ ਬੜੇ ਖਿੜ ਖਿੜ ਦੰਦ ਕੱਢਦੀ ਹੋ ਹੈ। ਨੀ ਤੇਰੀ ਤੇ ਤੇਰੇ ਪੰਤੇ ਦੀ ਘੜੀ ਦੀ ਗੱਲ ਕਰਕੇ ਹੱਸੀ ਜਾਂਦੀ ਆ ਅਸੀਂ ਤਾਂ। ਸਵੇਰੇ ਪੁੱਛ ਲੋ, ਦੁਪਹਿਰੇ ਪੁੱਛ ਲੋ, ਰਾਤ ਨੂੰ ਪੁੱਛ ਲੋ, ਨੀ ਇਹਦੇ ਵੇਲੇ ਤਾਂ 2:30 ਵਜੇ ਹੁੰਦੇ ਆ। ਨੀ 20 ਵਾਰ ਕਿਹਾ ਤੁਹਾਡੇ ਦਿਓਰ ਨੂੰ ਵੀ ਇਹ ਚ ਸੈੱਲ ਸੁੱਲ ਪਵਾ ਦੇ। ਨੀ ਫੇਰ ਕੀ ਕਹਿੰਦਾ? ਕਿੱਥੇ? ਨੀ ਆਪਾਂ ਹੀ ਜਾਵਾਂਗੇ ਕਿਸੇ ਦਿਨ ਸ਼ਹਿਰ ਤੇ ਇਹ ਚ ਸੈੱਲ ਪਵਾ ਕੇ ਲੈ ਕੇ ਆਵਾਂਗੇ। ਨੀ ਕਿੱਥੇ, ਸ਼ਹਿਰ ਜਾਣ ਜੋਗਾ ਟਾਈਮ ਕਿੱਥੇ? ਇੱਥੇ ਤੇ ਚੱਜ ਨਾ ਗੋਆ ਪੱਥਣ ਜੋਗਾ ਟਾਈਮ ਨਹੀਂ। ਨੀ ਕੀ ਹੋਇਆ ਮਿੰਦੋ? ਨੀ ਹੋਣਾ ਕੀ ਆ, ਕੁੱਕੇ ਨੂੰ ਅੰਦਰ ਤਾੜ ਕੇ ਆਈ ਆ ਸਵੇਰੇ ਸਵੇਰੀ ਉੱਚ ਗੁੱਗੂ ਗਿੱਲ ਦੀ ਕਸਰ ਆ। ਮੈਂ ਚਾਹ ਫੜਾਉਣ ਲੱਗੀ ਤੇ ਮੈਨੂੰ ਕਹਿੰਦਾ ਜਾਨ ਦੀ ਬਾਜੀ ਲਾਈ ਦੀ ਆ ਬੁੱਢੀਏ, ਆਟੇ ਦੇ ਦੀਵੇ ਨੀ ਬਾਲੀ ਦੇ। ਮੈਂ ਸੋਚਿਆ ਦੀਵਾ ਮੰਗਦਾ, ਮੈਂ ਆਟ ਦਾ ਦੀਵਾ ਬਣਾ ਕੇ ਤੁਹਾਡੇ ਹੱਥ ਤੇ ਧਰਤਾ। ਉਹ ਤੂੰ ਫਿਰ ਚੱਲ ਤੁਰਿਆ, ਅੱਗੋਂ ਮੈਨੂੰ ਕਹਿੰਦਾ ਲਾਲੀ ਮੈਂ ਤੈਨੂੰ ਬੜਾ ਪਿਆਰ ਕਰਦਾ ਆ ਮਿੱਟੀਏ। ਤਮਾਸ਼ਾ ਕਰਦੀ ਕਰ ਲੈਂਦੀ ਆ ਤਾਈਓ ਪਿੰਡ ਚ ਆਪਾਂ ਨੂੰ ਮਿੰਦੋ ਛਿੰਦੋ।
ਮਾਰੀ ਹੋਈ ਪਤੰਦਰ ਨਾਲ ਹੱਸ ਲੋ ਜੇ ਤੈਨੂੰ ਤੀਜੇ ਦਿਨ ਮਿਲ ਸਕਦੀਆਂ ਨਾ ਤਾਂ ਯਾਰਾਂ ਨੂੰ ਵੀ ਮਿਲ ਜੂ। ਤੂੰ ਟੈਨਸ਼ਨ ਨਾ ਲੈ, ਤੇਰੇ ਲਈ ਪਰ ਤੈਨੂੰ ਫੋਨ ਮੈਂ ਕਰ ਦੂ। ਜਨਮਦਿਨ ਤੇ ਕੀ ਗਿਫਟ ਲੈਣਾ ਜਨਾਬ ਨੇ? ਤੇਰੇ ਪਿਆਰ ਤੋਂ ਵੱਡਾ ਗਿਫਟ ਮੇਰੇ ਲਈ ਹੋਰ ਕੀ ਹੋ ਸਕਦਾ ਹੈ? ਚੱਲ ਠੀਕ ਹੈ ਫਿਰ, ਮੇਰਾ ਪਿਆਰ ਤਾਂ ਹਮੇਸ਼ਾ ਤੇਰੇ ਨਾਲ। ਲੈ, ਪਿਛਲੀ ਵਾਰ ਵੀ ਤੁਸੀਂ ਇਹੀ ਕਹਿ ਕੇ ਸਾੜਤਾ ਸੀ, ਇਸ ਵਾਰ ਤੇ ਮੈਂ ਗੁੱਚੀ ਦੀ ਵਾਚ ਲੈਣੀ ਲੈਣੀ ਹੈ। ਬਈ ਬੜੀ ਮਾੜੀ ਗੱਲ ਹੈ, ਆਪ ਇੱਥੇ ਬੈਠੇ ਹੱਸੀ ਜਾਂਦੇ ਹੋ, ਪਿਆਰ ਮੁਹੱਬਤ ਦੀਆਂ ਗੱਲਾਂ ਕਰੀ ਜਾਂਦੇ ਹੋ ਤੇ ਇੱਧਰ ਆੜੀ ਦਾ ਮੋਬਾਈਲ ਨੰਬਰ ਹੀ ਨਹੀਂ ਹੈਗਾ। ਭਾਲਦੀ ਆ ਮੋਬਾਈਲ ਨੰਬਰ, ਉਹ ਪਿੰਡ ਬਾਰਡਰ ਦੇ ਨੇੜੇ ਆ, ਉੱਥੇ ਨਹੀਂ ਮੋਬਾਈਲ ਬੋਲ ਚੱਲਦੇ, ਉੱਥੇ ਕੱਲੇ ਬੰਬ ਹੀ ਚੱਲਦੇ ਆ। ਨਾਲੇ ਤੈਨੂੰ ਪਤਾ 3 ਕਿਲੋਮੀਟਰ ਹੋਰ ਆਉਣਾ ਪੈਂਦਾ ਫੋਨ ਤੇ ਗੱਲ ਕਰਨ ਲਈ। ਸਾਰੇ ਪਿੰਡ ਦੇ ਵਿੱਚ ਆਪਣੇ ਘਰੇ ਫੋਨ, ਤਾਂ ਹੀ ਤਾਂ ਸਾਰੇ ਫੋਨ ਸਾਡੇ ਘਰੇ ਆਉਂਦੇ। ਲੈ ਪਿਰਤਿਆ, ਪਰ ਮੈਂ ਤਾਂ ਉਹਦੇ ਨਾਲ ਗੱਲ ਕਰਨੀ ਸੀ। ਫਿਰ ਤੂੰ ਇਦਾਂ ਕਰ, ਸਾਡੇ ਘਰੇ ਫੋਨ ਕਰ ਲਾ, ਸਿਰੀ ਬੁਲਾ ਲਿਆਊਗਾ ਉਹਨੂੰ। ਚੱਲ ਠੀਕ ਹੈ, ਦੇ ਨੰਬਰ। ਯਾਰ ਨੰਬਰ ਤਾਂ ਮੈਂ ਤੈਨੂੰ ਦੇ ਦਿੰਦਾ, ਪਰ ਇੱਥੇ ਬੈਠ ਮੈਂ ਤੇਰੇ ਨਾਲ ਇੱਕ ਗੱਲ ਕਰਨੀ। ਹਾਂ ਦੱਸ ਕੀ ਗੱਲ ਹੈ? ਯਾਰ ਦੇਖ, ਹੈਪੀ ਮੇਰੇ ਬਚਪਨ ਦਾ ਦੋਸਤ ਆ ਤੇ ਤੂੰ ਵੀ ਮੇਰੀ ਵਧੀਆ ਦੋਸਤ ਆ। ਮੈਨੂੰ ਖੁਸ਼ੀ ਆ ਕਿ ਤੁਸੀਂ ਇੱਕ ਦੂਸਰੇ ਨੂੰ ਚਾਹੁੰਦੇ ਹੋ, ਪਰ ਤੂੰ ਇਹ ਸਾਰਾ ਫੈਸਲਾ ਸੋਚ ਸਮਝ ਕੇ ਲਿਆ ਨਾ। ਮੈਂ ਕੁਝ ਸਮਝੇ ਨਹੀਂ ਪਿਰਤੇ। ਯਾਰ ਦੇਖ, ਉਹ ਹੈਗਾ ਭੋਲਾ ਭਾਲਾ ਪੇਂਡੂ ਜਿਹਾ, ਨਾ ਜ਼ਿਆਦਾ ਪੜ੍ਹਿਆ ਲਿਖਿਆ, ਤੂੰ ਚੰਡੀਗੜ੍ਹ ਕਾਲਜ ਦੀ ਟੋਪਰ, ਨਾਲੇ UK 'ਚ ਜੰਮੀ ਪਲੀ ਆ। ਯਾਰ ਤੁਸੀਂ ਐਡਜਸਟ ਕਰ ਲਓਗੇ? ਇਹ ਸਾਰਾ ਸਟੈਪ ਤੂੰ ਸੋਚ ਸਮਝ ਕੇ ਚੱਕ ਰਹੀ ਆ ਨਾ। ਮੈਂ ਤਾਂ ਇਹਨੂੰ ਪਹਿਲੇ ਹੀ ਕਿਹਾ ਸੀ ਕਿੱਥੇ ਦੇਸੀ ਨਾਲ ਲਾ ਲਈ। ਜੱਸੀ, ਮੈਨੂੰ UK ਦੀ ਜੰਮੀ ਨਾ ਸਮਝ, ਮੈਂ ਪੰਜਾਬਣ ਜੱਟੀ ਆ ਤੇ ਮੈਨੂੰ ਦੇਸੀ ਪਸੰਦ ਹੈ। ਇਹ ਫੈਸਲਾ ਮੈਂ ਬਹੁਤ ਸੋਚ ਸਮਝ ਕੇ ਲਿਆ। ਚਲੋ ਅੱਜ ਮੇਰੇ ਕੋਲ ਟਾਈਮ ਹੈ ਨਹੀਂ, ਕਿਸੇ ਹੋਰ ਦਿਨ ਵਿਲੇਜ ਪੂਰੀ ਸਟੋਰੀ ਸੁਣਾਉਂਗੀ। ਫਿਰ ਤੇ ਤੂੰ ਫਟਾਫਟ ਮੈਨੂੰ ਨੰਬਰ SMS ਕਰ। ਚਲ ਓਕੇ, ਮਿਲਦੇ ਆ, ਬਾਏ ਬਾਏ। ਫਿਰ ਤੇ ਥੈਂਕਸ ਫॉर ਦੀ ਕਨਸਰਨ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਹੈਪੀ ਨੂੰ ਬੁਲਾ ਦਿਓ ਪਲੀਜ਼। ਹੈਪੀ? ਹੈਪੀ, ਉਹ ਭਾਈ ਬੀਬੀ, ਹੈਪੀ ਨਾਂ ਦਾ ਸਾਡੇ ਪਿੰਡ ਬੰਦਾ ਹੀ ਹੈ ਨੀ। ਤੂੰ ਗਲਤ ਮਿਲਾ ਲਿਆ ਨੰਬਰ। ਓ ਸੋਰੀ ਸੋਰੀ ਸੋਰੀ, ਮੇਰਾ ਮਤਲਬ ਸਟੇਸ਼ਨ ਨੂੰ ਬੁਲਾ ਦਿਓ, ਗੱਲ ਕਰਨੀ ਸੀ। ਓਏ ਅੱਛਾ ਅੱਛਾ ਅੱਛਾ, ਸਟੇਸ਼ਨ ਭਾਈ ਦੀ ਗੱਲ ਕਰਦੇ ਜੇ। ਹਾਂਜੀ ਹਾਂਜੀ ਹਾਂਜੀ, ਲਓ ਜੀ ਹੁਣੇ ਬੁਲਾ ਕੇ ਲਿਆਉਣਾ, ਤੁਸੀਂ ਰੁਕੋ। ਕੈਪ ਵਾ ਕੇ ਦੇ ਦਈਏ ਤੈਨੂੰ, ਉਹ ਵੀ ਪਤੰਦਰ ਜਿਵੇਂ ਗੁਰਦਾਸ ਮਾਨ ਮਾਮਲਾ ਗੜਬੜ ਚ ਕੋਕਾ ਨਹੀਂ ਖੁੱਲੀ ਬੈਠਾ ਹੁੰਦਾ। ਓ ਸਟੇਸ਼ਨ ਭਾਈ, ਕੰਨਾਂ ਵਿੱਚ ਕੋਕੜੂ ਤੇ ਵਾਲੀਆਂ ਵੀ ਗਈਆਂ। ਓ ਮੈਨੂੰ ਲੱਗਦਾ ਪਿੰਡ ਚ ਅੱਗੇ ਇੱਕ ਹੀ ਬੋਲਾ ਸੀ, ਹੁਣ ਦੋ ਹੋਰ ਹੋ ਗਏ। ਕੁੰਡ ਵੀ ਗਏ ਤੇ ਕੁੰਡ ਵਾਲੀਆਂ ਵੀ ਗਈਆਂ, ਚੱਲ ਪਏ ਬਰ। ਓ ਸਟੇਸ਼ਨ ਭਾਈ, ਮੈਨੂੰ ਕੀ ਹੋ ਗਿਆ? ਓ ਤੂੰ ਕਿਧਰੋਂ ਮੈਚੀ ਨੇਰੀ ਬਣਿਆ ਨਾ। ਓ ਬਾਈ ਜੀ, ਮੈਂ ਨਹੀਂ ਨੇਰੀ ਬਣਿਆ, ਉਹਦਾ ਫੋਨ ਹੀ ਨੇਰੀ ਵਾਂਗੂ ਆਇਆ ਹੈ। ਕਿਹਦਾ? ਪਤਾ ਨਹੀਂ ਬਾਈ ਜੀ, ਕੋਈ ਕੁੜੀ ਬੋਲਦੀ ਸੀ। ਨੰਬਰ 1 ਉਹ ਕਹੂਗੀ ਹੈਲੋ। ਅੱਛਾ, ਤੂੰ ਕਹਿਣਾ ਹੈਲੋ ਮੇਰੀ ਜਾਨ। ਅੱਛਾ, ਉਹ ਕਹੂਗੀ ਕੀ ਹਾਲ ਹੈ? ਫਿਰ ਤੂੰ ਕਹਿਣਾ ਤੇਰਾ ਹੀ ਖਿਆਲ ਹੈ। ਚੌਰਾ ਚੇਲਾ ਸਾਹਿਬ, ਤੁਹਾਨੂੰ ਕੁਛ ਜ਼ਿਆਦਾ ਨਹੀਂ ਪਤਾ? ਉਸਤਾਦ ਜੀ, ਤੁਹਾਨੂੰ ਨਹੀਂ ਪਤਾ ਤੁਹਾਡੇ ਚੇਲੇ ਦੇ ਨਾਲ ਕਿੰਨੀਆਂ ਕੁੜੀਆਂ ਸੈੱਟ ਰਹੀਆਂ ਪਿਛਲੇ ਜਨਮ 'ਚ। ਅੱਛਾ, ਸਾਰਾ ਗੱਲਾਂ ਤੈਨੂੰ ਇਸ ਦਿਨ ਚਾਹੀਦੀ। ਹੈਲੋ ਹੈਲੋ ਹੈਲੋ, ਪੁੱਤ ਕੱਟਿਆ ਗਿਆ ਹੋਣਾ ਆ, ਆ ਜਾਂਦਾ ਜਰਾ ਕੁ ਬਹਿ ਜਾ। ਹੈਲੋ, ਨੰਬਰ ਨਹੀਂ ਹੈਗਾ ਤੇਰੇ ਕੋਲੇ ਉਹਦਾ? ਨਾ ਯਾਰ, ਦਿਮਾਗ 'ਚ ਨਹੀਂ ਆਈ ਉਦੋਂ। ਵਾਹ ਤੇਰੇ ਆਸ਼ਕਾ, ਤੂੰ ਲੈ ਲੈਂਦਾ।
हेलो हेलो मेरी जान, की हाल है? सोनी तेरा ही ख्याल आ। आए हाय मेरे टेशना, सही टेशन फड़ी जाना है। तेरी ना आही गल्ला ने मेरे तो गोल पुना कराना। अच्छा जी। याद नहीं आंदी मेरी? याद ता ता करा जे कदे भुल्या होवां, नाले हुण ता दिने भी सौ जाना तेरे सुपने लैण दे चक्करां च। आए हाय मेरी रातां दी नींद उड़ा के आप सुता रहना। तेरी नींद ता उड़नी हुई तू मेरे सुपने च जाना हुंदा। तेरिया इन्हां गल्लां ते ही मरदियां मैं, दिल नहीं करदा मिलन नूं। दिल ता मेरा बहुत करदा पर की करां बापू आया होया। टेशन मैनू नहीं पता, तू बहाने बना झूठ बोल पर मिलना। यार मैं चंडीगढ़ थोड़ी हाँ, मैं पिंड हाँ, जिन्ना टाइम बापू गेड़ा लाउण नहीं जांदा मेरे तो नहीं आ होना। चंगा फिर जे तू ना आया ना फिर मैं मिलन आ जाना। तैनू थोड़ा कोई रोक सकदा, तू जदों मर्जी आ, नाले खुले दिलां दे खुले दर। चल बस कर हुण, फिर तेरी दादी मेरे कन्नी झाकी जांदी आ। चल फिर एक बार आई लव यू ता बोल पहला। ओ नहीं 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 नहीं, दादी नू लगना किते मैनू कही जांदा। ले फिर की है, दादी नू भी ता आपा कह सकदे आ आई लव यू। अच्छा दादी। हां आई लव यू। भाई मैनू ता पता नहीं कोने नू पता किथे पिया। सुन लिया फोन कट हुण, तू ना वाकई टेंशन है। आई लव यू। चंगो। हाय मेरे भोले टेंशन। ਚਤਨਾ ਡਲਾ ਜੀ ਕਿਤੇ ਅਲੜੇ ਨੀ ਰੱਖੂ ਸਾਹਾਂ ਚ ਭਰੋ ਕੇ ਤੈਨੂੰ ਯਟਨੀ ਓ ਐਵੇਂ ਚਤਨਾ ਡਲਾ ਜੀ ਕਿਤੇ ਅਲੜੇ ਨੀ ਰੱਖੂ ਸਾਹਾਂ ਚ ਭਰੋ ਕੇ ਤੈਨੂੰ ਜਟਨੀ ਮੇਰੇ ਰਾਂਝਿਆ ਸਾਰੀ ਰਾਤ ਬਾਹਰ ਰਿਹਾ ਤੇ ਹੁਣ ਹੀਰ ਗਾਉਂਦਾ ਹੋਣਾ ਕੀ ਗੱਲ ਹੈ ਉਹ ਕੁਛ ਨੀ ਬਾਪੂ ਪਿਰਤੇ ਕੇ ਗਿਆ ਸੀ ਪਿਰਤਾ ਆਇਆ ਵਿਆ ਨਹੀਂ ਨਹੀਂ ਪਿਰਤੇ ਦਾ ਫੋਨ ਆਇਆ ਸੀ ਕੀ ਕਹਿੰਦਾ ਸੀ ਕਹਿਣਾ ਕੀ ਸੀ ਬਸ ਵੈਸੀ ਆ ਜਿਹੜੀ ਤੂੰ ਹੀਰ ਗਾਉਂਦਾ ਹੋਣਾ ਨਾ ਐ ਕੋਈ ਗੱਲ ਕੋਈ ਜ਼ਰੂਰ ਆ ਦੱਸ ਦੇ ਮਤਲਬ ਪਿਓ ਆ ਦੱਸ ਉਹ ਕੁਛ ਨਹੀਂ ਬਾਪੂ ਚੱਲ ਦੱਸ ਹੀ ਦਿੰਦਾ ਉਹ ਫਿਰ ਤੇ ਕਿ ਨਾ ਮੈਨੂੰ ਰਿਸ਼ਤਾ ਕਰਾ ਇੱਥੇ ਰੱਖ ਓਏ ਪਿਓ ਨੂੰ ਪਤਾ ਹੁੰਦਾ ਉਹਦਾ ਮੁੰਡਾ ਕਦ ਰੋਂਦਾ ਕਦ ਹੱਸਦਾ ਕਦ ਗਾਉਂਦਾ ਤੇ ਕਦ ਤੇਰੀ ਮੈਂ ਸਦਕੇ ਜਾਵਾਂ ਫਿਰ ਨਾਲੇ ਬਾਪੂ ਮੈਥੋਂ ਨਾ ਝੱਲਿਆ ਨਹੀਂ ਜਾਂਦਾ ਜਦੋਂ ਤੂੰ ਰੋਟੀਆਂ ਪਕਾਉਣਾ ਆਪਦੇ ਹੱਥ ਜੇ ਸਾੜਦਾ ਅੱਛਾ ਜੀ ਇਹ ਗੱਲ ਹੈ ਕੁਛ ਨਹੀਂ ਬੈਠ ਬਾਪੂ ਮੈਂ ਤੈਨੂੰ ਦੱਸਦਾ ਸਾਰੀ ਗੱਲ ਲਓ ਬਹਿ ਜਾਂਦੇ ਆ ਬਾਪੂ ਮੈਂ ਚਾਹੁੰਦਾ ਨਾ ਮੇਰਾ ਬਾਪੂ ਟੌਰ ਨਾ ਮੰਜੇ ਤੇ ਬੈਠਾ ਹੋਵੇ ਤੇ ਤੇਰੀ ਨੂੰ ਛਨ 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 ਕਰਦੀ ਰੋਟੀ ਲੈ ਕੇ ਆਵੇ ਤੈਨੂੰ ਕਹੇ ਲਓ ਬਾਪੂ ਜੀ ਰੋਟੀ ਖਾ ਲਓ ਜਿੱਥੇ ਮੇਰਾ ਬਾਪੂ ਦੋ ਰੋਟੀਆਂ ਖਾਂਦਾ ਨਾ ਉੱਥੇ 10 ਰੋਟੀਆਂ ਖਾਵੇ ਹਾਏ ਮੈਂ ਮਰ ਜਾ ਗੁੜ ਖਾ ਕੇ ਮੇਰੇ ਬੱਗੂ ਗੋਸ਼ੇ ਕੋਈ ਕੁੜੀ ਵੇਖੀ ਆ ਕੁੜੀ ਨੇ ਤੈਨੂੰ ਵੇਖਿਆ ਨਹੀਂ ਯਾਰ ਬਾਪੂ ਓ ਫਿੜੇ ਮੂੰਹ ਤੇਰਾ ਹੋ ਗਿਆ ਰਿਸ਼ਤਾ ਫਿਰ ਕਾਵੀਆਂ ਤੂੰ ਪਿਓ ਨੂੰ ਮੰਜੇ ਤੇ ਬਿਠਾ ਕੇ ਰੋਟੀਆਂ ਓ ਮੈਨੂੰ ਲੱਗਦਾ ਸਾਰੀ ਉਮਰ ਤੂੰ ਮੇਰੇ ਹੱਥ ਚੁੱਲ੍ਹੇ ਦੇ ਸਾਹਮਣੇ ਸੁਣਾਉਣੇ ਆ ਓ ਨਹੀਂ ਬਾਪੂ ਤੂੰ ਐਵੇਂ ਢੇਰੀ ਢਾਈ ਜਾਣਾ ਹਲੇ ਤਾਂ ਗੱਲਬਾਤ ਚੱਲੀ ਆ ਉਹਨਾਂ ਨੇ ਆਪਣਾ ਘਰ ਬਾਰ ਦੇਖਣ ਆਉਣਾ ਮੈਨੂੰ ਪਿਰਤਾ ਕਹਿੰਦਾ ਸੀ ਅੱਛਾ ਹਾਂ ਫਿਰ ਅਸੀਂ ਵੀ ਆਪਣੀਆਂ ਮੁੱਛਾਂ ਮੱਛਾਂ ਨੂੰ ਧਾ ਦੇ ਲਈਏ ਦਾੜੀ ਦੂੜੀ ਟਪਾ ਲਈਏ ਲੈ ਦੇਖਣ ਮੈਨੂੰ ਆਉਣਾ ਬਾਪੂ ਤੈਨੂੰ ਨਹੀਂ ਓਏ ਉੱਲੂ ਦੇ ਪੱਠੇ ਦੇਖਣ ਤਾਂ ਤੈਨੂੰ ਹੀ ਆਉਣਾ ਹੈ ਮੈਂ ਵੀ ਮੁੰਡੇ ਦਾ ਪਿਓ ਹਾਂ ਸਾਡੀ ਵੀ ਕੋਈ ਟਾਰ ਸ਼ਾਰ ਹੋਣੀ ਚਾਹੀਦੀ ਹੈ ਕਿ ਨਹੀਂ ਹੈ ਨਾਲੇ ਗੱਲ ਸੁਣ ਆਪਣੇ ਦਾਦੇ ਪੜਦਾਦੇ ਸੋਨੀ ਦਿੱਟਾਂ ਦਾ ਵਪਾਰ ਕਰਦੇ ਰਹੇ ਆ ਫਿਰ ਛੋਟੀ ਮੋਟੀ ਗੱਲ ਹਾਂ ਹੁਣ ਤੂੰ ਐ ਕਰ ਪੁਲਿਸ ਵੀ ਦੀ ਚਾਹ ਬਣਾ ਕੇ ਲਿਆ ਜਣਾ ਜਦ ਤੱਕ ਤੇਰੀ ਉਹ ਨਹੀਂ ਨਾ ਆਉਂਦੀ ਬਠਿੰਡੇ ਜਾਣਾ ਸੀ ਬਠਿੰਡੇ ਮੁਸ਼ ਤੇ ਚੜ ਕੇ ਜਾਣਾ ਸੀ ਦੋ ਚਾਰ ਦਿਨ ਠਹਿਰ ਕੇ ਚੱਲ ਜੀ ਨਾਲੇ ਵੈਸੇ ਵੀ ਅੱਜ ਕੱਲ ਬਠਿੰਡੇ ਏਦਾਂ ਦਾ ਰਵਾਜ਼ ਹੀ ਚੱਲਦਾ ਚੱਲ ਡੰਡੀ ਹੋ ਇੱਥੋਂ ਉਹ ਜੇ ਕਿਤੇ ਘਰੋਂ ਬਾਹਰ ਨਿਕਲੇ ਹੋ ਤਾਂ ਪਤਾ ਲੱਗੇ ਬਹਿ ਜਾ ਬੱਲੀਏ ਕੀ ਹੈ ਤੈਨੂੰ ਕਿਸੇ ਗੱਲ ਕੰਮ ਵੀ ਸ਼ੁਰੂ ਕਰਤਾ ਕੀ ਹਾਲ ਆ ਪੁੱਤਰਾ ਵਧੀਆ ਵਧੀਆ ਠੀਕ ਹੈ ਬਾਈ ਬਹਿ ਜਾ ਤੇਰੀ ਲੈ ਫਿਰ ਜਰਾ ਮੇਰੀ ਵੀ ਡੈਂਟਿੰਗ ਪੇਂਟਿੰਗ ਕਰਦੇ ਫਿਰ ਅਜੇ ਕੱਲ ਪਰਸੋਂ ਤਾਂ ਕਰਾ ਕੇ ਗਿਆ ਸੀ ਬਾਈ ਕਿਤੇ ਸ਼ਹਿਰ ਸ਼ੁਰ ਜਾਣਾ ਉਹ ਸ਼ਹਿਰ ਨਹੀਂ ਜਾਣਾ ਘਰੇ ਹੋਣਾ ਕਿਸੇ ਨੇ ਕੀ ਨੇ ਉਹ ਤੇਰੇ ਭਤੀਜੇ ਟੇਸ਼ਨ ਨੂੰ ਦੇਖਣ ਹੋਣਾ ਕਿਸੇ ਨੇ ਬਣਾ ਦੇ ਜਰਾ ਵਧਾਈਆਂ ਬਾਈ
फिर असि भी सवालिए नवे कपड़े कुपड़े बरात जान लई। ओ कपड़े ता नवे पालेगा बूथा ता हिल जाना पऊ ना तू पाला फिर टिच बटन वाला झग्गा। ओ टीटी आपां नूं इहने कदों लैके जाना बरात जा, आपां ता तैनूं पता देसी जे बंदे आ, ए आपां नूं नहीं लैके जांदा, ओ इह ता कल्ली जाके लै आऊगा। आहो ओ ताया छड यार करती गल है, ताया तेनू शर्म नहीं आती ऐसी गल करते हैं। तेरी चौकीदारी हेठा तो मैं जमया, तेरी चौकीदारी हेठा तो मेरा पुत जमया, मेरा तो सकाउन इस पिंड च मेरी मां भैन भरा सज्जन मीत सारे तुसी हो, वे हैगा और सिर्फ एक साले नाल रखी है, वह भी उन्होंने गाल कढ़न वास्ते मेरा फिर ढिड हौला हो जाता, और कोई हैगा और नाले आप कोई छोटी मोटी चीज है अपने दादे पड़दादे सोने दी इट्टां दा व्यापार करदे रहे हैं, केड़ी गल आपां उड़ा तुक्की देनी है व्याले दिन, हां नच के दिखा चल हस के जाइए चेहरा लै चाचा हस के जावा इश्क तेरे ने मैनूं कमली कीता भुल गए सारे सजे। ओए आ जा भाई हुण के हुणी लैके जावा गे इहनां नूं बरात, इत्थे ही ला लै डीजे लै जरा मेरीआं मुच्छां टैंट शैंट कर दे, तैनूं भाबी बणा के ही छड्डूंगा अज मैं, बन गया चल बन गया। हां चक ताया ਸੁਣਿਆ ਟੇਸ਼ਨ ਨੂੰ ਦੇਖਣ ਵਾਲਿਆਂ ਨੇ ਆਉਣਾ, ਉਹ ਮੁੰਡਾ ਬੜਾ ਲੱਠਾ, ਲੰਘਦੇ ਟੱਪਦੇ ਪੈਰੀ ਹੱਥ ਲਾਉਂਦਾ, ਜੋੜੀ ਫੱਬ ਜਾਊ ਪੱਤਾ ਗੇਰ ਭਾਈ ਬਣ ਗਿਆ ਗੱਬਰ, ਤੂੰ ਬਣ ਗਿਆ ਬਾਬੀ ਭਾਈ, ਬਾਬੀ ਬਣਾਤਾ ਕੁੜੇ ਮਿੰਦੋ ਨੀ, ਮੈਂ ਸੁਣਿਆ ਟੇਸ਼ਨ ਨੂੰ ਦੇਖਣ ਵਾਲਿਆਂ ਨੇ ਆਉਣਾ, ਸੱਚੀ ਸਾਹ ਖਾ ਸਾਹ ਲੱਗੇ, ਚਲ ਵਧੀਆ ਗੱਲ ਆ, ਘਰ ਪਰਿਵਾਰ ਸਾਂਭਣ ਵਾਲੀ ਕੋਈ ਆਜੂ, ਨੀ ਜਾਂਦੇ ਨੂੰ ਸਾਨੂੰ ਕੋਈ ਚਾਹ ਪਾਣੀ ਪੁੱਛਣ ਵਾਲੀ ਹੋਊਗੀ, ਨਹੀਂ ਨੀ ਮੇਰੇ ਤਾਂ ਆਪਦੇ ਮਨ ਸੀ ਵੀ ਆਪਣੀ ਭਤੀਜੀ ਦਾ ਸਾਹ ਟੇਸ਼ਨ ਨੂੰ ਕਰਾਉਂਦੀ, ਹੋਰ ਨੀ ਫੋਟ ਸਾਰਿਆਂ ਦੇ ਮਨ ਚ ਆਹੀ ਸੀ, ਨੀ ਚੱਲ ਕੋਈ ਨਾ ਹੁਣ ਆਪਾਂ ਸ਼ਹਿਰ ਜਾ ਕੇ ਮੂੰਹ ਧੋ ਕੇ ਆਵਾਂਗੇ ਬਿਊਟੀ ਪਾਰਲਰ ਤੋਂ, ਆਹੋ ਨੀ ਆਪਾਂ ਤਾਂ ਜਾਗੋ ਵੀ ਕੱਢਾਂਗੀਆਂ, ਨਾਲੇ ਆਪਾਂ ਤਾਂ ਗੋਹਾ ਕੂੜਾ ਸਾਜਰੇ ਹੀ ਕਰ ਲੈਣਾ, ਆਹੋ ਨੀ ਗੱਲ ਸੁਣ, ਹਾਂ ਆ ਲੱਡੂਆਂ ਜਲੇਬੀਆਂ ਵਾਲੇ ਕਮਰੇ ਚਾਬੀ ਮੈਂ ਆਪਣੇ ਕੋਲ ਰੱਖਣੀ ਜੇ ਫਿਰ ਨਾ ਕਿਉਂ, ਨੀ ਧਿਆਨ ਨਾਲ ਰੱਖੀ ਕਿਤੇ ਪਤਾ ਲੱਗੇ ਭਾਜੀ ਦੇਣ ਲੱਗੇ ਲੱਡੂ ਜਲੇਬੀਆਂ ਮੰਗਾਤੀਆਂ ਤੂੰ, ਆਪ ਪਹਿਲਾਂ ਸਾਰੀ ਖਤਮ ਕਰ ਦੇ, ਤੁਹਾਡੇ ਵਰਗੀ ਨਹੀਂ ਆ ਮੈਂ, ਮੈਨੂੰ ਲੱਗਦਾ ਚੱਕੇ ਦੀਆਂ ਗੋਲੀਆਂ ਡਿੱਗ ਪਈਆਂ, ਨਾ ਹੋਰ ਚੱਕੇ ਦੀ ਜੇਰ ਡਿੱਗਣੀ ਆ, ਤੂੰ ਵੇਖ ਲਈ ਪੈਂਚਰ ਵੀ ਜ਼ਰੂਰ ਹੋਊ, ਓਏ ਤੂੰ ਚਿਹੇਡਾਂ ਜਿਹੀਆਂ ਨਾ ਕਰ, ਛੇਤੀ ਕਰ ਮੈਂ ਮਾੜਾ ਖੇਤ ਜਾਇਆ ਮੈਂ, ਹੈ ਸਾਰੇ ਉਹ ਵੀ ਬੈਠੇ, ਜੇ ਨਾ ਹੋਇਆ ਤਾਂ ਕਰ ਦਿਆਂਗੇ ਜੈ ਮੁੰਦਰੀ ਵਾਲੇ ਟੀਟੀ ਦੀ, ਮੈਂ ਨਹੀਂ ਹੋ ਸਕਦਾ ਦਰਵਾਸਾ ਰੱਖ, ਟੇਸ਼ਨ ਦਾ ਵਿਆਹ ਨਹੀਂ ਹੋ ਸਕਦਾ, ਚੰਦ ਉਹ ਚੰਦ ਉਹ ਚੰਦ ਉਹ ਦੁਕਾਨ ਤੇ ਹੀ ਹੈ, ਨਾ ਹੋਰ ਮੈਂ ਪਾਰਕ 'ਚ ਸੈਰ ਕਰਨ ਗਿਆ ਹੋਇਆ ਤੇਰੇ ਸਾਹਮਣੇ ਤਾਂ ਬੈਠਾ, ਹਾਂ ਭੌਂਕ ਉਹ ਯਾਰ ਵਾਲ ਕਟਾਉਣੇ ਸੀ, ਉਹ ਕੱਟੇ ਜਾਣਗੇ ਹੋਰ ਇਹਨਾਂ ਤੇ ਕੁੰਡਲ ਪੈਣਗੇ, ਚੱਲ ਬੈਠ ਇੱਧਰ, ਆਹ ਚਾਦਰੇ ਦੀ ਬਣਾਈ ਆ, ਆ ਫੜ ਤੇ ਬਹਿ 10 ਮਿੰਟ, ਮੈਂ ਕਿਤੇ ਹੋ ਕੇ ਆਇਆ, ਉਹ ਟੀਟੀ ਉਹ ਸਾਈਕਲਾਂ ਦੇ ਡੰਗਰ ਡਾਕਟਰ, ਉਹ ਮੇਰੀ ਗੱਲ ਸੁਣ ਲਓ, ਮੇਰੇ ਦਿਲ ਦਾ ਕੀੜਾ ਵਧੀ ਜਾਂਦਾ, ਦਿਲ ਦੀ ਤਾਂ ਖੈਰ ਆ, ਮੈਨੂੰ ਇਹ ਵੀ ਤੇਰੇ ਢਿੱਡ ਦੀ ਧੜਕਣ ਨਾ ਕਿਤੇ ਵੱਧ ਜੇ, ਤੂੰ ਵੀ ਲੱਗਿਆ ਜਲੇ ਵਾਂਗੂ ਪਕਾਈ ਮਾਰਨ, ਮੇਰੀ ਗੱਲ ਸੁਣ, ਤੇਰੇ ਭਾ ਦਾ ਟੇਸ਼ਨ ਦਾ ਵਿਆਹ ਹੋ ਜੂਗਾ, ਉਹ ਵੀ ਸ਼ਹਿਰ ਵਾਲੀ ਕੁੜੀ ਦੇ ਨਾਲ, ਮੈਂ ਕਿਹਾ ਮਤਲਬ ਹੀ ਨਹੀਂ, ਜਦੋਂ ਕੁੜੀ ਦੇ ਪਿਓ ਨੇ ਇਹਨਾਂ ਸੋਨੇ ਦੀਆਂ ਇੱਟਾਂ ਦੇ ਵਪਾਰ ਕਰਨ ਵਾਲੇ ਦੀ ਕੱਚੀ ਹਵੇਲੀ ਦੇਖੀ ਨਾ, ਉਹ ਤਾਂ ਪੁੱਠੇ ਪੈਰੀ ਐਂ ਭੱਜੂ ਜਿਵੇਂ ਬਲਦ ਦੀ ਢੱਠ 'ਚ ਆਰ ਲੱਗੀ ਹੁੰਦੀ ਹੈ, ਨਾਲੇ ਇੱਧਰ ਮੈਂ ਤੈਨੂੰ ਇੱਕ ਅੰਦਰ ਦੀ ਗੱਲ ਦੱਸਾਂ, ਜੈਲੇ ਕੀ ਬੇਇੱਜ਼ਤੀ ਬਹੁਤ ਹੋਣੀ ਹੈ, ਤੈਨੂੰ ਅਖਬਾਰ ਦੀ ਗੱਲ ਦੱਸਾਂ, ਹਾਂ ਬੇਇੱਜ਼ਤੀ ਤੇਰੀ ਵੀ ਬਹੁਤ ਹੋਣੀ, ਪੁੱਠੇ ਪੈਰਾਂ ਵਾਲਾ ਡੰਡੀ ਬੈਲ ਦੀ ਦੁਕਾਨ 'ਤੇ ਨੈਸ਼ ਕਿਸੇ ਥਾਂ ਦਾ, ਚਲੋ ਚੱਲ ਹਾਰਨ ਵਰਗੇ ਨਾਲ ਆ, ਅਖੇ ਮੇਰੇ ਨਾਲ ਚੀ ਚੀ, ਸਵੇਰੇ ਸਵੇਰੇ ਆ ਜਾਂਦਾ ਭੈੜੀ ਬੂਥੀ ਤੇ ਭੈੜੇ ਕੰਮ, ਉਹ ਲੋਕ ਮਿੱਤਰੋ ਗੱਲ ਸੁਣੋ ਸੱਚ, ਹਾਂਜੀ ਬਾਈ, ਉਹ ਕੱਪੜੇ ਕੁਪੜੇ ਸਵਾਲੋ ਸਾਰੇ ਜਾਣੇ, ਕਿਉਂ ਉਹ ਜੱਲੇ ਨੇ ਜ਼ੋਰ ਦੇ ਕੇ ਕਿਹਾ ਸੀਗਾ ਬਾਈ ਕੀ ਵੀ ਆਪਣੇ ਟੇਸ਼ਨ ਦੀ ਬਰਾਤ ਜਾਣਾ ਸਾਰਿਆਂ ਨੇ ਆਪਾਂ, ਅੱਛਾ ਬਾਈ ਸਮਝੇ, ਠੀਕ ਹੈ ਵਧੀਆ ਸੱਚ ਸੱਚ ਕੇ ਜਾਣਾ, ਚੱਲਾਂਗੇ ਬਾਈ ਚੱਲਾਂਗੇ,
ओ की होगा साइकिल आ गलत मेरा पीछे कर शुक्र कर तैनू नहीं मारता मैं क्यों क्यों की ए तू पिंड चो पुछ की गल साइयां वधाइयां ला ओनू यार ते लड्डूआं वरी यार नू सुला भी नहीं मारी ओ गल की होगी ओ गल की होनी सारे पिंड च गल उड्डी पई आ वी तैनू देखण वालेयां ने आउणा यार मैं तां किसे नू दस्या भी नहीं होर तेरे बापू ने दस्ता बस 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 हुण मैं समझ गया ए मनियादी बापू जी वाले स्पीकर च होई आ अच्छा जी ते बापू दा मनियादी वाला रिक्शा साडी गली च क्यों नहीं आया ओ तेरा गुस्सा जायज आ भरावा नाले तैनू बापू दे सुभा दा पता ही आ चल तैनू सारी गल दसदा अजे तो साइकिल ही मारिया चाकू नहीं छंडता तेरी वक्त तू माड़ी जी ठंड रख चाकू अज जट गंडासे ते रख के रोटी खाऊगा बुढ़िए दस मेरे प्यो का कतल किने कीता सी रामदेव किसी ने कतल नहीं सी कीता ओ ता नशे वालियां गोलियां खांदा सी सुखना मिर्गी पै के मरिया वा काले हुण जेलदार गंडासे ते रख के रोटी खाऊ है अच्छा अच्छा ਇਹ ਗੱਲ ਸੀ ਤੇ ਹੋਰ ਕੀ ਉਸਤਾਦ ਟਾਈਮ ਸਿਰ ਪਹੁੰਚ ਗਏ ਆਪਾਂ ਉਹ ਟੇਸ਼ਨ ਨੇ ਹਰਪਾਤਾ ਵਧਾਈ ਹੋਵੇ ਉਹ ਟੇਸ਼ਨਾ ਵਧਾਈਆਂ ਹੋਣ ਵਿਆਹ ਦੀਆਂ ਉਹ ਖੈਰ ਹੋਵੇ ਪਰਬਾਂ ਦੀ ਉਹ ਕੋਠੇ ਉੱਤੇ ਮੋਰ ਮੁੰਡਾ ਜੰਮੇ ਹੋਰ ਅੱਛਾ ਗੱਲ ਇੱਥੋਂ ਤਾਈ ਵੀ ਪਹੁੰਚ ਗਈ ਤੇ ਹੋਰ ਉਹ ਗੱਲ ਤਾਂ ਬਹੁਤ ਦੂਰ ਤੱਕ ਪਹੁੰਚ ਗਈ ਉਹ ਮੈਂ ਤਾਂ ਤੇਰੇ ਵਿਆਹ ਵਾਸਤੇ ਕੁੜਤ ਪਜਾਮੇ ਦਾ ਰੰਗ ਵੀ ਸੋਚੀ ਬੈਠਾ ਸੋਚ ਲਿਆ ਰੰਗ ਵੱਡੇ ਨਿਸ਼ਾਨ ਚੀਨੇ ਇੱਕ ਅੱਖ ਨਾਲ ਸਿਰਫ ਨਿਸ਼ਾਨਾ ਲੱਗਦਾ ਰੰਗ ਨਹੀਂ ਸੋਚ ਹੁੰਦੇ ਓਏ ਜੇਲਦਾਰਾ ਓਏ ਵੱਡੇ ਬਦਮਾਸ਼ਾ ਓ ਨਿਕਲ ਬਾਹਰ ਓਏ ਨਿਕਲ ਬਾਹਰ ਵੱਡੇ ਬਦਮਾਸ਼ਾ ਹਾਏ ਹਾਏ ਅਗੇ ਪਿਛਲੀ ਵਾਰੀ ਕਹਿੰਦਾ ਮੈਂ ਲੀਲੇ ਰੰਗ ਦਾ ਕੁੜਤਾ ਪਜਾਮਾ ਸਵਾਣਾ ਏ ਤੇ ਜਦੋਂ ਅਗਲੇ ਦਿਨ ਪਾਇਆ ਤੇ ਖੱਟਾ ਭੁੱਖਾ ਵੀ ਲੱਗ ਜਾਂਦਾ ਉਹ ਤੇਰੇ ਯਾਰ ਕੁੱਕੂ ਗਿੱਲ ਨੂੰ ਗੁੱਗੂ ਗਿੱਲ ਦੀ ਕਸਰ ਆ ਗਈ ਲੋਕਾਂ ਚ ਮਰਿਆਂ ਦੀ ਆਉਂਦੀ ਆ ਇਹ ਪਤੰਦਰ ਚ ਜਿਉਂਦੇ ਬੰਦੇ ਦੀ ਕਸਰ ਆਈ ਜਾਂਦੀ ਆ ਚੱਲ ਕੋਈ ਨਾ ਮਾਰੇ ਫੂਕ ਆ ਜਾਦੇ ਕੰਨ ਚ ਚਲੋ ਹਾਕਮ ਬਾਬਾ ਜੀ ਓਏ ਮਾਂ ਦੀ ਬੁੱਕਲ ਚ ਸਿਰ ਚੱਕ ਕੇ ਬਾਹਰ ਤੇ ਨਿਕਲ ਲਿਆ ਆਪਣੇ ਬਦਮਾਸ਼ ਕੱਢ ਲੈ ਆਪਣੀਆਂ ਬੰਦੂਕੜੀਆਂ ਤੇ ਕੱਢ ਲੈ ਆਪਣੀਆਂ ਬਾਹਾਂ ਦੇਖ ਜ਼ੋਰ ਉਹਨਾਂ ਦੋਨਾਂ ਵਿੱਚ ਜ਼ਿਆਦਾ ਹੈ ਕਿ ਜੱਟ ਦੀ ਹੱਕ ਵਿੱਚ ਉਹ ਦਵਾ ਦਵ ਚੱਲ ਕਿਤੇ ਤੇਰੇ ਤੋਂ ਪਹਿਲਾਂ ਜੈਲਦਾਰ ਨਾ ਆ ਜੇ ਓ ਜੈਲਦਾਰ ਜਹਾਜ਼ ਤੇ ਆ ਜੂ ਸ਼ੁਕਰਿਆ ਵਾ ਟੇਸ਼ਨਾ ਤੂੰ ਆ ਗਿਆ ਆ ਵੇਖ ਇਹਨੂੰ ਅੱਜ ਫੇਰ ਆਦਮ ਬੋ ਕਰਦਾ ਉਦਾਂ ਹੀ ਨੇ ਤਾਈ ਓ ਜੈਲਦਾਰ ਨਿਕਲ ਬਾਹਰ ਗੁੱਗੂ ਗਿੱਲ ਸਾਹਿਬ ਦੀ ਫਿਲਮ ਲੱਗੀ ਆ ਜੱਟ ਬੁਆਇਜ਼ ਚੱਲੀਏ ਦੇਖਣ ਜੇ ਅਸੀਂ ਆਪਸ ਵਿੱਚ ਬੋਲਦੇ ਨਹੀਂ ਤੇ ਲੜਦੇ ਵੀ ਨਹੀਂ ਹਾਂ ਚੱਲ ਚੱਲੀਏ ਚੱਲ ਓਹੋ ਆ ਪਿਰਤਿਆ ਹੌਲੀ ਚਲਾ ਕਿੰਨੇ ਖੱਡੇ ਨੇ ਤੁਹਾਡੀ ਪਿੰਡ ਦੀ ਸੜਕ ਤੇ ਉਦੋਂ ਤਾਂ ਤੂੰ ਵੀ ਦੇਸੀ ਭਾਲਦੀ ਸੀ ਹੁਣ ਲੱਗਦਾ ਪਤਾ ਮੁੰਡਾ ਦੇਸੀ ਭਾਲਦੀ ਸੀ ਸੜਕਾਂ ਦਾ ਵਿਦੇਸ਼ੀ ਪਸੰਦ ਆ ਨਾ ਇੰਨੇ ਟੋਏ ਤਾਂ ਚੰਦ ਤੇ ਨਹੀਂ ਹੋਣੇ ਜਿੰਨੇ ਤੁਹਾਡੇ ਪਿੰਡ ਦੀ ਸੜਕ ਤੇ ਨੇ ਹੁਣ ਤਾਂ ਧੁਰ ਪਿੰਡ ਤੱਕ ਐਂ ਖੱਡਿਆਂ 'ਚ ਵੱਜਦੀ ਜਾਣੀ ਆ ਉਹ ਕਿਉਂ ਉਹ ਪਿੰਡ ਦੀ ਗ੍ਰਾਮ ਪੰਚਾਇਤ ਨੇ ਅੱਧਾ ਕਿਲੋਮੀਟਰ ਸੜਕ ਬਣਾਈ ਹੈ ਬਾਕੀ ਸਾਰੀ ਕੱਚੀ ਛੱਡਤੀ ਓ ਅੱਛਾ ਜਿੰਨੀ ਉਹ ਦੇਖ ਸਾਡੇ ਪਿੰਡ ਦੇ ਸਿਵੇ ਆ ਤੈਨੂੰ ਪਤਾ ਰਾਤ ਨੂੰ ਇੱਥੇ ਭੂਤ ਨੱਚਦੇ ਆ ਪਿਰਤਿਆ ਉਹ ਦੇਖ ਕਿਵੇਂ ਦੀਵੇ ਉੱਠੇ ਫਿਰਦੇ ਨੇ ਖਿੜਕੀ ਲੋਕ ਕਰ ਲੈ ਆਪਣੀ ਉਹ ਕੋਈ ਨਾ ਘਬਰਾ ਨਾ ਉਹ ਐਵੇਂ ਪਿੰਡ ਦੀ ਵਿਹਲੀ ਚਿੰਤਾ ਹੁਣ ਆਪਾਂ ਸਿੱਧਾ ਹੈਪੀ ਘਰੇ ਜਾਵਾਂਗੇ ਨਾ ਪਾਗਲ ਹੈ ਇਸ ਟਾਈਮ ਜਾਵਾਂਗੇ ਸਾਰੇ ਪਿੰਡ 'ਚ ਰੌਲਾ ਪੈ ਜੂ ਲੈ ਫੇਰ ਹੁਣ ਤੂੰ ਸਾਡੇ ਘਰੇ ਚੱਲ ਮੇਰੇ ਘਰਦਿਆਂ ਨੂੰ ਮਿਲ ਸਵੇਰੇ ਦੇ ਨੂੰ ਲੈ ਕੇ ਜਾਊਂਗਾ ਇੰਨੀ ਨੇੜੇ ਆ ਕੇ ਵੀ ਨਹੀਂ ਮਿਲ ਸਕਦੀ ਹਾਂ ਮੈਂ ਤਾਂ ਤੈਨੂੰ ਉਦੋਂ ਕਿਹਾ ਸੀ ਜਲਦੀ ਚੱਲ ਤੂੰ ਹੀ ਲੇਟ ਕਰਵਾਇਆ Thank you.
ਸ਼ਰਨ ਜੀ ਆ ਬੀਜੀ ਹੈਪੀ ਦਾ ਘਰ ਕਿਹੜਾ ਹੈ ਨਹੀਂ ਨਾਰ ਕੇ ਚਰਖੇ ਦਾ ਤਾਂ ਨਹੀਂ ਪੁੱਛਦੀ ਓ ਨਹੀਂ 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 ਮੇਰਾ ਮਤਲਬ ਸੀ ਟੇਸ਼ਨ ਦਾ ਘਰ ਨਹੀਂ ਆਪਣੇ ਟੇਸ਼ਨ ਦਾ ਪੁੱਛਦੀ ਜੀ ਨਹੀਂ ਉਹਦੀ ਤਾਂ ਰਿਸ਼ਤੇ ਦੀ ਗੱਲ ਚੱਲਦੀ ਹੈ ਨਹੀਂ ਉਹਨੂੰ ਤਾਂ ਦੇਖਣ ਵਾਲਿਆਂ ਨੇ ਨਹੀਂ ਆਉਣਾ ਸੀ ਨਹੀਂ ਹਾਂ ਨਹੀਂ ਕੁੜੇ ਗੁੱਡੀ ਭਲਾ ਜਦੋਂ ਸਾਡੇ ਟੇਸ਼ਨ ਦੇ ਰਿਸ਼ਤੇ ਦੀ ਗੱਲ ਚੱਲਦੀ ਆ ਤੂੰ ਕਿਤੇ ਉਹ ਹੱਥ ਨਹੀਂ शुक्र है कि तू आई है मैं सदके जावा मारी जावा आल सारे टब्बर नू पा के दुध च नींद दियां गोलियां पतीले मंगू मार के घर जांदी हुंदी है रब दा वास्ता ओए होणी दा टाइम बल्ले मथे वालिया कदे कोई चज दी गल भी कर लै कर झोटिया ओ झोटे नू तू मेरी पूछ टोरा पा के गया घर ही जाए अंदर ही कदाड़े मारी जाना वा जिदे पिरते के रिश्ता करांदे चलो ताई तुही करो काम करते इनू पीलन दो चाह पानी क्या हानू चाह वड़ दे चल नी मिंदो मोड़नी साडा ता अपना हजे बथेरा काम पिया हाँ। असी कोई वेले चल वे साडियां ता चाह पिंडा दी हजे गल्लां करन तो आही ता मैं कहंदा चलो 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 ओए सारा पिंड किधर तुरया फिरदा बस इत्थे आए सी आ जा तेरे ते अपने चरा बाद आया और लेंदा हुंदा घर खडूकी है सत श्री अकाल बह जा ओ बल्ले तेरे तू इत्थे बैठी प्रधान बनी उधर मैं तेनू सारे पिंड च लभदा लभदा आप गवाच गया क्यों बैठा ना मेरा आपदा घर है अब बिल्कुल घर ठीक है चुप कर वेखी जाना मैं और सब ठीक सब वधिया जी ए तोडे माता पिता जी नहीं आए अंकल मैं यूके च जम्मी पली हां मेरे डैड यूके विच बहुत वड्डे बिजनेसमैन ने मेरे जन्म तो कुछ साल बाद ही मम्मी डैडी अलग हो गए ना तो मैनू मां का प्यार मिलिया ना बाप का मेरे नालों तो कितने ज्यादा मेरे पापा अपने बिजनेस नाल प्यार करते ने अंकल मैं सोचती हाँ कि जिंदगी की हर लोड़ पैसा ही नहीं पूरी कर सकता पर एक गलती मेरे मम्मी डैडी ने की इसका नतीजा मैनू भुगतना पिया मैं कल्ली रह गई बस फिर किसी अंकल सब छड़ छड़ा के इंडिया चली आई अंकल मैनू लगता जो प्यार मैनू मेरे माँ बाप तो नहीं मिल सकिया वो मैनू मेरे जीवन साथी तो मिलेगा ते मैनू जीवन साथी चाहिदा है सच्चा साफ दिल ते दिखावे दी दुनिया तो कोहा दूर ते वो मैनू दिखिया हैप्पी विच ओ कोई गल नहीं ती है ਪੁੱਤ ਕਪੁੱਤ ਹੋ ਜਾਂਦੇ ਆ ਮਾਪੇ ਕਮਾਪੇ ਕਦੇ ਨਹੀਂ ਹੁੰਦੇ ਧੀਏ ਪਤਾ ਨਹੀਂ ਉਹਨਾਂ ਨੂੰ ਕਿੰਨੇ ਦੁੱਖ ਝੇਲਣੇ ਪਏ ਹੋਣਗੇ ਕਿੰਨੀਆਂ ਕੁ ਉਹਨਾਂ ਦੀਆਂ ਮਜਬੂਰੀਆਂ ਹੋਣਗੀਆਂ ਪੁੱਤਰ ਧੀਏ ਜੇ ਉੱਥੇ ਨੇ ਇੱਥੇ ਮੈਂ ਹੈਗਾ ਤੇਰਾ ਪਿਓ ਵੀ ਤੇ ਤੇਰੀ ਮਾਂ ਵੀ ਪੁੱਤਰ ਨਾ ਪੁੱਤ ਲੋੜਾ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਓਏ ਪੇ ਜਾ ਜਾ ਕੇ ਮੇਰੀ ਧੀ ਨੂੰ ਪਿੰਡ ਦਿਖਾ ਕੇ ਲਿਆ ਓਏ ਲੈ
ਇੱਥੇ ਦਿਖਾਉਣ ਨੂੰ ਹੈ ਕੀ ਹੈ ਬਾਪੂ? ਉਹ ਦਿਖਾਉਣ ਨੂੰ ਕੀ ਨਹੀਂ ਹੈਗਾ ਓਏ, ਪਿੰਡ ਦੀਆਂ ਮੜੀਆਂ ਦਿਖਾ, ਉਹ ਜਿੱਥੇ ਭੂਤ ਨੱਚਦੇ ਨੇ ਆਪਣੀ ਸੱਥ ਵਿਖਾ, ਓਏ ਆਪਣੇ ਪਿੰਡ ਦਾ ਬਾਜ਼ਾਰ ਵਿਖਾ। ਉਹ ਧੀਏ ਭਾਵੇਂ ਦੋ ਹੀ ਦੁਕਾਨਾਂ ਨੇ ਪਰ ਹੈਗੀਆਂ ਬੜੀਆਂ ਮਸ਼ਹੂਰ। ਆਹ ਬੱਲੇ ਬੱਲੇ ਹੋਈ ਹੈ, ਚੱਲ ਉੱਠ ਉੱਠ ਮੇਰਾ ਪੁੱਤ, ਆਇਆ ਉੱਠ ਹੁਣ ਉੱਠ, ਨਾਲੇ ਦਾ ਮਨ ਠੀਕ ਹੋਜੂ, ਚੱਲ ਪੁੱਤ। ਅੱਛਾ ਬਸ ਚੱਲ ਸਾਡਾ ਚੰਡੀਗੜ੍ਹ ਦੇਖ ਲੈ। ਚਾਚਾ ਕਿਵੇਂ ਲੱਗੀ ਕੁੜੀ? ਮੈਂ ਕਹਿੰਦਾ ਬੜੀ ਸੰਸਕਾਰਾਂ ਵਾਲੀ ਹੈ ਬਈ, ਜੋੜੀ ਬੜੀ ਪਿਆਰੀ ਹੈ। ਚਾਚਾ ਆਪਾਂ ਬਹਿੰਦੇ ਹਾਂ ਨਾਲੇ ਚਾਹ ਪੀਂਦੇ ਹਾਂ, ਨਾਲੇ ਤੈਨੂੰ ਸਾਰੀ ਗੱਲ ਦੱਸਦਾ ਅਸਲ ਕਹਾਣੀ ਕੀ ਹੈ। ਅਜੇ ਕਹਾਣੀ ਬਾਕੀ ਹੈ? ਹਾਂ ਬਾਕੀ ਹੈ। ਫਿਕਰ ਨਾ ਕਰ, ਮੈਂ ਹਾਈ ਸਪੀਡ ਵਾਲੀ ਚਾਹ ਬਣਾ ਕੇ ਲਿਆਉਣਾ ਤੇਰੇ ਲਈ, ਜਾਣਾ ਨਹੀਂ ਚੰਗਾ? ਠੀਕ ਹੈ ਦੱਸੀ। ਕੇਸ਼ਨ ਤੇਰੇ ਪਿੰਡ ਆ ਕੇ ਬਹੁਤ ਸਕੂਨ ਮਿਲਿਆ, ਦਸ ਕੁ ਦਿਨ ਤਾਂ ਹੋਰ ਰਹਿਣਾ ਬਣਦਾ ਹੈ। ਉਹ 10 ਦਿਨ, ਇੱਕ ਦਿਨ ਵੀ ਨਹੀਂ। ਕਿਉਂ? ਲੈ ਦੱਸ, ਕਮਲੀਏ ਵਿਆਹ ਤੋਂ ਪਹਿਲਾਂ ਥੋੜ੍ਹੀ ਸਹੁਰਿਆਂ ਦੇ ਪਿੰਡ ਰਹੀਦਾ? ਚੱਲ, ਅੱਜ ਮੈਨੂੰ ਮੇਰੇ ਸਾਰੇ ਸਵਾਲਾਂ ਦਾ ਜਵਾਬ ਮਿਲ ਗਿਆ। ਇਹੀ ਤਾਂ ਮੈਂ ਪੁੱਛਣਾ ਚਾਹੁੰਦੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਾਉਣ ਲਈ ਰਾਜ਼ੀ ਹੈ। ਉਹ ਕਹਦੇ ਹਾਂ, ਸੋਚਦਾ ਕੀ ਆ, ਦੁਨੀਆ ਨੇ ਤੇਰੇ ਇੱਕ ਦਿਨ ਦਾ ਪਿਆਰ ਨਹੀਂ ਬਖਸ਼ਿਆ, ਇਹ ਤਾਂ ਫਿਰ ਮਹੀਨੇ ਦੋ। ਉਹ ਮੈਂ ਵੀ ਹਾਂ ਹੀ ਕਰਨੀ ਸੀ। ਕੀ? ਨਹੀਂ ਕੁਛ ਨਹੀਂ ਕਮਲੀਏ, ਪਿਆਰ ਦੀ ਆਖਰੀ ਮੰਜ਼ਿਲ ਆਸ਼ਕਾਂ ਦਾ ਮਿਲਾਪ ਹੀ ਹੁੰਦਾ, ਨਾਲੇ ਉਹ ਲੋਕ ਕਰਮ ਵਾਲੇ ਹੁੰਦੇ ਆ ਜਿਨ੍ਹਾਂ ਦਾ ਇਹ ਸੁਪਨਾ ਸੱਚ ਹੁੰਦਾ। ਚੱਲ ਠੀਕ ਹੈ, ਮੈਂ ਵੀ ਪਾਪਾ ਨੂੰ ਇਸ ਬਾਰੇ ਦੱਸਤਾ ਸੀ, ਮੈਨੂੰ ਉਹਨਾਂ ਦੇ ਨੇਚਰ ਦਾ ਪਤਾ ਹੈ, ਉਹ ਆਉਣਗੇ 1-2 ਦਿਨ ਪਹਿਲਾਂ ਤੇ ਪਹੁੰਚਣਗੇ ਵੀ ਸਿੱਧਾ ਵਿਆਹ ਤੇ। ਜਿੰਨੀ, ਜੇ ਤੇਰੇ ਪਾਪਾ ਨਾ ਮੰਨੇ ਫਿਰ? ਓਹੋ, ਉਹਦੀ ਟੈਨਸ਼ਨ ਤੋਂ ਛੱਡ ਦੇ। ਹਾਂ, ਪਰ ਇੰਤਜ਼ਾਮ ਤੈਨੂੰ ਤੇ ਪਿੜਤੇ ਨੂੰ ਹੀ ਕਰਾਉਣੇ ਪੈਣੇ ਆ ਸਾਰੇ। ਕਹਿੰਦੇ ਜਾਨ ਆਊ ਚਿੱਟੀਆਂ ਗੱਡੀਆਂ ਤੇ। ਚੱਲ ਠੀਕ ਆ, ਜਾਨ ਆਊ ਚਿੱਟੀਆਂ ਗੱਡੀਆਂ ਤੇ। ਵਿਆਹ ਹੋਊ ਪੈਲਸ ਚ। ਵਿਆਹ ਹੋਊਗਾ ਪੈਲਸ ਚ। ਕਿਆ ਬਾਤ, ਵੈਰੀ ਗੁੱਡ। ਉਹ ਜਨਤਾਪੁਰੇ ਦੇ ਟੇਸ਼ਨ ਦਾ ਵਿਆਹ ਮਾੜੀ ਮੋਟੀ ਗੱਲ ਆ, ਨਾਲੇ ਤੁਹਾਡੇ ਦਾਦੇ ਪੜਦਾਦੇ ਸੋਨੇ ਦੀਆਂ ਇੱਟਾਂ ਦਾ ਵਪਾਰ ਕਰਦੇ ਰਹੇ ਆ। ਜਨਤਾਪੁਰੇ ਦੇ ਟੇਸ਼ਨ ਦਾ ਵਿਆਹ ਮਾੜੀ ਮੋਟੀ ਗੱਲ ਥੋੜੀ ਆ, ਨਾਲੇ ਮੇਰੇ ਦਾਦੇ ਪੜਦਾਦੇ ਸੋਨੇ ਦੀਆਂ ਇੱਟਾਂ ਦਾ ਵਪਾਰ ਕਰਦੇ ਰਹੇ। ਉਹ ਫੁਕਰੀ ਜ਼ਿਆਦਾ ਤਾਂ ਨਹੀਂ ਮਾਰਤੀ? ਉਹ ਮਾਰਤੀ ਤਾਂ ਮਾਰਤੀ। ਉਧਰ ਕਿੱਧਰ ਚੱਕੀ ਜਾਣਾ? ਨਹੀਂ ਬਸ ਕੁਛ ਨਹੀਂ। ਜਾਣ ਨੂੰ ਜੀ ਤਾਂ ਨਹੀਂ ਕਰਦਾ ਪਰ ਜਾਣਾ ਪੈਣਾ। ਹਾਂ ਸੱਚ, ਮੈਂ ਤੇਰੇ ਲਈ ਮੋਬਾਈਲ ਲਿਆਈ ਸੀ। ਉਹ ਮੋਬਾਈਲ ਕੀ ਕਰਨਾ, ਇੱਥੇ ਕਿਹੜਾ ਰੇਂਜ ਆਉਂਦੀ ਆ? ਓਹੋ, ਰੇਂਜ ਰੂੰਜ ਲੱਭ ਕੇ ਫੋਨ ਕਰ ਲਿਆ ਕਰ। ਚੱਲ ਠੀਕ ਆ,
ਚੱਲੀ ਹੁਣ ਬਾਪੂ ਹੁਣੀ ਡੀਕਦੇ ਹੋਣੇ ਆ। ਚੱਲ ਆਈ ਲਵ ਯੂ। ਮੈਂ ਵੀ ਤੈਨੂੰ ਬਹੁਤ ਪਿਆਰ ਕਰਦਾ। ਬਾਪੂ ਪਿਓ ਦਾ ਇੰਗਲੈਂਡ ਆ, ਇੱਥੇ ਇਕੱਲੀ ਰਹਿੰਦੀ ਆ, ਸਾਰੀ ਜ਼ਿੰਮੇਵਾਰੀ ਆਪਾਂ ਨੂੰ ਹੀ ਉੱਠਣੀ ਪੈਣੀ ਆ। ਉਹ ਫੇਰ ਕੀ ਹੋ ਗਿਆ, ਇਹ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ। ਔਰ ਜਿੱਥੇ ਮੈਂ ਪੁੱਤ ਵਿਆਹਣਾ ਸੀ ਉੱਥੇ ਨਾਲ ਨਾਲ ਮੈਂ ਧੀ ਵੀ ਵਿਆਹ ਲਿਆਉਂਗਾ। ਹੈਂ ਤੇ ਨਾਲੇ ਪੈਸੇ ਧੇਲੇ ਦਾ ਕਿਵੇਂ ਕਰਨਾ ਫਿਰ? ਓਏ ਤੂੰ ਪੈਸੇ ਧੇਲੇ ਦੀ ਫਿਕਰ ਨਾ ਕਰਿਆ ਕਰ, ਜਦ ਤੂੰ ਜੰਮਿਆ ਸੀ ਨਾ ਤੇਰੇ ਨਾਂ ਦੇ ਉਦੋਂ ਮੈਂ ਪੈਸੇ ਜਮ੍ਹਾਂ ਕਰਾਉਣਾ। ਹਾਂ ਬਾਬਾ ਸਾਰੇ ਹੋ ਗਏ ਹੋਣੇ, ਗੱਲ ਹੀ ਕੋਈ ਨੀ, ਨਾਲੇ ਗੱਲ ਸੁਣ। ਆਏ ਆਪਣੇ ਦਾਦੇ ਪੜਦਾਦੇ ਸੋਨੇ ਦੀ ਇੱਟਾਂ ਦਾ ਵਪਾਰ ਕਰਦਾ ਰਿਹਾ, ਆਪਾਂ ਕੋਈ ਛੋਟੀ ਮੋਟੀ ਚੀਜ਼ ਆ? ਇਹੋ ਜਿਹਾ ਗੱਜ ਵੱਜ ਕੇ ਵਿਆਹ ਕਰੂੰਗਾ ਤੇਰਾ ਵੀ ਪੈਲਸ ਦੇ ਵਿੱਚ ਵੇਖੀ ਚੱਲ ਤੂੰ। ਹਾਂ ਮੈਂ ਕਿਹਾ ਸੀ ਬਾਪੂ, ਠੀਕ ਹੀ ਕਿਹਾ ਸੀ, ਸਹੀ ਕਿਹਾ ਸੀ ਪੁੱਤਰ। ਤੇਰੀ ਮਾਂ ਜਾਣ ਲੱਗੀ ਕਹਿੰਦੀ ਸੀ ਹੀਰੇ ਵਰਗਾ ਪੁੱਤ ਹੈ ਮੇਰਾ, ਇਹਦੀ ਕੋਈ ਗੱਲ ਨਾ ਮੋੜੀ। ਬਾਪੂ ਜਿਵੇਂ ਤੂੰ ਖੁਸ਼ ਹੈ ਪੁੱਤਰ, ਮੈਂ ਉਵੇਂ ਖੁਸ਼ ਹਾਂ। ਬਸ ਕਰ ਯਾਰ, ਮੈਂ ਉਹਦੇ ਦੁੱਖ ਨਹੀਂ ਵੰਡਾ ਸਕਿਆ ਪੁੱਤਰ। ਮੈਂ ਹੈਗਾ ਨਾ ਆਪਦਾ ਵਿਆਹ ਹੋਇਆ ਨੀ ਤਾਂ ਹੀ ਤੂੰ ਦੂਜਿਆਂ ਨੂੰ ਦੇਖ ਕੇ ਝੁਰਦਾ। ਉਹ ਤਾਂ ਹੀ ਨੀ ਕਰਵਾਇਆ, ਨਹੀਂ ਮੈਨੂੰ ਕਿਹੜਾ ਰਿਸ਼ਤੇ ਘੱਟ ਆਉਂਦੇ ਸੀ। ਮੈਂ ਤਾਂ ਨੀ ਮੰਨਦਾ। ਤੇਰੇ ਮੰਨਣ ਨਾਲ ਕੀ ਹੈ? ਹੈ ਪਤਾ ਤਾਂ ਉਦੋਂ ਲੱਗੂ ਜਦੋਂ ਮੁੰਡਾ ਉਹ ਗੀਤ ਗਾਉਂਦਾ ਫਿਰਦਾ ਹੋਇਆ, ਆਖੇ ਕੁੜੀ ਲੁੱਟ ਪੁੱਟ ਕੇ ਲੈ ਗਈ ਉਹ ਸਾਡਾ ਕੰਮ ਟਰੱਕਾਂ ਦਾ। ਜਾਓ ਲਾਹੋ ਪਵਣੇ ਕੱਟੇ ਦੂਰ ਦੂਰ, ਉਹ ਦੂਰ ਦੂਰ ਹੋ ਜਾਓ ਸਾਲੇ, ਆਪਾਂ ਜੰਗਲ ਪਾਣੀ ਆਇਆ, ਖੋ ਖੋ ਖੇਡਣ ਥੋੜੀ ਆਇਆ। ਬਸ ਹੁਣ ਤੂੰ ਛੇਤੀ ਇੰਤਜ਼ਾਮ ਕਰ ਲੈ, ਡੈਡ ਸਿਰਫ ਇੱਕ ਦਿਨ ਲਈ ਆਉਣਗੇ। ਓ ਨਹੀਂ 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 ਨਹੀਂ, ਇਹ ਜੀ ਤਾਂ ਦੈਨੀ ਬਹੁਤ ਥੋੜੇ ਲੱਗੇ। ਇੰਨੀ ਛੇਤੀ ਸਾਰਾ ਇੰਤਜ਼ਾਮ ਕਿਵੇਂ ਹੋਊਗਾ? ਲੈ ਉਦੋਂ ਤਾਂ ਬੜੀਆਂ ਫੜੀਆਂ ਮਾਰਦਾ ਸੀ, ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਤੇ ਹੁਣ ਹੁਣ ਕੀ ਹੋਇਆ? ਮੈਂ ਥੋੜੀ ਯਾਰ, ਉਹ ਤਾਂ ਚੁੰਬਕ ਕਹਿੰਦਾ ਸੀ, ਜ਼ਰੂਰੀ ਨਹੀਂ ਹੁੰਦਾ ਹਰੇਕ ਵਾਰੀ ਯਾਰ ਪਾਰ ਹੀ ਲਵਾ ਦੇਣ, ਕਈ ਵਾਰੀ ਸਾਲੇ ਪੁੱਠਾ ਵੀ ਮਰਵਾ ਦਿੰਦੇ ਆ। ਕੀ ਗੁਣ ਗੁਣ ਕਰੀ ਜਾਣਾ? ਉਹ ਕੁਛ ਨੀ ਕੁਛ ਨੀ, ਇੱਥੇ ਰੇਂਜ ਘੱਟ ਆ। ਟੇਸ਼ਨ ਮੈਨੂੰ ਨੀ ਪਤਾ, ਤੂੰ ਜੋ ਮਰਜ਼ੀ ਕਰ, ਹੁਣ ਮੈਂ ਹੋਰ ਨਹੀਂ ਰਹਿ ਸਕਦੀ। ਹਾਂ ਲੈ ਪਿਰਤਾ ਵੀ ਆ ਗਿਆ, ਕਰ ਲੈ ਗੱਲ, ਅਸੀਂ ਦੋਵੇਂ ਦਾ ਪੀਜ਼ਾ ਖਾਣ ਲੱਗੀਆਂ। ਟੇਸ਼ਨ ਟੇਸ਼ਨ, ਹੈਲੋ, ਉਹ ਕਿਵੇਂ ਆ? ਉਹ ਵਧਾਈਆਂ ਹੋਣ ਤੈਨੂੰ ਵੀ, ਪਤੰਦਰੋਂ ਮੇਰੇ ਪੇਪਰਾਂ 'ਚ ਵਿਆਹ ਰੱਖ ਲਿਆ। ਜਿੰਨੀ ਨੂੰ ਪੁੱਛ। ਚੱਲ ਕੋਈ ਨੀ, ਯਾਰੀ ਪਿੱਛੇ ਇੱਕ ਸਬਲੀ ਆਜੂ, ਫਿਰ ਕੀ ਹੋ ਗਿਆ? ਨਾਲੇ ਗੱਲ ਸੁਣ, ਸ਼ਹਿਰ ਕੋਈ ਕੰਮ ਕਾਰ ਹੋਇਆ ਮੈਨੂੰ ਦੱਸ ਦੀ। ਕੰਮ ਕੰਮ ਵਾਧੂ, ਤੈਨੂੰ ਸੋਚ ਕੇ ਦੱਸਦਾ। ਬੰਦੇ ਨੂੰ ਪਹਿਲਾਂ ਸੋਚਣਾ ਚਾਹੀਦਾ ਬੋਲਣ ਤੋਂ, ਨਾਲੇ ਉਹ ਵੀ 100 ਵਾਰੀ। ਤੇਰੇ ਮੈਂ ਅੱਟ ਮਾਰਨੀ ਹੈ ਹੀ ਨੀ, ਟੈਨਸ਼ਨ ਨੀ ਲੈਣੀ, ਉਸਤਾਦ ਫੁਕਰੀਆਂ ਮਾਰਨ ਲਈ ਬਣੀਆਂ ਤੇ ਆਪਾਂ ਫੁਕਰੀਆਂ ਮਾਰ ਮਾਰ ਕੇ ਦੁਨੀਆਂ 'ਚੋਂ ਖਤਮ ਹੀ ਕਰ ਦੇਣੀ, ਤਾਂ ਕਿ ਕੱਲੋਂ ਕੋਈ ਮਾਰ ਹੀ ਨਾ ਸਕੇ। ਮਜ਼ਾਕ ਨਾ ਕਰ। ਹਾਂ ਦੱਸ ਵੀਰੇ, ਪੈਲਸ ਪੁਲਿਸ ਦਾ ਕਿਵੇਂ ਕਰਨਾ? ਬੋਝ ਨਹੀਂ ਮੰਨਣਾ, ਕੋਟ ਵਾਲਾ ਨੱਥਾ ਆਪਣਾ ਚੇਲਾ, ਉਹਨੂੰ ਕਹਿ ਕੇ ਚੋਟਕੀ 'ਚ ਬੁੱਕ ਕਰਾ ਦਿਆਂਗੇ। ਕਈ ਨੰਬਰ ਨੱਥਿਆ ਤੇਰੇ ਜਿੱਡਾ ਮੁੰਡਾ, ਸਾਲਿਆ ਨੱਥਾ ਤੇਰਾ ਚੇਲਾ ਕਿਵੇਂ ਹੋਇਆ? ਤੂੰ ਅੰਬ ਖਾ, ਗਿੜਕਾ ਨਾ ਗਿਣ। ਬਸ ਤੂੰ ਪੈਲਸ ਦਾ ਤੇ ਗੱਡੀਆਂ ਦਾ ਦੇਖ ਲਈ, ਬਾਕੀ ਮੈਂ ਆਪੇ ਸਾਂਭ ਲੂ। ਅੱਛਾ ਜੀ, ਪਿੱਛੇ ਕੀ ਰਹਿ ਗਿਆ ਬਤਾਊ? ਨਾਲੇ ਆ ਮੋਬਾਈਲ ਜਾ ਦੇ ਦੀ, ਟੌਰ ਜੀ ਬਣ ਜਾਂਦੀ ਥੋੜੀ ਜੀ, ਬੰਦਾ ਘੈਂਟ ਲੱਗਦਾ। ਲੈ ਜਾ ਲੈ ਜਾ, ਵੈਸੇ ਤੂੰ ਮੋਬਾਈਲ ਤੋਂ ਬਿਨਾਂ ਵੀ ਘੈਂਟ ਹੀ ਲੱਗਦਾ। ਯਾ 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 ਯਾ,
ਸੱਜਲੀਏ ਕੰਮ ਬਹੁਤ ਆ ਤੂੰ ਤਾਂ ਵਿਹਲਾ ਵਾਹ ਫਿਰ ਵਿਹਲਾ ਫੁੱਲਾ ਮੈਂ ਕੋਈ ਨਹੀਂ ਵੀਰੇ ਸਵੇਰੇ ਸਦਿਆਂ ਉੱਠਣਾ ਪੈਣਾ ਅੱਛਾ ਨਹਾਉਣਾ ਪੈਣਾ चुगलियां करदा मैनूं पता लगदा शाम नूं साडी सेहड़ी बहुत तगड़ी है पता क्यों हां साडे दादे परदादे सोने दे टट्टे दा व्यापार करदे रहे है ते ओटा भी ना अताए दे रेडियो जिड्डी जिड्डियां हुंदियां सी हां महल उहनां दा पाया ना तुसीं आहो पाया मैनू ए नी समझ आउंदी मशीन लियाओगे कित्थों ओ जैतो वाला तारी नी हैगा ओदे घरे पई है मैं आप वेखी नाले चलदी आ ओ चल कोई नी ताया तेरी तमन्ना जरूर पूरी कर दांगे जे ब्याह तेने ना मिली तेरे भोग ते जरूर लावांगे फिर सुनी जाई सेवे च पैमा मस्ती किते गाने वीरे भाजी हैलो उस्ताद जी चाती हां वैदा चार्जर ता मैं इत्थे ही भुल गया ओ यार चार्जर छड़ तू दस काम होया कि नहीं होया काम की होना किसे चंगे बंदे दी सलाह ले लई दी हुंदी चाचे ताई नूं पुछ लईदा हुंदा ओ पंडित पुंडित नूं ही पुछ लैंदे गल की होगी वाह तेरे गल वीरे सनखे बंदे दी सलाह ना लैण दा आही नतीजा ओ भरावा गल तां दस दे की होगी गल ए है वी उस दिन पैलेस तां की साहा बहुत भारा बैंड बजे वाले भी नहीं मिलदे मेरा व्याह उस्ताद जी उठो बेहोश ना होवो मैं सारा इंतजाम करके सुनो फिर पैलेस च सवेरे व्याह रात नू व्याह विचाले तीन घंटे फ्री है अपनी स्कीम उदो लाउने है हाँ। रही गल गड्डियां दी ओ थोड़े कर्मा नू सवेर वाले ने चिटिंगे अच्छा उन्हां दी बराज चाके पैलेस च छड के अपनी बराज चक लैणगे अपनी बराज छड के उन्हां दी बराज चक के उन्हां दी बराज छड के फिर अपनी बराज चक के छड देणगे मनदे आ ਮੰਨਣ ਤੋਂ ਬਿਨਾਂ ਕੋਈ ਹੱਲ ਵੀ ਨਹੀਂ ਨਾਲੇ ਅੱਜ ਕੱਲ੍ਹ ਚੋਰੇ ਚੇਲੇ ਉਸਤਾਦਾਂ ਤੇ ਭਾਰੂ ਪਏ ਹੋਏ ਅੱਛਾ ਜੀ ਹਾਏ ਕਿੱਧਰ ਰਹੀ ਸ਼ਾਪਿੰਗ ਵਧੀਆ ਦਿਖਾ ਤਾਂ ਬਾਕੀ ਦਾ ਸਮਾਨ ਪ੍ਰਿਤਪਾਲ ਲੈ ਕੇ ਆਉਂਦਾ ਅੱਛਾ ਠੀਕ ਹੈ ਬੇ ਖੱਬੇ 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 ਜ਼ਿਆਦੇ ਹੋ ਗਿਆ ਥੋੜਾ ਸੱਜੇ ਹੋ ਸੱਜੇ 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 ਉਹ ਪਹਿਲਾਂ ਤਾਂ ਥੱਲੇ ਰੇਂਜ ਆਉਂਦੀ ਸੀ ਫਿਰ ਮੋਢਿਆਂ ਤੇ ਚੜ ਕੇ ਆਉਣ ਲੱਗ ਗਈ ਕੱਲ ਨੂੰ ਮੈਨੂੰ ਲੱਗਦਾ ਕੁਕੂ ਕੱਲ ਨੂੰ ਲਿਆ ਕੇ ਚੜਾਉਣਾ ਪੈਣਾ ਆ ਗਈ ਆ ਗਈ ਆ ਗਈ ਆ ਗਈ ਆ ਗਈ ਆ ਗਈ चुप हेलो हेलो मेरी जान की हाल है ओ तू इन आराम ना गल कर छेती गल सुन स्टेशन थोड़ा उच्ची बोल तेरी आवाज नहीं आ रही रेंज काट रही है ओ रेंज गई हड्डियां चक हड्डियां ओ यार मैं बस तू गल सुन उस दिन दा साहा बहुत भारी है ना पैलेस मिलदा ना गड्डियां हड्डियां चक ओहो मेनू कुछ नहीं पता वेख तू ही ये सब करना व्याह उसे दिन ही होना चाहिए नहीं तो मैं कुछ खा के मर जाना यार तू एहो जी गल ना कर ब्याह उसे दिन ही होगा बस तू मेरा साथ ही अड्डियां चक हाय मेरे टेशना मैं ता तेरा साथ सारी जिंदगी दूं ओ गया चल ठीक है बाय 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 चंगा तेरी टमार नहीं मैं बस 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 रुक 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 ओ आ गया घर यार एक मिनट खड़ मैं बंदे लेके आना ओ वेलड़ो जियो अब बंजे चुके लिया इधर बस आ गया जल्दी कर यार
ਬਾਲ ਚਮਕਦੇ ਤੇ ਬੜੇ ਮਹਾਰਾਜੇ ਭੂਪੇ ਦੇ ਹਲੇ ਵਿਆਹ ਤਾਂ ਹੁਣ ਦਿਓ ਜੇ ਆਪਦੇ ਵਾਲੇ ਨਾ ਪੱਟੇਗੇ ਤਾਂ ਮੇਰਾ ਨਾਮ ਮਿਟਾ ਦਿਓ ਤੇਰਾ ਬਹੁਤ ਔਖਾ ਹੋ ਜਾਣਾ ਨਾਲੇ ਥੋੜੀ ਤੂੰ ਗੱਲ ਲੁਕੋ ਹੁਣ ਤਾਂ ਰਲ ਮਿਲ ਕੇ ਸਾਂਭਣਾ ਪੈਣਾ ਉਹ ਚੱਲ ਕੋਈ ਨੀ ਤੁਸੀਂ ਇਧਰੋਂ ਸਾਂਭੋ ਉਧਰੋਂ ਸਾਰਾ ਕੁਝ ਮੈਂ ਆਪੇ ਸਾਂਭ ਲੂ ਹੁਣ ਤਾਂ ਤੁਹਾਡੇ ਸਿਰ ਤੇ ਨਾਲੇ ਜਿੰਨੀ ਨਾਲ ਵੀ ਮੇਰੀ ਗੱਲ ਹੋ ਗਈ ਸੀ ਬਸ ਤੂੰ ਉਧਰੋਂ ਸਾਂਭ ਲਈ ਇਧਰੋਂ ਅਸੀਂ ਆਪੇ ਦੇਖ ਲਾਂਗੇ ਹਾਂ ਸਹੀ ਆ ਉਸਤਾਦ ਸਾਹਿਬ ਸਾਂਭ ਲਾਂਗੇ ਤੂੰ ਇਹਦਾ ਦੱਸ ਵੀ ਆ ਗੂਠੇ ਜਿਹੜਾ ਕੀ ਚੱਕਰ ਹੁੰਦਾ ਇਹਨੂੰ ਦੱਸ ਕਿ ਤੇਰੇ ਗੂਠੇ ਨਾਲ ਹੀ ਚੱਲੂ ਇਹ ਤੇਰੇ ਗੂਠੇ ਨਾਲ ਹੀ ਚੱਲਣਾ ਅੰਗੂਠਾ ਹੀ ਮੇਰਾ ਹੀ ਲੱਗਦਾ ਇਹਨੂੰ ਸਲੋਸ਼ਨ ਲਾ ਕੇ ਚੰਦੂ ਉਹ ਬੋਲਿਆ ਉਹ ਚੰਦੂ
ਟਰੰਕ ਚ ਬਹੂ ਦੇ ਕੱਪੜੇ ਆ ਹੋਰ ਯਾਰ ਮੈਨੂੰ ਤਾਂ ਬਹੁਤ ਭੁੱਖ ਲੱਗੀ ਆ ਯਾਰ ਉਹ ਭੁੱਖ ਦਿਆ ਲੱਗਦਿਆ ਮੈਂ ਕਿਹਾ ਇਹਨੂੰ ਤਾਂ ਲੈ ਲਾ ਹਾਂ ਪੌਂਕ ਮੈਂ ਕਿਹਾ ਟਰੰਕ ਚ ਬਹੂ ਦੇ ਕੱਪੜੇ ਆ ਨਾ ਹੋਰ ਟਰੰਕ ਚ ਸਰੋਂ ਦਾ ਤੇਲ ਪਾਈ ਦਾ ਚੱਲ ਚਲੀਏ ਘੋੜਾ ਬੱਦਲ ਕਿਸੇ ਥਾਂ ਦਾ ਮੈਨੂੰ ਲੱਗਦਾ ਅੱਜ ਮੁੰਡੇ ਦੀ ਨਹਾਈ ਧੋਈ ਹੋ ਗਈ ਹੈ ਬੜੀਆਂ ਰਣਕਾਂ ਲੱਗੀਆਂ ਬਈ ਆ ਭਰਜਾਈ ਓਏ ਇਹਨੂੰ ਲੈ ਕੇ ਆ ਜਾਓ ਬਰਾਤ ਲੇਟ ਹੁੰਦੀ ਆ ਮੈਂ ਅੱਜ ਤਾਂ ਤੂੰ ਹੀ ਅੱਗ ਲਾਈ ਜਾਨੀ ਕੀ ਬਾਤ ਹੈ ਹਾਏ ਹਾਏ ਸਰਵਾਲੇ ਦੇ ਵੀ ਪਾ ਦੋ ਆ ਜਾ ਨੀ ਛਿੰਦੋ ਪਾਈਏ ਨੀ ਮੋਰਨੀ ਤੂੰ ਹੀ ਪਾ ਦੇ ਉਹਦੀ ਤੇ ਵਿਚਾਰੇ ਦੀ ਅੱਗੇ ਇੱਕ ਅੱਖ ਹੈ ਨੀ ਏਦਾਂ ਕਰ ਦੂਜੇ ਬੰਨੇ ਅੱਖ ਵਾ ਦੇ ਬਰੋਬਰ ਕਰ ਦੇ ਸਰਵਾਲਾ ਪੂਰਾ ਹੋ ਜੂ ਲੈ ਵੇ ਪਵਾਲੇ ਭਾਬੀ ਮੋਰਨੀ ਇਹ ਟਾਈਮ ਕਿੰਨਾ ਹੋਇਆ 2:30 ਵਜੇ ਆ ਉਹ ਭਾਬੀ ਇੱਧਰ ਨਾ 2:30 ਵਜਾ ਦੀ ਮੇਰੇ ਮੈਂ ਤੇਰੇ ਤੋਂ ਪਹਿਲਾਂ 2:30 ਵਜੇ ਆ ਹੁਣ ਤਾਂ ਪੌਣਾ ਵੱਜਣਾ ਲੈ ਮੂੰਹ ਮਿੱਠਾ ਕਰਾਓ ਨੀ ਚਲ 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 ਆਉਂਦਾ ਵੀ ਕਰਾ ਦੇ ਮਰੇ ਫੋਟੋ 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 ਲੈ ਨੀ ਪੂਰੀ ਗੁਲਾਬ ਜਾਮਣ ਪਾ ਦੇ ਉਹਦੇ ਮੂੰਹ 'ਚ ਆਲੇ ਜੱਟਾ ਮੂੰਹ ਖੋਲਦਾ ਵਾ ਓਏ ਚੁੰਬਕ ਹੈਲੋ ਓ ਸੁਰੇਸ਼ ਓ ਮਿਠਨ ਚੱਕਰਵਰਤੀ ਇੱਥੇ ਖੜਾ ਦੰਦ ਕੱਢੀ ਜਾਣਾ ਇਧਰ ਕੀ ਹੋ ਗਿਆ ਸਾਲੇ ਉੱਥੇ ਹਰ ਤਾਂ ਕਿਰਾਈ ਜਾਂਦੇ ਜਿਵੇਂ ਬਾਹਰ ਮਰਸਡੀ ਖੜੀ ਹੋਵੇ ਗੱਡੀਆਂ ਕਿੱਥੇ ਤੂੰ ਆ ਮੈਨੂੰ ਸੇਵ ਜੇ ਵਾਲਾ ਦੇ ਫੋਨ ਮੈਂ ਹੁਣੇ ਪਤਾ ਕਰ ਲੈਣਾ ਵੀ ਕਿੱਥੇ ਆ ਕੇ ਡਰਾਈਵਰ ਦਾ ਨੰਬਰ ਮੇਰੇ ਕੋਲ ਹੈਗਾ ਹੈ ਵੱਡਾ ਇੰਤਜ਼ਾਮ ਕਰਨ ਵਾਲਾ ਉਹ ਭਾਈ ਛੇਤੀ ਕਰੋ ਜਾਂਦਾ ਨੂੰ ਪਕੌੜੇ ਵੀ ਠੰਡੇ ਹੋ ਜਾਣੇ ਛੇਤੀ ਕਰੋ ਚਲੋ ਵੀ ਚਲੋ ਚਲ ਯਾਰ ਇੱਜਾ ਹੁਣ ਤਾਂ ਬਹੁਤ ਚਲੋ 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 ਆ ਵੀ ਮਿਲਿਓ ਆ ਅੱਧੇ ਜੇ ਸੇਵ ਵਾਲਾ ਕਾਹਦਾ ਫੋਨ ਦੇ ਗਈ ਉਹ ਛੇਤੀ ਇਹਦਾ ਮੈਨੂੰ ਮਹੀਨਾ ਹੋ ਗਿਆ ਪਤਾ ਵੀ ਨਹੀਂ ਲੱਗਦਾ ਪਿੰਦਾ ਡਰਾਈਵਰ ਹੈਲੋ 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 ਕੇਲ ਸਾਹਿਬ ਸਿੱਧੇ ਖੜੇ ਰਹੋ ਕੇਲਾ ਤੋਂ ਹੈਲੋ ਹੈਲੋ ਹਾਂਜੀ ਹਾਂਜੀ ਡਰਾਈਵਰ ਸਾਹਿਬ ਹੈਲੋ ਉਹ ਗੱਡੀਆਂ ਨਹੀਂ ਆਈਆਂ ਕਿੰਨਾ ਕੁ ਟਾਈਮ ਲੱਗੂਗਾ ਉਹ ਟਾਈਮ ਉਹ ਮੈਨੂੰ ਲੱਗਦਾ ਗੱਡੀਆਂ ਆਉਣੀਆਂ ਹੀ ਨਹੀਂ ਕਿਉਂ ਉਹ ਭਰਾਵਾ ਤੁਹਾਡੇ ਪਿੰਡਾਂ ਨੂੰ ਵੀ ਤਿਆਰ ਹੀ ਨਹੀਂ ਬਣ ਬਣ ਖੱਡੇ ਆ ਉਹ ਵੀ ਚਿੱਕੜ ਨਾਲ ਭਰੇ ਹੋਏ ਆ ਉਹ ਸਾਡੀਆਂ ਗੱਡੀਆਂ ਦਾ ਹੋ ਜੂ ਬੁਰਾ ਹਾਲ ਉਹ ਮੈਂ ਤਾਂ ਗੱਡੀ ਵੀ ਡੋਲੀ ਆਈ ਲਈ ਫਿਰਦਾ ਪਤੰਦਰਾ ਉਹ ਫੇਰ ਹੁਣ ਫੇਰ ਕੀ ਪੱਕੀ ਸੜਕ ਤੱਕ ਆ ਜਾਓ ਉਡੀਕ ਲਵਾਂਗੇ ਨਹੀਂ ਤਾਂ ਫਿਰ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਭੰਗੜਾ ਰਾਜਣਾ ਜਦੋਂ ਤਰੱਕੇ ਜਾਣਾ ਪਿਆ ਚੱਲ ਬਈ ਇਹਨੇ ਨੀ ਸੁਧਰਨਾ ਇਹਦਾ ਬੜਾ ਪੱਕਾ ਮਦਾਰੀ ਹੋਊਗਾ ਮੈਨੂੰ ਵੀ ਉਸੇ ਨਸਲ ਦਾ ਲੱਗਦਾ ਓਏ ਆ ਕੀ ਕਰੀਏ ਨਾ
ਗੱਲਾਂ ਕਿੱਧਰ ਤੁਰੇ ਹੋ ਨਾ ਗੱਡੀਆਂ ਕਿੱਥੇ ਆ ਗੱਡੀਆਂ ਤਾਂ ਨਹੀਂ ਆਈਆਂ ਸਮੱਸਿਆ ਆਈ ਹੈ ਉਹ ਸਮੱਸਿਆ ਤਾਂ ਮੈਂ ਬਾਅਦ ਚ ਦੇਖ ਲੂ ਥੱਲੇ ਉਤਰ ਪਹਿਲਾਂ ਥੱਲੇ ਤਾਰ ਬਈ ਮੈਂ ਸੁਣਿਆ ਵੀ ਇਹਨਾਂ ਨੇ ਜੰਜ ਲਈ ਸਾਰੀਆਂ ਚਿੱਟੀਆਂ ਗੱਡੀਆਂ ਕੀਤੀਆਂ ਹੀ ਚਿੱਟੀਆਂ ਗੱਡੀਆਂ ਹੋਰ ਇਹਨਾਂ ਨੇ ਬਰਾਤ ਲੈਣੀ ਇੱਕ ਮਕਾਨ ਮੈਂ ਹਿਸਾਬ ਲਾਇਆ ਵੀ ਤੇਰੇ ਮੂੰਹ ਨੂੰ ਵੀ ਪੈਂਚਰ ਲਾਉਣਾ ਪੈਣਾ ਜਦੋਂ ਬੋਲਦਾ ਭੈੜੀ ਹਵਾ ਕਰ ਤੱਕ ਲੈਣਾ ਹਾਂ ਕੀ ਰੇਲਾਂ ਦੇ ਬੱਸ ਅੱਡੇ ਤੇ ਟਰੰਕ ਚੁੱਕਣ ਵਾਲਿਆਂ ਵਰਗਾ ਝੱਗਾ ਪਾ ਕੇ ਆ ਗਿਆ ਲਾਲ ਪੁੱਤ ਮੈਂ ਤੇ ਤੇਰੇ ਲਈ ਨਵਾਂ ਝੱਗਾ ਤੇ ਚਾਦਰਾ ਬਣਵਾਇਆ ਵਾ ਤੇਰੇ ਭਰਾ ਦਾ ਵਿਆਹ ਵਾ ਚੱਲ ਆ ਤੈਨੂੰ ਦਵਾਂ ਪਾ ਪੱਕੀ ਸੜਕ ਤੇ ਤੁਰ ਕੇ ਜਾਣਾ ਪਊਗਾ ਬਸ ਪੱਕੀ ਸੜਕ ਤਾਂ ਇੱਥੋਂ 5-7 ਮੀਲ ਦੂਰ ਆ ਤੋਰ ਕੇ ਲਿਜਾਓਗੇ ਸਾਰਿਆਂ ਨੂੰ ਅੱਲਾ ਮੇਰੀ ਭਰਜਾਈ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਹੈ ਤੈਨੂੰ ਪਤਾ ਨਹੀਂ ਉਹ ਸਾਡੇ ਦਾਦੇ ਪੜਦਾਦੇ ਸੋਨੇ ਦੀ ਇੱਟਾਂ ਦਾ ਵਪਾਰ ਕਰਦੇ ਰਹੇ ਆ ਤੈਨੂੰ ਤਾਂ ਮੈਂ ਮੋਢਿਆਂ ਤੇ ਚੁੱਕ ਕੇ ਲੈ ਜਾ ਟੱਟ ਵੇਣਾ ਤੂੰ ਤਾਂ ਮੈਨੂੰ ਗੋਦੀ ਚੁੱਕਣ ਨੂੰ ਫਿਰਦਾ ਅੱਜ ਪਰ ਗੋਦੀ ਤਾਂ ਮੈਂ ਤੈਨੂੰ ਚੁੱਕ ਲਾ ਪਰ ਤੂੰ ਤਾਂ ਹੌਲੀ ਬਣੀ ਐ ਦੇਖੀ ਕਿਤੇ ਨਾਲੇ ਗੱਲ ਸੁਣ ਆ ਤੇਰੇ ਦਿਓਰ ਦਾ ਟਰੱਕ ਖੜਾ ਹੈ ਆ ਚਲੀਏ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ ਆ ਸੀਟ ਤੇ ਵਜਾ ਬੱਲੀਏ ਅੱਪਰ ਜਾਈ ਹਿਆ ਚਲੀਏ ਰਹਿਣ ਦੇ ਤੂੰ ਤਾਂ ਵਿਆਹ ਦਾ ਮੁੰਡਾ ਵਿਆਹ ਵਾਲਾ ਮੁੰਡਾ ਸਵਾਹ ਤੋੜ ਤੋੜ ਕੇ ਜਲੂਸ ਕੱਢੀ ਜਾਂਦੇ ਉਸਤਾਦ ਟੈਂਸ਼ਨ ਨਹੀਂ ਲੈਣੀ ਸਾਲਾ ਕਿਰਪਾਨ ਮਾਰਨੀ ਹੋਵੇ ਤੇਰਾ ਮੇਰਾ ਜੀ ਕਰਦਾ ਮੈਂ ਆਪਦਾ ਨਾ ਟੈਂਸ਼ਨ ਬਦਲ ਕੇ ਟੈਂਸ਼ਨ ਰੱਖ ਲਾ ਯਾਰ ਏਡੀ ਕਿੱਡੀ ਗੱਲ ਆ ਇੱਥੋਂ ਤੇ ਕਰ ਜਾਣਾ ਗਾਂ ਚਿੱਟੀਆਂ ਗੱਡੀਆਂ ਚੱਲ ਵੱਡਾ ਚਿੱਟੀਆਂ ਗੱਡੀਆਂ ਵਾਲਾ ਵੀਰੇ ਐਂ ਦੱਸ ਦੇ ਨੱਥੇ ਪੈਲਸ ਵਾਲੇ ਨਾਲ ਗੱਲ ਤਾਂ ਪੱਕੀ ਹੈ ਨਾ ਓਏ ਆਹੋ ਪੱਕੀ ਹੈ ਗਾਂ ਰੀਵਨ ਲੈ ਕੇ ਗਾਂ ਹਾਰ ਲੈ ਕੇ ਦੇਖੀ ਖੜੇ ਕੰਬਲਾਂ ਵਾਲੇ ਖੜੇ ਹੋਣੇ ਕੋਈ ਨਾ ਕਰਦੇ ਕੋਈ ਇੰਤਜ਼ਾਮ ਤੂੰ ਤਾਂ ਬਾਲੀ ਥੱਕੀ ਹੋਏਗੀ ਵੈਸੇ ਵੀ ਹਣਾ ਬਾਈ ਮੇਰੀ ਮੰਨੋ ਤਾਂ ਕਿਸੇ ਹੋਰ ਚੀਜ਼ ਦਾ ਇੰਤਜ਼ਾਮ ਕਰ ਲੋ ਮੈਨੂੰ ਨੀ ਲੱਗਦਾ ਛਕੜਾ ਜਿਹਾ ਸਟਾਰਟ ਹੋਊਗਾ ਓ ਮੇਰੀ ਮੰਨੋ ਓਏ ਐ ਕਰੋ ਉਹ ਜੀਤੇ ਦਾ ਟਰੈਕਟਰ ਪੁੱਛ ਲੋ ਕਿਉਂ ਬਾਈ ਉਹਦਾ ਤਾਂ ਪਿਛਲਾ ਗੇਅਰ ਫਸਿਆ ਹੋਇਆ ਹੈ ਉਹਦਾ ਟਰੈਕਟਰ ਨਾਲ ਖੇਤ ਵੀ ਪੁੱਠੇ ਗੇਅਰ 'ਚ ਹੀ ਜਾਂਦਾ ਹੈ ਉਹ ਬਾਹਲੇ ਚੱਕਰਾਂ 'ਚ ਪਾਵਾਂਗੇ ਤਾਂ ਆਪਾਂ ਲੇਟ ਹੋ ਜਾਵਾਂਗੇ ਉਹ ਇੱਧਰ ਕਿਲੋਮੀਟਰ 'ਚ ਪੈਂਦਾ ਆ ਵਾਣੇ ਵਾਣੀ ਹੋ ਚੱਲਦੇ ਹਾਂ ਸੂਹਾ ਟੱਪਣਾ ਪੈਣਾ ਉਹ ਵੀ ਜਮਾਂ ਹੀ ਸੁੱਕਾ ਨਾਲ ਹੀ ਪੱਕੀ ਸੜਕ ਆ ਆ ਠੀਕ ਆ ਚਲੋ ਫਿਰ ਹੁਣ ਚਲੋ ਲੇਪਾ ਪੋਚੀ ਬਣੀਆਂ ਫਿਰਦੀਆਂ ਹੇਮਾ ਮਾਲੀਆਂ ਉਹ ਮੇਰਾ ਵਿਆਹ ਨਾ ਕੈਂਸਲ ਕਰਾ ਦੇ ਤੁਸੀਂ ਆ ਉੱਚੀ ਅੱਡੀ ਵਾਲੇ ਸੈਂਡਲ ਤੇ 9 ਪਲਸ ਅਸੀਂ ਮਿੱਟੀ 'ਚ ਥੋੜੀ ਨਾ ਰੋਲਣੀ ਹੈ ਚੱਲ ਵੇ ਮੈਂ ਆਪਦੀਆਂ ਚਮਕਾਰੇ ਵਾਲੀਆਂ ਚੱਪਲਾਂ ਦਾ ਨਾਸ਼ ਥੋੜੀ ਮਾਰਨਾ ਚਲੋ ਚਲੋ ਹਰ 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 ਕਮਰੇ ਠੰਡੇ ਹੋ ਜਾਣੇ ਓਏ ਆ ਜਾ ਸਰ ਵਾਲੇ ਉਰੇ ਓਏ ਗੱਲ ਸੁਣ ਹਾਂ ਬਾਈ ਆ ਫੜ ਮੋਬਾਈਲ ਹਾਂ ਇੱਕ ਵੀ ਡੰਡਾ ਆ ਗਿਆ ਨਾ ਇੱਥੇ ਲਿਆ ਕੇ ਫੋਨ ਮੈਨੂੰ ਫੜਾ ਦੀ ਚੱਲ ਲੱਭ ਰੇਂਜ ਹੁਣ ਦੁਖੀ ਕਰਿਆ ਪਿਆ ਸਾਲਿਆਂ ਨੇ ਚਲੋ ਉਸਤਾਦ ਤੂੰ ਤਾਂ ਥੱਕਦਾ ਹੀ ਨਹੀਂ ਜਿਹੜਾ ਤੁਰਿਆ ਤੇ ਜਾਣ ਜਾ
ਕਰ ਓਏ ਹਾਂ ਮੈਂ ਕਿਹਾ ਗੱਲ ਸੁਣ ਉਹ ਮੇਰੇ ਯਾਦ ਆ ਗਿਆ ਹਾਂ ਉਹ ਆਪਣਾ ਕੁੱਕੂ ਨਹੀਂ ਦਿੰਦਾ ਉਹਨੇ ਬਰਾਤ ਨਹੀਂ ਜਾਣਾ ਵਾਗਰੂ ਕਰਕੇ ਤੁਰਿਆ ਚੱਲਾ ਸਾਵਣਾ ਬੜੇ ਸਾਵਣਾ ਕੋਠੇ 'ਚ ਤੜ ਕੇ ਆਈ ਹਾਂ ਮੈਂ ਉਹਨੂੰ ਸ਼ਹਿਰੀਆਂ ਦਾ ਵਿਆਹ ਚੱਲੇ ਆ ਉਹ ਮਰ ਜਾਣਾ ਤਾਂ ਜਿੱਥੇ ਮਰਜ਼ੀ ਚੌਂਕੀ ਭਰਨ ਲੱਗ ਪੈਂਦਾ ਜੇ ਕਿਤੇ ਉਹਨੂੰ ਉੱਥੇ ਜਾ ਕੇ ਕਸਰ ਹੋ ਗਈ ਬਿਸ਼ਤੀ ਕਰਾਉਣੀ ਹੈ ਸਾਰਿਆਂ ਦੀ ਤਾਈ ਕਸਰ ਦਾ ਤਾਂ ਪਤਾ ਨਹੀਂ ਉਹ ਆਉਂਦਾ ਜਾਣਾ ਮੋੜ ਬਣਿਆ ਲੱਗਦਾ ਜਿਉਣੇ ਮੌੜ ਦਾ ਜਦੋਂ ਕਿਸੇ ਨੇ ਦਾਰੂ ਨਾਲ ਡੱਕ ਕੇ ਤੇਰੇ ਡਕਰੇ ਕਰਦੇ ਨਾ ਫਿਰ ਪਤਾ ਲੱਗੂ ਤੈਨੂੰ ਉਹ ਮੈਂ ਤਾਂ ਕਹਿੰਦਾ ਤੁਸੀਂ ਪਿਓ ਪੁੱਤ ਇਹਦੇ ਤੇ ਚੜ ਕੇ ਚਲੇ ਜਾਓ ਉਹ ਪੁੱਤ ਚਲੇ ਤਾਂ ਜਾਈਏ ਇਹਨੇ ਸਾਡਾ ਭਾਰ ਨਹੀਂ ਸਹਿਣਾ ਘੋੜੀ ਲੈਸਾ ਇਹ ਤੋਂ ਬੰਦੂਕ ਫੜ ਲਓ ਉੱਥੇ ਜਾ ਕੇ ਨਾ ਕੋਈ ਨਵਾਂ ਸਿਆਪਾ ਪਾ ਦੇਵੇ ਕੋਈ ਨੀ ਮੈਂ ਕਰ ਦੇ ਓਏ ਕੁੱਕੂ ਗੇਲੇ ਆ ਜਾਣੇ ਮੜ ਓਏ ਆ ਬੰਦੂਕ ਮੈਨੂੰ ਫੜਾ ਦੇ ਓ ਮਾਮਾ ਵਿਆਹ ਚ ਚਾਰ ਪੈਰ ਕੱਢ ਲੂਗਾ ਉਹਦੀ ਟੌਰ ਬਣ ਜੂਗੀ ਮਾਮੇ ਦੀ ਲੱਤ ਤੇ ਸੱਟ ਲੱਗੀ ਹੋਈ ਆ ਬੰਦੂਕ ਕਿਹੜਾ ਲੱਤ ਨਾਲ ਚਲਾਉਣੀ ਹੈ ਹੱਥ ਨਾਲ ਹੀ ਦਬਣਾ ਘੋੜਾ ਓ ਚੱਲ ਫਿਰ ਲੜ ਦੇ ਪਿਓ ਨੂੰ ਫੜਾ ਦੇ ਆ ਸਾਡੀ ਵਿਆਹ ਚ ਟੌਰ ਬਣ ਜੂਗੀ ਕੀ ਗੱਲ ਹੈ ਇਹ ਮੇਰੇ ਹੱਥ ਪਈ ਹੋਈ ਆ ਚਾਚਾ ਤੇਤੋਂ ਨਹੀਂ ਚੱਲਣੀ ਓਏ ਹੱਥ ਪੈਣ ਨੂੰ ਇਹ ਮੱਝ ਹੈ ਵੀ ਤੇਥੋਂ ਬਿਨਾਂ ਕਿਸੇ ਤੋਂ ਚੋਈ ਨਹੀਂ ਜਾਣੀ ਉਹ ਗੱਲ ਸੁਣ ਬਰਾਤ 'ਚ ਨੱਚਣ ਚੱਲਿਆ ਲੁੱਟਣ ਨਹੀਂ ਚੱਲਿਆ ਨਾਲੇ ਪੈਲਸ ਤੇ ਸਿਨਮੇ ਦੀ ਕੰਧ ਸਾਂਝੀ ਆ ਫਿਲਮ ਵੀ ਗੱਲ ਸਾਹਿਬ ਦੀ ਲੱਗੀ ਹੋਈ ਆ ਕੰਧ ਟੱਪ ਜੀ ਲਾ ਲੋ ਜੀ ਸਾਹਮਣੇ ਖਾਦ ਚੋ ਮੱਛਰ ਉੱਡ ਕੇ ਅੱਖ ਚ ਪੈ ਗਿਆ ਨਾ ਦੂਜੇ ਵੱਲੋਂ ਤਾਂ ਵੀ ਸੁੱਚ ਬੰਦ ਹੋਏ ਨਾ ਫਿਰ ਸਿੱਧਾ ਕੇਕ ਕੱਟਿਆ ਜਾਊ ਅੱਛਾ ਕੇਕ ਤਾਂ ਪਹਿਲਾਂ ਚਮਚ ਤੇਰੇ ਮੂੰਹ ਚ ਹੀ ਪਾਉਣਾ ਓ ਬਾਈ ਓ ਡੰਡਾ ਆ ਗਿਆ ਓ ਟੇਸ਼ਨਾ ਡੰਡਾ ਆ ਗਿਆ ਬਾਈ ਡੰਡਾ ਬਾਈ ਡੰਡਾ ਆ ਗਿਆ ਓ ਡੰਡਾ ਆ ਗਿਆ ਬਾਈ ਡੰਡਾ ਓ ਦੇਖੀ ਡੰਡਾ ਸੱਟਣਾ ਦੇ ਓ ਲਿਆ ਹੁਣ ਫੜਾ ਦੇ ਡੰਡਿਆ ਡੰਡਾ ਆ ਗਿਆ ਬਾਈ ਹੈਲੋ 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 ਮੇਰੀ ਜਾਨ ਕਿੱਥੇ ਪਹੁੰਚ ਗਏ ਲੈ ਬਸ ਗੱਡੀਆਂ 'ਚ ਬੈਠ ਕੇ ਪਹੁੰਚ ਜਾਣਾ ਟਾਈਮ ਸਿਰ ਅਸੀਂ ਲੱਗਦਾ ਤਾਂ ਨਹੀਂ ਲੈ ਹੈ ਕਮਲੀ ਮਾਰੀ ਡਰਾਈਵਰ ਹਾਰ ਸ਼ੀਸ਼ਾ ਥੱਲੇ ਕਰ ਸ਼ੀਸ਼ਾ ਉਹ ਚੱਜ ਨਾ ਥੱਲੇ ਕਰ ਆਉਣ ਦੇ ਹਵਾ ਸਪੀਡਾਂ ਨਾਲ ਕਿੰਨੀ ਸੋਹਣੀ ਹਵਾ ਚੱਲਦੀ ਹੈ ਨਾ ਇਹ ਹਵਾ ਨਾਲ ਸਾਲੇ ਮੇਰਾ ਸਿਰ ਦੁਖਣ ਲਾਉਣਗੇ ਇਹ ਹਵਾ ਕੱਲਾ ਸਿਰ ਹੀ ਨਹੀਂ ਦੁਖਣ ਲਾਉਂਦੀ ਤੇਈਆ ਤਾਪ ਚੜਾਓ ਡੂਢ ਕਿਲੋ ਦਾ ਗੰਢੇ ਖਾ ਕੇ ਆਏ ਨੇ ਉਹ ਤੂੰ ਆਪਦੇ ਮੂੰਹ ਨੂੰ ਪੱਚ ਲਾ ਓਏ ਜਦੋਂ ਬੋਲਦਾ ਭੈੜੀ ਹਵਾ ਕੱਢਦਾ ਸ਼ੀਸ਼ਾ ਬੰਦ ਕਰ ਓਏ ਰੂਦੇ ਪੱਠੇ ਆ ਜਿੱਥੇ ਖੜ ਜਾਂਦੇ ਹੋ ਉੱਥੇ ਡਰਾਮਾ ਸ਼ੁਰੂ ਕਰ ਦਿੰਦੇ ਹੋ ਡੇਲੇ ਨੂੰ ਕੀ ਹੋ ਗਿਆ ਚੱਲ ਚੱਲ ਠੀਕ ਹੈ ਠੀਕ ਹੈ ਰੇਂਜ ਗਈ ਓਕੇ ਮਿਲਦੇ ਪਹਿਲੇ ਮੇਰੇ ਤੁਹਾਡੇ ਬਾਪ ਨੇ ਕਰਾਉਣੇ ਆ ਜਾ ਚਲੋ ਆ ਪੰਜਾਬ ਭਾਈ ਆ ਜਾ ਆ ਜਾ ਹੁਣ
ਪੈਰਾਂ 'ਚ ਜੂੜ ਪੈ ਗਿਆ ਜੀ। ਅਸੀਂ ਚੱਲ ਛੇਤਰ ਨਾ ਖਾ ਲਓ। ਐਵੇਂ ਰਾਤ ਆਪ ਹੀ ਪੰਗਾ ਲੈ ਬੈਠੇ, ਟਰੱਕ ਦੀਆਂ ਲਾਈਟਾਂ ਜਗਦੀਆਂ ਛੱਡ ਕੇ। ਨਹੀਂ ਹੁਣ ਨੂੰ ਥੱਕ ਹਾਰ ਕੇ ਟਰੰਕ 'ਤੇ ਨਹੀਂ, ਸਗਾਂ ਟਰੱਕ 'ਤੇ ਬੈਠੇ ਹੁਣ ਅਸੀਂ ਟੌਰ ਨਾਲ। ਕੀ ਕਿਹਾ? ਰਾਤੀ ਟਰੱਕ ਦੀਆਂ ਲਾਈਟਾਂ ਜਗਦੀਆਂ ਛੱਡਤੀਆਂ ਨਾ ਆਪੇ ਹੀ। ਲੇਟ ਹੋ ਗਏ ਤਾਂ ਪੈਲਸ ਚ ਬਾਂਦਰ ਕਿਲਾ ਖਿਡਾਉਣਗੇ। ਪਹੁੰਚਣਾ ਨੀਗਾ ਤੇ ਫੇਰ ਡੁੱਬ ਕੇ ਮਰ ਜਾਓ। ਉਹ ਗੱਡੀਆਂ ਵੀ ਖੜੀਆਂ, ਆ ਜਾਓ ਆ ਜਾਓ ਆ ਜਾਓ ਆਓ ਛੇਤੀ ਨੇ ਸਾਰੇ ਆ ਜਾਓ ਛੇਤੀ। ਓ ਤੇਰੀ ਹੁਣ ਕੀ ਹੋਗਾ? ਪਹਿਲਾਂ ਸਾਲਾ ਕਦੇ ਇੱਥੇ ਕੱਟੇ ਨੂੰ ਪਾਣੀ ਪਿਉਣ ਜੋਗਾ ਨਹੀਂ ਹੁੰਦਾ, ਅੱਜ ਇਹ ਵੀ ਸਤਲੁਜ ਬਣਿਆ ਪਿਆ। ਚੁੰਬਕਾ ਇਹ ਵਿਆਹ ਨਹੀਂ ਹੁੰਦਾ। ਕਿਉਂ? ਸਾਲੀਆਂ ਮੇਰੇ ਮਗਰ ਤਾਂ ਕੁਦਰਤੀ ਆਫਤਾਂ ਪਈਆਂ ਹੋਈਆਂ। ਓਏ ਤੂੰ ਫਿਕਰ ਨਾ ਕਰ, ਆਫਤਾਂ ਦੇ ਕੁੱਤਾਂ ਦੇ ਉੱਤੇ ਲਫੜੇ ਮਾਰ ਕੇ ਭਜਾ ਦੂੰਗਾ। ਮੈਂ ਤੈਨੂੰ ਕੀ ਕਹਿੰਦਾ, ਮੈਂ ਤਾਂ ਬਾਪੂ ਆ। ਨਾਲੇ ਗੱਲ ਸੁਣ, ਓਏ ਆਪਣੇ ਦਾਦੇ ਪੜਦਾਦੇ ਸੋਨੇ ਦੀ ਇੱਟਾਂ ਦਾ ਵਪਾਰ ਕਰਦੇ ਰਹੇ, ਕੋਈ ਛੋਟੀ ਮੋਟੀ ਗੱਲ ਹੈ? ਤੈਰ ਕੇ ਨਿਕਲ ਜਾਗੇ ਪਿੱਛੋਂ ਦੀ। ਚਲ ਚਲ ਬਾਪ ਚੱਲੀਏ, ਮੈਨੂੰ ਤਾਂ ਪਹਿਲੇ ਪਤਾ ਸੀ। ਕਾਲੀ ਜ਼ਬਾਨ ਵਾਲਿਆ, ਓ ਜਾ ਕਲੈਣਿਆ, ਬੰਦੇ ਦੀ ਸ਼ਕਲ ਨਾ ਚੰਗੀ ਹੋਵੇ, ਘੱਟੋ ਘੱਟ ਗੱਲ ਜ਼ਰੂਰ ਚੰਗੀ ਕਰ ਲਿਓ। ਆਹੋ, ਤੇਰੀ ਤਾਂ ਮਹਾਰਾਜ ਭੂਪੇ ਨਾਲ ਰਲਦੀ ਹੈ ਨਾ ਸ਼ਕਲ। ਵੇ ਟੁੱਟ ਪੈਣੇ ਹੋ, ਵੇ ਵੇ ਬਹਿ ਕੇ ਕੋਈ ਸਕੀਮ ਘੜ ਲਓ, ਆਈਡੀਆ ਲਾ ਲਓ। ਪਕੌੜੇ ਖਾਦੇ ਬਗੈਰ ਨੀ ਮੁੜਨਾ ਹੀ ਹੁਣ ਵਾਪਸੀ। ਕੀਤੀ ਹੈ ਗੱਲ ਉਹ ਭਰਜਾਈ, ਪਕੌੜਿਆਂ ਤੇ ਨਾਂ ਲਾਲਾਂ ਸਿੱਟਿਆ ਕਰ, ਤਾਂ ਹੀ ਤਾਂ ਬ੍ਰੈਡ ਪਕੌੜਾ ਬਣੀ ਪਈਆਂ। ਇਹ ਜਿੰਨੀਆਂ ਮਰਜ਼ੀ ਸਕੀਮਾਂ ਬਣਾਈ ਜਾਣ, ਇਹਨਾਂ ਤੋਂ ਵਿਆਹ ਤਾਂ ਕੀ ਸੂਹ ਹੀ ਨਹੀਂ ਪਾਰ ਲੱਗਣਾ। ਜਾ ਪਾਪਾ, ਤੇਰੀ ਜੀਭ ਸੜ ਜੇ ਇਹੋ ਜਿਹੇ। ਬਾਪੂ ਆ ਬੰਦ। ਮਾਮੇ ਹੁਣੀ ਕਿੱਧਰ ਗਏ? ਮਾਮਾ ਆ ਮੇਰਿਆ ਲੰਘਿਆ ਸਾਲਿਆ, ਕਿੱਥੇ ਓਏ? ਸੁੱਕੇ ਥੋੜੇ ਲੰਘ ਜਾਈਏ। ਕੀ ਕਰੀ ਜਾਂਦੇ ਹੋ? ਭਾਣਜਿਆ ਕਿਸ਼ਤੀ ਬਣਾਈ ਜਾਂਦੇ, ਕਿਸ਼ਤੀ ਸੂਆ ਪਾਰ ਕਰਨ ਨੂੰ। ਲੈ ਮਾਮਾ ਕਿਸ਼ਤੀ ਕਿਉਂ, ਹੈਲੀਕਾਪਟਰ ਬਣਾਓ, ਸਿੱਧਾ ਪੈਲਸ ਜਾ ਕੇ ਉਤਰਾਂਗੇ। ਤਾਂ ਤੇਰੇ ਮੈਂ ਕਿਰਪਾਨ ਮਾਰਨੀ ਹੈ ਸਾਲਾ ਬਹਿੜਿਆਂ ਦਾ। ਉਰੇ ਤੁਹਾਡੇ ਕੋਈ ਸਕੀਮ ਆ? ਮਾਰ ਫਿਰ ਆਵਾਜ਼ ਨੂੰ। ਚੱਲ ਤੇਰੇ ਉਸਤਾਦ ਜੀ ਗਿੱਲ ਸਾਹਿਬ ਕਿੰਨੇ ਚੰਗੇ ਬੰਦੇ ਆ। ਉਹ ਤਾਂ ਹੈ ਬਾਈ, ਸਾਰੀਆਂ ਫਿਲਮਾਂ 'ਚ ਉਹਨਾਂ ਨੇ ਪਾਰ ਲਗਾਇਆ। ਲੰਘਾ ਦੇ ਸੁਭਾਅ ਵੀ ਬਾਪੂ ਬਸ ਕਰ। ਗੱਡੀਆਂ ਲਿਆ ਫਟਾਫਟ, ਇੱਧਰ ਜਲਦੀ ਕਰ, ਬੈਠ ਕੇ ਚੱਲੀਏ। ਚੱਲ ਬੈਠੋ ਜੀ ਬੈਠੋ, ਜੀ ਸੱਦ ਕੇ ਬੈਠੋ, ਪਰ ਸੁੱਕੇ ਸੁੱਕੇ ਗਿੱਲੇ ਬੰਦੇ ਅਸੀਂ ਗੱਡੀਆਂ 'ਚ ਨਹੀਂ ਬਿਠਾਉਂਦੇ। ਤੇਰੇ ਮਾਮੇ ਦੀਆਂ ਗੱਡੀਆਂ ਲੈ ਕੇ ਆ, ਮੁੰਡਾ ਵਿਆਹ ਚੱਲੇ ਅਸੀਂ। ਤੁਹਾਡੀਆਂ ਆਪ ਦੀਆਂ ਗੱਡੀਆਂ ਜੀ, ਬੈਠੋ, ਜਿਵੇਂ ਬਹਿਣਾ ਕੱਪੜੇ ਸੁਕਾ ਕੇ ਬੈਠੋ। ਕੋਈ ਨੀ ਤੂੰ ਫਿਕਰ ਨਾ ਕਰ, ਕੁੜੀਆਂ ਪੱਕੇ ਤਾਂ ਜਾਣਦੇ। Thank you.
ਇੱਥੇ ਰਹਿ ਕੇ ਇੰਨਾ ਟਾਈਮ ਲਾਤਾ? ਉਸਤਾਦ ਪਹੁੰਚ ਗਏ ਹੀ ਬਹੁਤ ਆ। ਉਹ ਨੰਦ ਕਾਰਜ ਤਾਂ ਨਹੀਂ ਹੋਗੇ? ਤੇਰੇ ਬਿਨਾਂ ਥੋੜੀ ਹੋ ਜਾਣੇ। ਹਾਂ ਫੋਟੋ ਨਾਲ ਕਰ ਦੇਣਗੇ ਨੰਦ। ਜਿੰਨੀ ਦਾ ਬੁੜਾ ਆ ਗਿਆ। ਓਏ ਸੌਰੀ ਸੌਰੀ, ਸੋਹਰਾ ਸਾਹਿਬ ਆ ਗਏ। ਓਏ ਆ ਗਏ ਆ ਗਏ, ਪਰ ਬੰਦਾ ਬੜਾ ਕੱਪਾ। ਜਿੰਨੀ ਤੇ ਉਹਦੇ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਪਤੰਦਰਾ ਡਰਾਉਂਦਾ ਕਾਹਤੋਂ ਆ? ਚੱਲ ਕੋਈ ਨਾ, ਵਿਆਹ ਤਾਂ ਆਪਾਂ ਜਿੰਨੀ ਨਾ ਕਰਾਉਣਾ। ਉਹਦਾ ਡੈਡੀ ਤਾਂ ਵੈਸੇ ਵੀ ਦੋ ਦਿਨਾਂ ਦੀ ਖੇਡ ਆ। ਦੋ ਦਿਨਾਂ ਬਾਅਦ ਆਪਣੇ ਬੰਦਿਆਂ ਨਾਲੋਂ ਜ਼ਿਆਦਾ ਤਾਂ ਸ਼ਰਬਤ ਪਿਆਉਣ ਵਾਲਿਆਂ ਦੀ ਟੌਰ ਆ। ਦੇਖ ਲਈ ਕਿੰਨੇ ਸੋਹਣੇ ਕਾਲੇ ਕੋਟ ਪਾਏ ਆ। ਮੇਰੀ ਵੀ ਸੁਣ ਲੈ, ਚਾਹ ਮੇਰੇ ਵਾਸਤੇ ਦੁੱਧ ਚ ਲਾਲ ਬੱਤਾ ਪਾ ਲਿਆ। ਨੀ ਮੋਰਨੀ ਏ, ਨੀ ਮੈਂ ਤਾਂ ਉਹ ਖਾਊ ਜਿਹੜਾ ਤੇਰੇ ਘਰ ਵਾਲਾ ਖਾਣ ਡਿਆ। ਨੀ ਆਹ ਜਿਹੜਾ ਭੰਤਾ ਖਾਣ ਡਿਆ ਵਾ, ਉਹਦਾ ਨਾਂ ਕੀ ਆ? ਮੈਨੂੰ ਲੱਗਦਾ ਇਹ ਮੈਨੂੰ ਕਮਲਾ ਕਰਨਗੀਆਂ। ਇਹਨਾਂ ਦੇਸਣਾ ਨੇ ਤਾਂ ਮੇਰਾ ਖਹਿੜਾ ਨਹੀਂ ਛੱਡਣਾ, ਇਹਨਾਂ ਨੂੰ ਹੋਰ ਪਾਸੇ ਲਿਜਾਉਣਾ। ਮੈਨੂੰ ਲੱਗਦਾ ਬੀਬੀ ਜੀ ਬਰਾਤ ਲੇਟ ਹੋ ਗਈ। ਟਾਈਮ ਕਿੰਨਾ ਹੋ ਗਿਆ? 2:30 ਵਜੇ ਆ ਜੀ। ਨਾ ਤੂੰ ਟਾਈਮ ਤੋਂ ਡਿਊਟੀ ਤੇ ਜਾਣਾ, ਗੱਲ ਤਾਂ ਸੁਣ ਸਾਡੀ ਚੱਜ ਸਵਾਦ ਨਾਲ। ਇੱਕ ਤਾਂ ਮੈਂ ਮੁੰਡੇ ਦੀ ਤਾਈ ਆ ਤੇ ਦੂਜਾ ਨਾ ਸਾਨੂੰ ਤੇ ਇਹਨਾਂ ਨੂੰ ਪਿਆਰ ਨਾਲ ਪਿੰਡ 'ਚ ਮਹਿੰਦਾ ਸ਼ਿੰਦਾ ਮਾਰਨੀ ਆਂਦੇ ਆ। ਅੱਛਾ ਜੀ, ਜਾ ਫਲੂਟ ਲੈ ਕੇ ਆ ਸਾਡੇ ਲਈ ਥਾਲ 'ਚ ਪਾ ਕੇ। ਗੱਲ ਸੁਣ, ਮੈਂ ਆ ਮੁੰਡੇ ਦੀ ਭਾਬੀ, ਤੇ ਜਾ ਪਨੀਰ ਵਾਲੇ ਪਕੌੜੇ ਲਿਆ ਮੇਰੇ ਲਈ, ਤੇ ਚਟਣੀ ਜ਼ਰੂਰ ਲੈ ਕੇ ਆਈ। ਅੱਛਾ, ਨਹੀਂ ਇਹ ਕਾਹਦਾ ਵਿਆਹ? ਨਾ ਬਦਾਣਾ ਨਾ ਸ਼ਕਰ ਪਾਰੇ। ਪਕੌੜੇ ਆ ਗਏ ਬਾਈ। ਉਹ ਚੱਕੋ ਚੱਕੋ ਬਾਈ, ਚੱਕੋ ਉਹ ਚੱਕੋ ਚੱਕੋ ਚੱਕੋ। ਆ ਜਿਹੜੇ ਇੱਕੋ ਜਿਹੇ ਕੱਪੜੇ ਪਾਈ ਫਿਰਦੇ ਨਾ, ਮੈਨੂੰ ਲੱਗਦਾ ਚਾਹੁੰਦੇ ਕੁੜੀ ਦੇ ਭਰਾ ਹੋਣ। ਇੱਕੋ ਜਿਹੇ ਕੱਪੜਿਆਂ ਵਾਲੇ ਮੈਨੂੰ ਤਾਂ ਕੁੜੀ ਦੇ ਭਰਾ ਹੋਣਗੇ ਪੱਕਾ। ਆਪਣੀ ਸੇਵਾ ਹੀ ਕਰਦੇ ਫਿਰਦੇ। ਦੱਸ ਵੀ ਚੱਲ, ਕੁੜੀ ਦੇ ਸਕੇ ਭਰਾ ਤੋਂ ਸੇਵਾ ਕਰਾਉਣੀ ਕਿ ਚਾਚੇ ਤਾਂ ਇਹਦੇ ਮੁੰਡਿਆਂ ਨਾਲ ਲਾਈਏ ਕੰਮ? ਤੈਨੂੰ ਨੀ ਪਤਾ ਮੈਂ ਕਰਦਾ ਇਹਦੇ ਨਾਲ ਗੱਲ? ਹਾਂ ਬਈ, ਇਹ ਦੱਸ ਤੂੰ ਕੁੜੀ ਦਾ ਸਕਾ ਭਰਾ ਚਾਚੇ ਤਾਂ? ਮੈਂ ਤਾਂ ਵੇਟਰ ਆ ਜੀ। ਬਹਿਰਾ ਜੀ ਬਹਿਰਾ। ਆ ਪੱਗ ਤਾਂ ਗੋਟੇ ਵਾਲੀ ਐ ਠੋਕੀ ਵੀ ਜਿਵੇਂ ਕੁੜੀ ਦੇ ਸਕੇ ਮਾਮੇ ਦਾ ਮੁੰਡਾ ਹੋਣਾ ਹੈ। ਜਾ ਕਰ ਫਿਰ, ਚਿੱਟੀਆਂ ਗੁਲਾਬ ਜਾਮਣਾ ਲੈ ਕੇ ਸਾਡੇ ਵਾਸਤੇ। ਹਾਂਜੀ, ਉਹ ਆ ਗਸਰੁੱਲੇ ਜੇ। ਹਾਂ ਲਿਆ ਇਹ ਕਿਹੜੀ ਮਠਿਆਈ ਆ ਜੀ ਗਸਰੁੱਲੇ? ਓਏ ਇੱਥੇ ਪੈਸੇ ਨਾ ਲੁੱਟਣ ਲੱਗ ਜਿਓ, ਕਿਤੇ ਬੇਇੱਜ਼ਤੀ ਕਰਾ ਦੋ। ਓ ਵਾਹ ਏ ਤੇਰੇ, ਅਸੀਂ ਤਾਂ ਬਗਾਨੇ ਵਿਆਹ ਨਹੀਂ ਛੱਡੀ ਦੇ, ਇਹ ਤਾਂ ਫੇਰ ਆਪਣੇ ਯਾਰ ਦਾ। ਚੰਗਾ ਫਿਰ, ਜਦੋਂ ਤਾਇਆ ਭਾਣ ਸੁੱਟੂ ਨਾ, ਤੂੰ ਨੀਵੀਂ ਪਾਲੀ। ਕਿਉਂ? ਟਾਲਾ ਗੱਲੇ ਚ ਨਾ ਪੈ ਜੇ। ਲਓ ਜੀ। ਵੇ ਚਟਨੀ ਕਿੱਥੇ ਆ? ਆ ਚਟਨੀ ਆ ਜੀ। ਆਈ ਆਈ ਆਈ। ਓ ਚੱਕ, ਵੇ ਇਹਨੂੰ ਚਟਨੀ ਕਹਿੰਦੇ ਨਾ? ਮੈਨੂੰ ਚਾਰਦਾ ਇਹ ਚ ਕੇਲੇ ਤਾਂ ਪਾਏ ਨੀ ਕੱਟ ਕੇ। ਚੱਲ ਕੇਲੇ ਕੱਟ ਕੇ ਪਾ ਕੇ ਲੈ। ਚੱਲ ਲੈ ਬਈ, ਸਾਰਾ ਫੇਰ ਮੈਂ ਕਈ ਤੇਰੀ ਸੇਵਾ ਨਹੀਂ ਕੀਤੀ। ਓਏ ਉਹ ਦੇਖ, ਬਦਲਾ ਜੱਟੀ ਵਾਲਾ ਗੁੱਗੂ ਗਿੱਲ ਲੱਗਦਾ। ਯੈਸ, ਅਸਰਵਾਲਾ ਦੇਖ ਲਓ, ਅੱਧਾ ਘੰਟਾ ਹੋ ਗਿਆ ਅੱਖ ਹੀ ਨਹੀਂ ਖੋਲਦਾ। ਉਹ ਚਟਨੀ ਦਾ ਕਿਆ ਚਟਨੀ?
ਓ ਚੜਨੀ ਲੈ ਚੜਨੀ ਉਹਦਾ ਕੁੜਤਾ ਵੇਖ ਜਿਵੇਂ ਜੋਗੀ ਸੁਰਮਾ ਵੇਚਣ ਆਇਆ ਹੋਵੇ अरे देखो बारात में तो सारे नमूने भरे पड़े हैं। जिन्नी नु कह के तेरा भी करवा दी सरवाले नाल। ए ता सारे ही देसी आ। पौक ना तू जाना नाल। जिन्ने जाना ओनू सारे पसंद है। नी तू ता दिल्ली नी टप्पी होनी अगली इंग्लैंड दी जम्मी बनी है। ये ता देसी अंग्रेजी दा कॉकटेल जा बन गया है। ओ चलो भी चलो रिबन कटिए। ओ चलो चलो उठो बड़ा हो गया जो होना चलिए चलो आ जाओ रिबन कटिए चलो करा पापा भी किथे आ जा आ जा तू अगे ओ मार दी है तेरे बगैर नहीं होना काम चलो भी चलो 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 कुड़ियो चल भी ताया स्टेशन लागे दे नाले आ जाओ आ जाओ रिबन कटाई दे किन्ने पैसे लेने हैं? असी तो रिबन कटाई दे 21000 लेने हैं। ऐ दसो भी नोट 100-100 दे लेने के 500-500 दे? तैनू नहीं क्या डिस्को डांसर आ। ओ चलो लेने किन्ने गल मकाओ। किन्ने मांगदी है? 21000 ते ही मुक। 21000 कहंदी है? ले इन्हां नु की पता 21000 तां चाहे सारी जन दी जेबा फरोलो सने भांता नहीं निकलना। ओ नहीं भी नहीं नक तां सालियां दा हक बणदा ही आ। ओ इन्ने क तां इह फेशियल ते ला दंदियां ने। अरे वाह जी वाह पहले तो जैसे फेशियल के आप ही देते थे हमें पैसे। ले हुण पता लगूगा पा लिया ना अगली ने हिंदी वाला गेर। ओ पिंडां दे विच तां कलियां फसलां नूं सुंडी लगदी है आ शहरियां दी तां पंजाबी नूं अमरीकन सुंडी लगी लगदी है। ओ की कहंदियां कुड़ियां ओ 21000 मंगदियां ने। ओ 21000 नहीं इन्हां नूं 31000 दिओ आ फड़ो नाले नूं दसो ਵੀ ਸਾਡੇ ਦਾਦੇ ਪੜਦਾਦੇ ਸੋਨੇ ਦੀ ਟਾ ਦਾ ਵਪਾਰ ਕਰਦੇ ਰਹੇ। ਹਾਂ ਉਹ ਫਿਰ ਪੈਸੇ ਦੇਣ ਦੀ ਕੀ ਲੋੜ ਹੈ ਦੋ ਇੱਟਾਂ ਹੀ ਰੱਖਦੇ ਥਾਲੀ 'ਚ। ਠਹਿਰੋ ਇਹ ਨਹੀਂ ਵਿਆਹ ਹੁੰਦਾ ਮੈਨੂੰ ਲੱਗਦਾ। पापा तुसी ये सब की कर रहे हो तुहानू पता है मैं हैप्पी नू किन्ना प्यार कर दिया। मैं जो कुछ भी कर रहा तेरे भले लिए कर रहा। Now would you please keep quiet and sit down there. Sasrikal ji. Tu jinne nu pyar karda hai? Ji. Bahut pyar karda hai. Ji. Main arpati hu. Te jinni meri ikalauti aulaad hai. मेरे सारे पैसे ते बिजनेस दी होई कल्ली वारिस है। तैनू पता? जी नहीं, ए नहीं पता। ना ही मैनू कदे जिन्नी ने दस्या ते ना मैं पूछया। चलो खैर दस दित्ता है पर तुहाडा ये माहौल ए देसी पुणा आई डोंट लाइक दिस। मैनू बिल्कुल पसंद नहीं। जे तू जिन्नी नू प्यार करदा है ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਤਾਂ ਤੈਨੂੰ ਸਾਡੇ ਕੋਲ ਇੰਗਲੈਂਡ ਰਹਿਣਾ ਸਾਡੇ ਘਰ। ਮੈਂ ਮਾਫ਼ੀ ਚਾਹੁੰਦਾ ਜੀ ਮੈਂ ਇੰਗਲੈਂਡ ਬਾਰੇ ਨਹੀਂ ਮੇਰੇ ਪਿੰਡ ਅਤੇ ਮੇਰੇ ਘਰ ਬਾਰੇ ਜ਼ਿਆਦਾ ਸੋਚਦਾ। ਵੈਸੇ ਵੀ ਕੁੜੀਆਂ ਸਹੁਰੇ ਘਰ ਜ਼ਿਆਦਾ ਚੰਗੀਆਂ ਲੱਗਦੀਆਂ ਨੇ ਪੇਕੇ ਘਰ ਨਾਲ। ਜੇ ਇੱਦਾਂ ਹੁੰਦਾ ਤਾਂ ਮੇਰੀ ਮਾਂ ਕੋਲ ਵੀ ਜ਼ਮੀਨ ਸੀ ਜਿਹੜੀ ਮੇਰੇ ਬਾਪੂ ਨੇ ਅਤੇ ਮੇਰੀ ਮਾਂ ਨੇ ਖੁਸ਼ੀ ਖੁਸ਼ੀ ਮੇਰੇ ਮਾਮੇ ਦੇ ਨਾਲ ਲਵਾ ਦਿੱਤੀ। ਕਿਉਂ? ਕਿਉਂਕਿ ਜ਼ਮੀਨਾਂ ਜਾਇਦਾਦਾਂ ਦੀ ਲਪੇਟ ਦੇ ਵਿੱਚ ਰਿਸ਼ਤੇ ਨਾ ਆਉਣ। ਸਾਨੂੰ ਤਾਂ ਇਹੀ ਸਿਖਾਇਆ ਗਿਆ ਜੀ। ਇਹ ਸਭ ਕਹਿਣ ਦੀਆਂ ਗੱਲਾਂ ਨੇ। ਤੂੰ ਕਿਵੇਂ ਤੋਰੇਂਗਾ ਕਬੀਲਦਾਰੀ? ਕਾਕਾ ਜੀ
दुनिया किथे दी किथे पहुंच गई है। जी बिल्कुल, दुनिया वाकई किथे दी किथे पहुंच गई है। शायद ताही दिलां च दूरियां पै गईयां ने ते पैसे दी दौड़ च सब खेरू खेरू हो गया। जे अज मेरे कोल नौकरी नहीं है जां मैं ज्यादा नहीं पढ़ सकिया तां इहदा मतलब इह नहीं है कि मेरे कोल कुछ भी नहीं है। हाँ मेरे कोल जमीन घट है पर मैं मेहनत नाल दो वक्त दी रोटी जरूर कमा सकदा ते मैं मेहनत विच विश्वास रखदा जी। गल्लां तू बहुत वधिया कर लैंदा है, गुड, वेरी गुड, पर गल्लां करनियां ते सुननियां चंगियां लगदियां ने, प्रैक्टिकली च बहुत फर्क है। जी ये तुसी कह सकदे हो, मैं सब हंडाया होया। जिन्नी पुत्र जे तुहाडी इजाजत होवे तां मैं कुछ सवाल कर सकता। जी जरूर, तुसी जिन्नी दे पिता हो तुहानूं हर एक सवाल करन दा हक है। लुक जेंटलमैन, जिन्नी च अजे बचपना है सो दुनियादारी दा इनो नी मैनूं पता है। दुनियादारी दी तैनूं किन्नी समझ है यह मैं जानना चाहता। डू यू नो के मून ते सब तो पहला कौन गया सी? नासा की है? कनेडा विच पंजाबी एमपीस किन्ने ने? इंडिया दी पहली लेडी आईपीएस ऑफिसर कौन सी? शेयर बाजार दे पा किवें उठते ते किवें गिरते ने? कैन यू टेल मी? मैं माफी चाहना जी, मैं इन्हां सवालों का जवाब नहीं दे सकता। असी देसी हाँ, पिंडां दे रहण वाले हाँ, मैं वाकई जिन्नी दे हाण दा नहीं हाँ। मैनू माफ कर दो जी, मेरे तो गलती हो गई एक चंगा सुपना देखण दी। मेरा बापू कहिंदा हुंदा है कि जदों जहाज जां बंदूक बनाउणी होई उदों दिमाग दी वरतों करी दी है ते जिथे गल रिश्तियां दी होवे उत्थे दिल तो कम लईदा, क्योंकि रिश्ते सदा दिल नाल भुगदे ने। नाले जिन्नी जिहड़े ये रिश्ते आ ना ये मापिआं तों बिना अधूरे हुंदे आ ते तेरे तों बिना ये गल कौन जाण सकदा। What is this nonsense, baby? जेहो जे फैसला लेना सी, ता सोच समझ के लेना सी। जोरावर सिंह पराड़ दीती, ते देसी लोग, की रहूं मेरे इस रुतबे था, की रहूं मेरा रिश्तेदारी दे विच, की मुंह दिखावांगा मैं उन्हें। वाह पापा, सही किया, किथे तुसी ते किथे ओ? पर जिनी अरबा खरबा पते नी, जिनी नू लोड़ आउना दी, तो अनूनी। तुहानू सिर्फ पैसा ते रुतबा चाहिदा पर तुहाडे तो ज्यादा खुश नहीं हो। पैसा बहुत कमा लिया तुसी बापा पर रिश्ते नहीं, इसे करके तां मैं तुहाडे तो इन्नी दूर बैठी हाँ। की है पापा मेरे कोल? ना माँ दा प्यार, ना बाप दा प्यार, मम्मी ते तुसी भी अलग हो गए जबकि लोड़ सी मैनू तुहाडे दोवां दी। नहीं पुत्र, जिन्नी ये तेरा बचपना है, जे वही करना सी तां मैनू बुलाउण ते पुछण दी की लोड़ सी, अपने आप कर लेंदी। पापा जीवन लई सिर्फ पैसा ही जरूरी नहीं हुंदा, रिश्ते भी जरूरी हुंदे ने ते मैनू इन्हां देसी लोकां च रिश्ते दिसदे ने, प्यार दिसदा है जो मेरे कोल नहीं है। तेरी मर्जी, जो कुछ करना कर। जोड़ के बेनती है जी, इतना बाले ही चंगे ने जी, कितने घरे जाके तो देखियो। मैं तो अपनी भतीजी का साग करवाउण नूं फिरदी सी जी टेंशन नाल। इहदी तां छड्डो भाई जी, साडा तां अद्धा पिंड टेंशन नूं साग करवाउण नूं फिरदा सी जी। मां बार है जी, सारे पिंड दा लाडला जी। सरदार जी, उस डाटे बनाए हथ कदे किसे अगे नहीं जुड़े,
पर अज साडे टेशन लई तुहाडे अगे जोड़दे आ जी। ਦਾ ਕੋਈ ਦੋਸ਼ ਨਹੀਂ ਆ ਜੀ, ਅਸੀਂ ਬਹੁਤੇ ਦੇਸੀ ਆ, ਛੋਟੇ ਹੁੰਦੇ ਦੀ ਮਾਂ ਗੁਜ਼ਰ ਗਈ ਸੀ, ਅਸੀਂ ਪਾਲਿਆ ਇਹਨੂੰ, ਪੇਰ ਕੇ ਪੁੱਤ ਪੇਰ ਕੇ ਭਰਾ ਘਰ ਘਰ ਜੰਮਣ, ਅਸੀਂ ਦੇਸੀ ਜ਼ਰੂਰ ਆ ਜੀ ਪਰ ਝੂਠੇ ਨਹੀਂ। ਸਰਦਾਰ ਬਹਾਦਰ ਇਹ ਮੇਰੇ ਚੌਕੀਦਾਰ ਹੁੰਦੇ ਹੀ ਜੰਮਿਆ, ਮੈਂ ਆਪਣੇ ਹੱਥੀ ਇਹਦਾ ਬਹੀ ਦੇ ਵਿੱਚ ਨਾਂ ਦਰਜ ਕੀਤਾ ਟੇਸ਼ਨ। ਬੜੇ ਹੀ ਨੇਕ ਸੁਭਾਅ ਦਾ ਜੀ ਸਾਡਾ ਹੈਪੀ, ਬੜੇ ਹੀ ਨੇਕ ਸੁਭਾਅ ਦਾ, ਆਪਣੀ ਧੀ ਰਾਣੀ ਰਾਜ ਕਰੂਗੀ ਰਾਜ, ਰਾਣੀ ਬਣ ਕੇ ਰਹੂਗੀ ਰਾਣੀ। ਬਸ ਆ ਜੋੜੇ ਹੱਥ, ਤੁਸੀਂ ਸਾਰੇ ਚਲੇ ਜਾਓ, ਮੈਂ ਇੱਥੋਂ ਹੋਰ ਬਰਦਾਸ਼ਤ ਨਹੀਂ ਹੁੰਦਾ। ਓਏ ਤੁਹਾਡੇ ਵਰਗਿਆਂ ਨਾਲ ਰਿਸ਼ਤਾ ਜੋੜ ਕੇ ਉਹ ਮੈਂ ਆਪਣੀ ਬਰਾਦਰੀ ਵਿੱਚ ਕੀ ਮੂੰਹ ਦਿਖਾਵਾਂਗਾ। ਜਿੰਨੀ ਬਸ ਬਹੁਤ ਹੋ ਗਿਆ, ਇਹਨਾਂ ਨੂੰ ਕਹਿ ਇਹ ਇੱਥੋਂ ਚਲੇ ਜਾ। ਹੈਲੋ ਸਰ, ਆਈ ਐਮ ਚੁੰਬਕ। ਯੂ ਟਰਨ ਆਊਟ, ਦਫਾ ਹੋ ਜਾਓ ਇੱਥੋਂ। ਗਵਾਰ ਕਿਸੇ ਥਾਂ ਦੇ ਫੇਰ ਕੀ ਹੋਇਆ ਪੁੱਤਰਾ? ਉਹ ਵੀ ਧੀ ਦਾ ਪਿਓ ਹੈ, ਉਹਨੂੰ ਪੂਰਾ ਪੂਰਾ ਹੱਕ ਹੈ ਆਪਣੀ ਧੀ ਦਾ ਫੈਸਲਾ ਕਰਨ ਦਾ। ਹੈ ਓਏ ਤੂੰ ਉਦਾਸ ਕਿਉਂ? ਮੈਂ ਕਿਹੜੀ ਗੱਲ ਹੈ, ਰਿਸ਼ਤੇ ਹੋਰ ਬਥੇਰੇ, ਤੂੰ ਰਾਹ ਜੱਫੀ ਪਾ ਮੈਨੂੰ ਆ ਕੇ। ਨਾ ਪੁੱਤ ਉਦਾਸ ਨਹੀਂ ਹੋਈਦਾ ਹੁੰਦਾ, ਗੱਲ ਹੀ ਕੋਈ ਨਹੀਂ। ਬਾਪੂ ਕੋਈ ਰੇਲ ਗੱਡੀ ਦਾ ਟਾਈਮ ਹੈਗਾ ਜਿਹੜੀ ਆਪਣੇ ਪਿੰਡ ਵਾਲੇ ਸਟੇਸ਼ਨ ਤੇ ਖੜਦੀ ਹੋਵੇ? ਓਏ ਆਹੋ, ਮੈਂ 20 ਵਾਰੀ ਇੱਥੇ ਟਰੱਕ ਲਾ ਕੇ ਉਸੇ ਗੱਡੀ 'ਚ ਪਿੰਡ ਜਾਂਦਾ ਰਿਹਾ, ਗੱਲ ਹੀ ਕੋਈ ਨਹੀਂ। ਨਾਲੇ ਗੱਲ ਸੁਣ, ਆਪਾਂ ਕੋਈ ਛੋਟੀ ਮੋਟੀ ਚੀਜ਼ ਆ, ਇਹ ਆਪਣੇ ਦਾਦੇ ਪੜਦਾਦੇ ਸੋਨੇ ਦੀ ਇੱਟਾਂ ਦਾ ਵਪਾਰ ਕਰਦੇ ਰਹੇ, ਔਰ ਕੋਈ ਛੋਟੀ ਮੋਟੀ ਗੱਲ? ਔਰ ਤੂੰ ਜੱਫੀ ਪਾ ਇੱਧਰ ਆ ਕੇ, ਆਹ ਗੱਲ ਹੀ ਕੋਈ ਨਹੀਂ, ਆਹ ਰਿਸ਼ਤੇ ਬਥੇਰੇ। ਫਿਰ ਤੇ ਗਿਣ ਲਓ, ਫਿਰ ਕਿੰਨੇ ਜਾਣੇ ਆ? ਉਹ ਮੈਂ ਤਾਂ ਪਹਿਲਾਂ ਹੀ ਗਿਣ ਰੱਖੇ ਸੀ, ਇਹਦੇ ਸਣੇ 29 ਆ। 29 ਲੈ ਲਓ ਫਿਰ ਟਿਕਟ। ਹਾਂ ਲੈ ਲੈਣਾ। ਆ ਤੁਹਾਡਾ ਮੂੰਹ ਸੁਸਰੀਆਂ ਨੂੰ ਕਿਉਂ ਸੁੱਜਿਆ? ਆਹ ਗੱਲ ਹੀ ਕੋਈ ਨਹੀਂ, ਹੱਸ ਕੇ ਦਿਖਾਓ, ਔਰ ਢੋਲ ਵਜਾਓ, ਆਹ ਭਰਜਾਈ ਚੱਲੀਏ। ਤੂੰ ਹੀ ਹੋਇਆ ਉਹ ਜਿਹਦੇ ਨਾਲ ਮੇਰੀ ਬੇਟੀ ਜਿੰਨੀ ਦੇ ਸੰਜੋਗ ਜੁੜੇ ਹੋਏ ਨੇ। ਪੁੱਤਰ ਤੂੰ ਹੀ ਹੈ ਉਹ ਦੇਸੀ ਜਿਹਨੂੰ ਜਿੰਨੀ ਲੱਭਦੀ ਫਿਰਦੀ ਸੀ। ਪੁੱਤਰ ਤੇਰਾ ਬਾਪੂ ਸਹੀ ਕਹਿੰਦਾ ਸੀ, ਰਿਸ਼ਤੇ ਦਿਮਾਗ ਨਾਲ ਨਹੀਂ ਦਿਲਾਂ ਨਾਲ ਚੱਲਦੇ। ਇਹਦੇ ਵਿੱਚ ਬੇਟਾ ਮੇਰਾ ਵੀ ਕੋਈ ਕਸੂਰ ਨਹੀਂ ਸੀ, ਮੈਂ ਡਰਦਾ ਸੀ ਕਿ ਕਿਤੇ ਕੋਈ ਨਕਲੀ ਦੇਸੀ ਬਣ ਕੇ ਮੇਰੀ ਬੇਟੀ ਜਿੰਨੀ ਦੀ ਬਜਾਏ ਇਸਦੀ ਪ੍ਰੋਪਰਟੀ ਨੂੰ ਨਾ ਪਿਆਰ ਕਰਦਾ ਹੋਵੇ। ਪੁੱਤਰਾ ਸੋ ਮੈਨੂੰ ਮਜਬੂਰਨ ਤੈਨੂੰ ਪਰਖਣਾ ਪਿਆ, ਤੇ ਮੈਨੂੰ ਖੁਸ਼ੀ ਹੈ ਕਿ ਤੂੰ ਪਰਖ ਵਿੱਚ ਖਰਾ ਉਤਰਿਆ, ਤੇ ਮੇਰੀ ਬੇਟੀ ਭਾਗਾਂ ਵਾਲੀ ਹੈ ਕਿ ਉਹਨੂੰ ਉਹਦੀ ਪਸੰਦ ਮਿਲੀ, ਚੰਗਾ ਘਰ ਮਿਲਿਆ, ਚੰਗਾ ਘਰ ਹੀ ਨਹੀਂ
ਇੰਨਾ ਵੱਡਾ ਪਰਿਵਾਰ ਪੂਰਾ ਪਿੰਡ ਮਿਲਿਆ। ਗੁਣਮ ਸਾਹਿਬ ਕਿਉਂ ਬਾਪੂ ਆਓ ਫਿਰ ਮਿਲਣੀ ਕਰੀਏ। ਓਏ ਅਸੀਂ ਤਾਂ ਪਹਿਲਾਂ ਵੀ ਤਿਆਰ ਸੀ ਤੇ ਹੁਣ ਵੀ ਤਿਆਰ ਆ। ਮੈਂ ਤਾਂ ਸਵੇਰ ਦਾ ਡਿੱਕੀ ਜਾਣਾ। ਆ ਜਾ ਫਿਰ ਆ ਮੇਲਾ ਤਾਂ ਸੱਜਦਾ ਜੇ ਨੱਚੇ ਮੁੰਡੇ ਦਾ ਪਿਓ ਬੱਲੇ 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 ਆ ਬੱਲੇ ਆ ਟੈਨਸ਼ਨ ਨਹੀਂ ਲੈਣੀ ਤੇ ਨਾ ਲੈਨੇ ਆ ਅਸੀਂ। ਤੁਹਾਨੂੰ ਦੱਸਾਂ ਗੱਲ, ਇਹ ਗੱਲ ਦਾ ਤੁਹਾਨੂੰ ਨਹੀਂ ਪਤਾ ਸਾਨੂੰ ਪਤਾ। ਅਸੀਂ ਹੈਗੇ ਆ ਦੇਸੀ। ਦੇਸੀ ਦਾ ਮਤਲਬ ਹੁੰਦਾ ਖਾਲਸ, ਮਤਲਬ ਪੋਰ, ਸਮਝੇ? ਅੱਲਾ ਟਕਾ। ਨਾਲ ਇੱਕ ਗੱਲ ਹੋਰ, ਉਹ ਸਾਡੇ ਦਾਦੇ ਪੜਦਾਦੇ ਸੋਨੇ ਦੀ ਤਾਂ ਵਪਾਰ ਕਰਦੇ ਰਹੇ ਆ। ਅੱਜ ਛੋਟੀ ਮੋਟੀ ਗੱਲ ਦੇਸੀ ਦੇਸਣ ਕਰਦੇ ਹੀ ਨਾ ਚੁੱਪ ਕਰ ਰਿਹਾ ਯਾਰ ਤੂੰ ਸਹੀ ਕੁਛ ਤਾਂ ਕੀਤਾ।